वाली कुल आलम मुजस्मा आप हयात सरवरे कायनात साहिब श्री गुरु ग्रंथ साहब महाराज की पावन पवित्र मुकद्दस गोद विच जुड़ बैठे मुअज्ज़िज़ हाजरीन, आओ सब तो पहला गुरुदेव पातशाह की बख्शिश पवित्र फतेह बुलंद करिए सतकार सहित आखना जी वाहिगुरु जी का खालसा वाहिगुरु जी की फतेह। प्रबंधक साहबान दे वल्लों आप जी दे नाल विचार सांझे करन दे वास्ते जिहड़ा मैनू विशा दिता गया है उस विषय का संबंध उस शख्सियत दे नाल है कि जदों अज भी चाहे साड़ी राजसी धिर दे विच या फिर साड़े सर्वोच्च धार्मिक स्थान दे विच कोई ऐसा वर्तारा वापरदा है जो सानू लगता है कि साड़े धर्म साड़ियां मानतावां और साड़े धर्म की तवारीख के अनुसार अनुकूल नहीं है तो बार बार हर सिख के मन दे विच कौम दे उस जरनैल का नाम आउंदा है उहदा जिक्र आउंदा है कि काश किते अज जथेदार अकाली फूला सिंह जी हुंदा हुंदा। अकाली फूला सिंह जिन्हां दी शहादत एक चेत दे मुताबक 14 मार्च कल दा लंघ चुकिया दिन इस तारीख नूं होई। इतिहास दे विच बहुत सारे वर्तारे हुंदे ने जिन्हां नूं जदों वाचन दा वेखण दा पढ़न दा समझण दा जतन करीदा तां इंज लगदा है कि इतिहास अपने आप नूं दोहराउंदा है। जदों अज असी अपनी राजनीतिक ते धार्मिक अकाली जां पंथक अखवाउण वाली धिर दे एवें दे हालात वेखदे आं तां कुदरतन हर व्यक्ति दे मन दे विच इह गल आउंदी है कि काश किते अज साडे कोल अकाली फूला सिंह वर्गा जथेदार हुण। हर प्राणी मात्र दे मन च इह गल आउंदी है। ते बाबा प्रेम सिंह होती जदों 1910 दे विच अकाली फूला सिंह दा इतिहास लिख रहे सी ना ते उन्हां दे मन दे विच वी अकाली फूला सिंह दा इतिहास लिखण दा फुरना एक एवें दी घटना तों ही आया सी। ओह कहिंदे मैं एक शहर दे विच गया ते होलियां दे दिन ते होली दे दिनां दे विच बेशक हुण तां असीं वी होला महला छड्ड के होलियां खेडणियां शुरू कर दित्तियां ने। होला महला जिहड़ी साडी ऑफेंस ते डिफेंस जिसनूं फील्ड ट्रेनिंग एक्सरसाइज कहा जांदा है मैदाने जंग दे विच दुश्मन ते हमला करना ते हमले नूं रोकना हल्ला और महला हमला करना ते हमला रोकना जिसनूं FTX आर्मी दी भाषा च कहा जांदा फील्ड ट्रेनिंग एक्सरसाइज। अज ते उह असीं छड्ड के फिर रंगां दे नाल होली खेडणी शुरू कर दित्ती है। बाबा प्रेम सिंह कहिंदे ने कहिंदे कि उस शहर दे विच होली खेडी जा रही सी ते एक निहंग सिंह जिहड़ा सी उन्हां ने नकली बनाया होया सी। उह नकली निहंग सिंह जिहड़ा सी उह सुखा घोट रहा सी बाकियां नूं पिला रहा सी। उन्हां ने अपनी किताब दे मुख बंद च लिखिया अज तो 113 साल पहला कहिंदे अखीर जदों उह वी भंग दा नशा उहनूं वी चढ़ गया ते उहने वी बाकियां दे वांग नचणा शुरू कर दित्ता। नचदिआं नचदिआं दमाला लै गया ककार लै गए ते कहिंदे उदों मेरे मन दे विच आया वी इह तां फिर सिख अकाली नहीं है इह साडा अकाली नहीं हो सकदा। ते कहिंदे फिर मैं सोचिआ कि साडा अकाली ते साडा जथेदार किवें दा होणा चाहीदा है। कहिंदे फिर मेरे मन दे विच आई अकाली फूला सिंह दी तस्वीर ते मैं सोचा कि अकाली फूला सिंह वर्गा जथेदार कौम दे कोल होना चाहिए ते कहिंदे फिर मैं उन्हां दा जीवन लिखना शुरू किया। बाबा प्रेम सिंह होती अपनी किताब दे मुख बंद विच इह गल लिखदे ने। सो किवें दा होवेगा अकाली फूला सिंह? एक मुसलमान जरनैल भी होया ते हास व्यंग लिखण वाला कवि भी होया। उसका नाम है मुला रशीद। मुला रशीद ने अकाली फूला सिंह नूं नशहरे की जंग दे विच लड़दे वेख्या। उहदे तों पहलां उहने मुल्तान दे किले दे विच मुजफ्फर खान दा सिर कलम करदे अकाली फूला सिंह नूं वेख्या ते जदों अकाली फूला सिंह नूं लड़दा वेख्या ते उहदे तों बाद उहने इक छोटी जिही नज़म लिख दित्ती
ਵੀ ਜੇ ਮੁਸਲਮਾਨ ਹੋਊਗਾ ਨਾ, ਵੇਖ ਲਓ ਕਿਵੇਂ ਦੀਆਂ ਕਸਮਾਂ ਵੀ ਕਈ ਲੋਕ ਖਾ ਲੈਂਦੇ ਨੇ। ਕਹਿੰਦਾ ਜੇ ਮੁਸਲਮਾਨ ਹੋਊਗਾ ਨਾ ਤੇ ਅੱਜ ਤੋਂ ਬਾਅਦ ਸਿੱਖਾਂ ਦੇ ਸਾਹਮਣੇ ਨੇ ਕਦੀ ਲੜਨਾ, ਇਹਨਾਂ ਦੇ ਨਾਲ ਨਹੀਂ ਲੜਨਾ। ਇੱਕ ਵਾਰੀ ਉਹ ਅਜ਼ੀਮ ਖਾਨ ਦੇ ਦਰਬਾਰ ਦੇ ਵਿੱਚ ਬੈਠਾ ਤੇ ਉਹਦੇ ਇੱਕ ਸਾਥੀ ਨੇ ਸਵਾਲ ਕੀਤਾ, ਕਹਿੰਦਾ ਤੂੰ ਅਕਾਲੀ ਫੂਲਾ ਸਿੰਘ ਨੂੰ ਮੈਦਾਨੇ ਜੰਗ ਦੇ ਵਿੱਚ ਲੜਦਾ ਵੇਖਣ ਤੋਂ ਬਾਅਦ ਇਹ ਪ੍ਰਣ ਕੀਤਾ ਸੀ ਕਿ ਸਾਰੀ ਜ਼ਿੰਦਗੀ ਸਿੱਖਾਂ ਦੇ ਨਾਲ ਨਹੀਂ ਲੜਨਾ, ਕਿਤੇ ਆਪਣਾ ਫੈਸਲਾ ਬਦਲ ਸਕਦਾ? ਕਹਿੰਦਾ ਹਾਂ, ਇੱਕ ਸ਼ਰਤ ਤੇ ਫੈਸਲਾ ਬਦਲ ਸਕਦਾ ਹੈ ਕਿ ਜੇ ਮੈਨੂੰ ਕੋਈ ਲੁਹਾਰ ਇੰਨਾ ਵੱਡਾ ਬਰਸ਼ਾ ਬਣਾ ਕੇ ਦੇਵੇ ਕਿ ਮੈਂ ਕੋਹ ਕਾਫ ਅਫਗਾਨਿਸਤਾਨ ਦੀਆਂ ਪਹਾੜੀਆਂ ਚ ਬੈਠਾ ਮਾਝੇ ਦੇ ਜਰਨੈਲਾਂ ਦੇ ਸੀਨੇ ਵਿੰਨ ਸਕਾਂ, ਫਿਰ ਤੇ ਲੜ ਸਕਦਾ? ਸਾਹਮਣੇ ਜਾ ਕੇ ਨਹੀਂ ਲੜ ਸਕਦਾ। ਦੂਸਰੀ ਉਹਨੇ ਆਪਣੀ ਇੱਕ ਰਚਨਾ ਚ ਹੋਰ ਗੱਲ ਲਿਖੀ ਹੈ, ਕਹਿੰਦਾ ਇੱਕ ਵਾਰੀ ਮੈਨੂੰ ਅਜ਼ੀਮ ਖਾਨ ਦਾ ਭਰਾ ਫਤਿਹ ਖਾਨ ਤੇ ਜ਼ਬਾਰ ਖਾਨ ਮੁਲਤਾਨ ਮਿਲੇ ਤੇ ਪਤਾ ਕੀ ਕਹਿੰਦੇ ਆ? ਕਹਿੰਦੇ ਮੁਲਤਾਨ ਦਾ ਕਿਲ੍ਹਾ ਬੜਾ ਵਧੀਆ। ਉਸ ਕਿਲ੍ਹੇ ਦੀ ਵਾਰਤਾਲਾਪ ਮੈਂ ਤੁਹਾਡੇ ਨਾਲ ਹੁਣ ਚੱਲ ਰਹੇ ਵਰਤਾਰੇ ਚ ਸਾਂਝੀ ਕਰਨੀ ਹੈ, ਪਰ ਪਹਿਲਾਂ ਅਕਾਲੀ ਫੂਲਾ ਸਿੰਘ ਦੇ ਬਾਰੇ, ਉਸ ਸਮੇਂ ਦੇ ਮੁਸਲਮਾਨ ਜਿਨ੍ਹਾਂ ਨੇ ਲੜਦਾ ਵੇਖਿਆ ਉਹਨਾਂ ਦੇ ਵਿਚਾਰ ਕੀ ਨੇ? ਉਹ ਕਹਿੰਦਾ ਅਜ਼ੀਮ ਖਾਨ, ਫਤਿਹ ਖਾਨ, ਜ਼ਬਾਰ ਖਾਨ ਸਾਰੇ ਜਰਨੈਲ ਬੈਠੇ ਜਿਹੜੇ ਕਾਬਲ ਦੇ ਘਰਾਣੇ ਦੇ ਵਿੱਚੋਂ ਸੀ, ਤੇ ਕਹਿੰਦਾ ਮੁਲਤਾਨ ਦੇ ਕਿਲ੍ਹੇ ਨੂੰ ਵੇਖ ਕੇ ਕਹਿੰਦੇ ਕਿ ਜੇ ਕਿਤੇ ਇਹ ਕਿਲ੍ਹਾ ਕਾਬਲ ਦੇ ਵਿੱਚ ਹੁੰਦਾ ਨਾ ਤਾਂ ਕਿਆ ਬਾਤਾਂ, ਇਵੇਂ ਦਾ ਕਿਲ੍ਹਾ ਤੇ ਕਾਬਲ ਚ ਹੋਣਾ ਚਾਹੀਦਾ ਸੀ, ਦੁਸ਼ਮਣ ਕਦੀ ਸਾਡੇ ਵੱਲ ਅੱਖ ਚੁੱਕ ਕੇ ਨਹੀਂ ਸੀ ਵੇਖ ਸਕਦਾ। ਤੇ ਕਹਿੰਦਾ ਮੈਂ ਹੱਸ ਕੇ ਕਿਹਾ ਕਿਲ੍ਹੇ ਨੂੰ ਕਾਬਲ ਲੈ ਜਾਓ, ਤੇ ਉਹ ਹੱਸ ਪਏ ਅੱਗੋਂ, ਇਹ ਕਿਵੇਂ ਹੋ ਸਕਦਾ, ਕਿਲ੍ਹੇ ਨੂੰ ਅਸੀਂ ਕਿਵੇਂ ਕਾਬਲ ਲਿਜਾ ਸਕਦੇ ਹਾਂ? ਕਹਿੰਦਾ ਚਾਰ ਭਰਾ ਉਹ ਤੇ ਚੌਵਾਂ ਦੇ ਲੱਕ ਦੇ ਨਾਲ ਰੱਸਾ ਬੰਨ ਕੇ ਕਿਲ੍ਹੇ ਨੂੰ ਰੱਸਾ ਬੰਨ ਦਿੰਦੇ ਹਾਂ, ਤੇ ਕਹਿੰਦਾ ਮੈਂ ਕਿਲ੍ਹੇ ਦੀ ਛੱਤ ਤੇ ਖਲੋ ਕੇ ਇਹ ਗੱਲ ਕਹੂੰਗਾ ਵੀ ਸ਼ਾਇਦ ਅਕਾਲੀ ਫੂਲਾ ਸਿੰਘ ਆਉਣ ਦਿਆ। ਕਹਿੰਦਾ ਕਿਲ੍ਹਾ ਤੁਸੀਂ ਆਪੇ ਧੂ ਕੇ ਕਾਬਲ ਲੈ ਜਾਣਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਉਸ ਸਮੇਂ ਦੇ ਜਿਹੜੇ ਮੁਸਲਮਾਨ ਇਤਿਹਾਸਕਾਰ ਆ ਅਕਾਲੀ ਫੂਲਾ ਸਿੰਘ ਦੇ ਬਾਰੇ ਕਰਿਆ ਕਰਦੇ ਸੀ। ਅਕਾਲੀ ਫੂਲਾ ਸਿੰਘ ਜਿਸ ਦਾ ਜਨਮ ਜਿਸ ਸਮੇਂ ਹੋ ਰਿਹਾ ਉਸ ਸਮੇਂ ਸਿੱਖਾਂ ਦਾ ਜਨਤਕ ਤੌਰ ਦੇ ਉੱਪਰ ਨਸਲ ਕੁਸ਼ੀ ਤੇ ਹਮੇਸ਼ਾ ਦੇ ਵਾਸਤੇ ਬੀਜ ਨਾਸ਼ ਕਰਨ ਦੇ ਵਾਸਤੇ ਅਹਿਮਦ ਸ਼ਾਹ ਅਬਦਾਲੀ ਤੋਪ ਤਿਆਰ ਕਰਵਾ ਰਿਹਾ। ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਜਰਨੈਲ ਸਰਬੁਲੰਦ ਖਾਨ ਨੂੰ ਕਿਹਾ, ਕਹਿੰਦਾ ਬੇਸ਼ੱਕ ਨਾਦਰ ਸ਼ਾਹ ਦੇ ਹੁੰਦਿਆਂ ਵੀ ਮੈਂ ਸਿੱਖਾਂ ਨੂੰ ਲੜਦੇ ਵੇਖਿਆ, ਮੈਂ ਇਹਨਾਂ ਦੀ ਬਹਾਦਰੀ ਤੋਂ ਵਾਕਫ ਹਾਂ, ਮੈਂ ਇਹਨਾਂ ਦੀ ਤਲਵਾਰਬਾਜ਼ੀ ਤੋਂ ਇਹਨਾਂ ਦੀ ਘੋੜ ਸਵਾਰੀ ਤੋਂ ਵਾਕਫ ਹਾਂ, ਮੈਂ ਜਾਣਦਾ ਸਿੱਖਾਂ ਨੂੰ ਲੜਦੇ ਵੇਖਿਆ, ਪਰ ਜਿਹੜਾ ਹਮਲਾ ਸਿੱਖਾਂ ਤੇ ਹੁਣ ਕਰਨਾ ਹੈ ਨਾ, ਮੈਂ ਐਸਾ ਹਮਲਾ ਕਰਨਾ ਹੈ ਕਿ ਉਸ ਹਮਲੇ ਤੋਂ ਬਾਅਦ ਲੋਕ ਪੁੱਛਿਆ ਕਰਨਗੇ ਕਿ ਕੋਈ ਸਿੱਖ ਨਾਮ ਦੀ ਕੌਮ ਹੁੰਦੀ ਸੀ, ਹਮੇਸ਼ਾ ਵਾਸਤੇ ਖਤਮ ਕਰ ਦੇਣੇ, ਤੇ ਮੈਨੂੰ ਤੋਪ ਇਵੇਂ ਦੀ ਚਾਹੀਦੀ ਹੈ ਜਿਵੇਂ ਦੀ ਤੋਪ ਦੁਨੀਆਂ ਦੇ ਵਿੱਚ ਬਣੀ ਨਾ ਹੋਵੇ। ਸਰਬੁਲੰਦ ਖਾਨ ਨੇ ਲਾਹੌਰ ਦੇ ਸਾਰੇ ਲੁਹਾਰ ਤੇ ਮਿਸਤਰੀ ਜਿਹੜੇ ਹਥਿਆਰ ਬਣਾਉਣ ਵਾਲੇ ਸੀ ਇਕੱਠੇ ਕੀਤੇ। ਇੱਕ ਲੁਹਾਰ ਸ਼ਾਹ ਨਜ਼ੀਰ ਕਹਿੰਦਾ ਕਿ ਮੈਂ ਤੋਪ ਤਿਆਰ ਕਰ ਸਕਦਾ ਬਸ਼ਰਤੇ ਕਿਸੇ ਵੀ ਇਲਾਕੇ ਦੇ ਵਿੱਚੋਂ ਕਿਸੇ ਵੀ ਧਾਤ ਨੂੰ ਇਕੱਠਾ ਕਰਨ ਦੇ ਵਾਸਤੇ ਮੇਰੇ ਤੇ ਕੋਈ ਰੁਕਾਵਟ ਨਾ ਲਾਈ ਜਾਵੇ। ਬਾਦਸ਼ਾਹ ਦਾ ਹੁਕਮ ਸੀ, ਖੁੱਲ ਦੇ ਦਿੱਤੀ ਗਈ। ਪਿੰਡਾਂ ਦੇ ਵਿੱਚੋਂ ਸੱਤ ਧਾਤਾਂ ਦੇ ਜਿਨ੍ਹਾਂ ਦੇ ਘਰਾਂ ਚ ਵੀ ਮਜ਼ਬੂਤ ਬਰਤਨ ਪਏ ਸੀ ਇਕੱਠੀਆਂ ਕੀਤੀਆਂ ਗਈਆਂ, ਕਾਂਸੀ, ਕਿਹਾ, ਪਿੱਤਲ, ਤਾਂਬਾ, ਲੋਹਾ, ਇਸਪਾਤ, ਸਰਬਲੋ, ਸੱਤ ਅੱਠ ਧਾਤਾਂ ਇਕੱਠੀਆਂ ਕਰਕੇ ਤੇ ਉਸ ਸਮੇਂ ਦੁਨੀਆਂ ਦੀ ਸਭ ਤੋਂ ਵੱਡੀ ਤੋਪ ਤਿਆਰ ਕੀਤੀ ਗਈ। ਜਦੋਂ ਤੋਪ ਦੀ ਪ੍ਰੀਖਿਆ ਲਈ ਗਈ, ਪਰਖ ਕੀਤੀ ਗਈ ਤੇ ਉਸ ਤੋਪ ਦੇ ਵਿੱਚ ਜਦੋਂ ਸਵਾ ਮਣ ਕੱਚਾ 20 ਕਿਲੋ ਬਰੂਦ, ਜਦੋਂ 20 ਕਿਲੋ ਬਰੂਦ ਪਾ ਕੇ ਚੱਲਿਆ ਤੇ ਧਰਤੀ ਹਿੱਲ ਗਈ। ਤੇ ਉਸ ਵੇਲੇ ਸਰਬੁਲੰਦ ਖਾਨ ਕਹਿੰਦਾ ਕਿ ਇਸ ਤੋਪ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਪੇਸ਼ ਕੀਤਾ ਜਾਵੇ। ਇਹ 1761 ਦੀ ਗੱਲ ਹੈ। ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਜਦੋਂ ਤੋਪ ਨੂੰ ਪੇਸ਼ ਕੀਤਾ, ਕਾਰੀਗਰ ਨੇ ਆਤਿਸ਼ਬਾਰ ਦੇ ਰਾਹੀਂ ਤੋਪ ਚਲਾ ਕੇ ਵਿਖਾਈ ਤੇ ਉਸੇ ਵੇਲੇ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਇਹਦਾ ਨਾਂ ਕੀ ਹੈ? ਕਹਿੰਦਾ ਇਸ ਤੋਪ ਦਾ ਨਾਮ ਰੱਖਿਆ ਪੀਕਰੇ ਅਜ਼ਦਹੇ ਆਤਿਸ਼ਬਾਰ। ਉੱਪਰ ਲਿਖਿਆ ਵੀ ਇਹੀ ਹੋਇਆ, ਤੋਪ ਮੈਂ ਤੁਹਾਨੂੰ ਦੱਸਦਾ ਕਿਹੜੀ ਹੈ। ਪੀਕਰੇ ਅਜ਼ਦਹੇ ਆਤਿਸ਼ਬਾਰ, ਪੀਕਰੇ ਕਿਹਾ ਜਾਂਦਾ ਤੋਪ ਨੂੰ, ਅਜ਼ਦਹਾ ਕਿਹਾ ਜਾਂਦਾ ਵੱਡੇ ਸੱਪ ਨੂੰ, ਆਤਿਸ਼ਬਾਰ ਜਿਹੜਾ ਮੂੰਹ ਦੇ ਵਿੱਚੋਂ ਅੱਗ ਸੁੱਟਦਾ ਹੋਵੇ।
कि मुंह दे विच्चों अग सुट्टण वाला वड्डा सप तोप दा नाम रख्या गया। ते जदों अहमद शाह अबदाली ने तोप चलदी वेखी ना ते उसे वेले कहिंदा कहिंदा नहीं ये तोप जहाद दे वास्ते वरतनी है, काफरां नूं खत्म करना है, इस्लाम दा प्रचार करना है, इस्लाम दा दारुल इस्लाम कायम करना है, सिखां दा विनाश करना है, तोप दा नाम धार्मिक होना चाहिए। हजरत इब्राहिम दे खानदान दे विच्चों उसदे पुत्र इस्माइल दे याद दे विच फुटे हुए चश्मे दे नाम दे उपर तोप दा नाम बदल दिता गया जमजमा। सिखां दे खिलाफ तां की वरती जानी सी, सिखां दे नाल पहली झड़प हुई ते सिखां दे पहले जथे ने ओ तोप खो ली। सरदार हरी सिंह भंगी होना ने अज ओ तोप लाहौर दे किले दे सामने पई है, उसनूं भंगियां वाली तोप कहा जांदा है। सो 1761 दे विच ये तोप बन रही सी ते 1761 दे विच सरदार ईशर सिंह दे घर दे विच ओ पुत्र जन्म लै रहा सी अकाली फूला सिंह, जिसने इस तोप दा मालिक बनना सी। अकाली फूला सिंह दा जन्म 1761 दे विच सरदार ईशर सिंह दे घर दे विच होया। निशान वालिया मिसल दा बड़ा उग्गा सरदार सी सरदार ईशर सिंह, 61 दे विच जन्म होया ते 5 फरवरी 1762 नूं वड्डा घल्लूघारा वापर गया। और इस घल्लूघारे दे विच जिस दे बारे असी इतिहास दे विच जां अपने स्रोतां दे विच पंथ प्रकाश दे विच खास करके पढ़दे हां, लोग कहें सिख सब गया मारा, बचियो 50 और खप गयो सारा। 50,000 तों वध सिखां दी लाश मैदाने जंग दे विच पई है ते कोई आगू ऐसा नहीं जिस दे जिस्म दे उपर 15 तों घट फट होण। महाराजा रणजीत सिंह दे दादे सरदार चढ़ सिंह दे जिस्म दे उपर 22 फट ने, जस्सा सिंह आलू वालिए दे जिस्म दे उपर 22 फट ने, जिन्ने जरनैल सरदार हरी सिंह भंगी, सरदार नौल सिंह, सरदार मित सिंह डल्लेवालिया, जस्सा सिंह रामगढ़िया, कोई ऐसा सरदार नहीं उस वेले जथेदार नहीं जिस दे जिस्म दे उपर 15 तों घट फट होण। सारे लहू लुहान ने और इन्हां दे विच लहू लुहान होया है सरदार ईशर सिंह निशान वालिया मिसल दे विचों। जख्मी होए नूं घर लिआंदा गया, पत्नी गर्भवती सी, 1 साल दा पहला बच्चा सी जिसका नाम फूला सिंह रख्या गया। ते उस तो बाद ये जख्मी सरदार ईशर सिंह अपने दोस्त मिसल शहीदां दे सरदार नारायण सिंह दे नाल गलबात करता है, कहिंदा शायद मैं ना बच सका ते मेरा पुत्र जिहड़ा है ओह हुण तेरे कोल रहेगा। सरदार ईशर सिंह अकाल चलाना कर गए, एक पुत्र ने होर घर दे विच जन्म लिया। उन्होंने अकाल चलाना करन तो बाद नाम संत सिंह रख्या गया, अकाली फूला सिंह उन्हां दा छोटा भरा, 1.5 साल छोटा सी। सो अकाली फूला सिंह ने उस वेले फिर मिसल शहीदां दे सरदार जथेदार बाबा नारायण सिंह, जिन्हां नूं असीं पंथ प्रकाश दे विच बाबा नैणा सिंह दे नाम दे नाल वी जाणदे हां, उन्हां दे कोल शस्त्र विद्या भी ग्रहण कीती ते धार्मिक ग्रंथां दा अध्ययन भी कीता। अज साडे विच्चों जिहड़ा सब तों वड्डा एक साडे धर्म दा अंग टुट चुका है उह इह है कि साडे गुरधाम जिहड़े ने उह विद्या दे केंद्र नहीं रह गए। अकाली फूला सिंह होणा ने बाबा नारायण सिंह होणा दे जथे दे विच रह के नीति शतक ग्रंथ पढ़े, गुरु ग्रंथ साहब महाराज की संथ्या, उस समय के जिन्ने भी प्रचलित वक्-वक् भाषावां के ग्रंथ से उन्होंने सारे का अध्ययन किया। दो चीजों में बहुत माहिर सन, एक तलवारबाजी और एक घोड़सवारी। तो कहा जाता है कि उस समय जथे के सिंघां दे विचों ये तीर अंदाज भी बहुत वधिया सन। कुछ समा बीतिया, माता भी अकाल चलाना कर गई। ते मेरी भैनों ये गल तुहाडे वास्ते, 1.5 साल का पुत्र सी जदों पिता अकाल चलाना कर गया ते मां बीमार है ते बीमार मां अपने पुत्र नूं गोदी दे विच बिठा के पता की कह रही है, कहिंदी पुत मेरे बचन की शायद उम्मीद नहीं पर मैनूं माण है, मेरे सिर दा साईं कौम दे वास्ते जूझदा शहीद होया पर
मरण तो बाद भी मेरी आत्मा नू चैन तां आवेगा जिवें तू भी अपना आपा कौम दे वास्ते समर्पित करन दा प्रण करे। अकाली फूला सिंह ने मां दे हुकम दे अगे सिर झुकाया, जथे दे विच आ गए ते आनंदपुर साहब रहना शुरू किया। आनंदपुर साहब रह रहे सी ते उस समय शेरे पंजाब महाराजा रणजीत सिंह दा काफी इलाके दे उपर राज कायम हो चुका सी, पर अमृतसर दा इलाका जिहड़ा ओ पंगी मिसल दे सरदारां दे कोल सी। अमृतसर दे उपर अजे शेरे पंजाब महाराजा रणजीत सिंह दा कब्जा नहीं सी होया। पंगी सरदार महाराजा रणजीत सिंह की अधीनगी कबूलना भी नहीं चाहते, भावे के पहला वड्डे घल्लूघारे दे विच रणजीत सिंह दा पड़दादा सरदार चढ़ सिंह शुकर चकिया ते पंगी मिसल दे आगू हरी सिंह पंगी भरावां वांगू रह रहे ने ते भरावां वांगू लड़ रहे ने कट्ठे अहमद शाह अबदाली दे खिलाफ। पर जम्मू दे राजे रणजीत देव दे पुत्रां दे विच जदों कुर्सी की जंग हुई तां उस जंग दे विच शुकर चकिया मिसल दे कोलों सरदार झंडा सिंह पंगी जिहड़ा सीगा ओह गोली दे नाल मारिया गया ते दो मिसलां विच दुश्मनी पै गई। इत्थे सरदार झंडा सिंह पंगी दा परिवार सी ते महाराजा रणजीत सिंह शुकर चकिया मिसल दे विचों सी, इस करके दो मिसलां दे विच इक दुश्मनी पै चुकी सी। अकाली फूला सिंह नूं आनंदपुर साहब पता लगा कि जिहड़े दरबार साहब महंत बैठे होए ने ਉਹ ਐਸੇ ਕੋ ਕਰਮ ਕਰਦੇ ਨੇ ਜਿਹੜੇ ਗੁਰਮਤ ਮਰਿਆਦਾ ਦੇ ਅਨੁਕੂਲ ਨਹੀਂ। ਆਪਣਾ ਵੀਕ ਸਿੰਘਾਂ ਦਾ ਜਥਾ ਲਿਆ ਅਕਾਲੀ ਫੂਲਾ ਸਿੰਘ ਦਰਬਾਰ ਸਾਹਿਬ ਆ ਗਏ। ਹੁਣ ਇੱਕ ਗੱਲ ਖਿਆਲ ਰੱਖਿਓ, ਜਿਹੜੀ ਗੱਲ ਅਸੀਂ ਪੰਥ ਪ੍ਰਕਾਸ਼ ਦੇ ਵਿੱਚ ਬਾਰ ਬਾਰ ਪੜ੍ਹਦੇ ਹਾਂ ਉਹਦਾ ਪ੍ਰਗਟ ਰੂਪ ਸਾਡੇ ਸਾਹਮਣੇ ਕਿਵੇਂ ਆਉਂਦਾ ਹੈ ਕਿ ਮਿਸਲ ਵੰਡ ਅਬ ਕਬੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਹੁਣ ਖਿਆਲ ਕਰੋ, ਅਕਾਲੀ ਫੂਲਾ ਸਿੰਘ ਜਿਸ ਘਰ ਦੇ ਵਿੱਚ ਜੰਮਿਆ ਬਾਪ ਨਿਸ਼ਾਨ ਵਾਲੀਆਂ ਮਿਸਲ ਦਾ ਜਥੇਦਾਰ, ਜਿਸ ਘਰ ਦੇ ਵਿੱਚ ਜਾਂ ਜਿਸ ਗੋਦ ਦੇ ਵਿੱਚ ਵਿਦਿਆ ਪ੍ਰਾਪਤ ਕੀਤੀ ਹੈ ਉਹ ਮਿਸਲ ਸ਼ਹੀਦਾਂ ਦੇ ਜਥੇਦਾਰ, ਤੇ ਜਿਸ ਮਿਸਲ ਦੀ ਮਦਦ ਵਾਸਤੇ ਆਏ ਨੇ ਉਹ ਭੰਗੀਆਂ ਦੀ ਮਿਸਲ। ਆਪਸ ਵਿੱਚ ਪਿਆਰ ਵੀ ਕਿੰਨਾ ਸੀ। ਦਰਬਾਰ ਸਾਹਿਬ ਆ ਗਏ ਤੇ ਉਧਰੋਂ ਰਣਜੀਤ ਸਿੰਘ ਨੇ ਅੰਮ੍ਰਿਤਸਰ ਦੇ ਉੱਪਰ ਕਬਜ਼ਾ ਕਰਨ ਦੇ ਵਾਸਤੇ ਅੰਮ੍ਰਿਤਸਰ ਸ਼ਹਿਰ ਨੂੰ ਘੇਰਾ ਪਾ ਲਿਆ। ਦੋਹੇ ਤਰ੍ਹਾਂ ਇੱਕ ਪਾਸੇ ਭੰਗੀਆਂ ਦੀ ਫੌਜ ਤੇ ਇੱਕ ਪਾਸੇ ਸ਼ੇਰੇ ਪੰਜਾਬ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਖੜੀ ਹੈ। ਪਰ ਉਸ ਸਮੇਂ ਲੋਕ ਹੈਰਾਨ ਰਹਿ ਗਏ ਜਦੋਂ ਦੋਵਾਂ ਖੜੀਆਂ ਫੌਜਾਂ ਦੇ ਵਿੱਚ ਅਕਾਲੀ ਫੂਲਾ ਸਿੰਘ ਘੋੜੇ ਤੇ ਸਵਾਰ ਹੋ ਕੇ ਵਿਚਕਾਰ ਆ ਕੇ ਖਲੋ ਗਿਆ। ਕਹਿੰਦਾ, ਗੁਰੂ ਰਾਮਦਾਸ ਪਾਤਸ਼ਾਹ ਦੀ ਵਸਾਈ ਹੋਈ ਪਵਿੱਤਰ ਨਗਰੀ ਹੈ, ਇਸ ਨਗਰੀ ਦੇ ਉੱਪਰ ਕਬਜ਼ਾ ਕਰਨ ਦੇ ਵਾਸਤੇ ਮੈਂ ਦੋਵਾਂ ਚੋਂ ਕਿਸੇ ਧਿਰ ਦਾ ਵੀ ਖੂਨ ਖਰਾਬਾ ਨਹੀਂ ਹੋਣ ਦੇਣਾ। ਰਣਜੀਤ ਸਿੰਘ, ਤੂੰ ਪੰਥ ਦਾ ਬਾਦਸ਼ਾਹ, ਤੂੰ ਪੰਥ ਦਾ ਰਾਜਾ, ਤੂੰ ਨੀਤੀਵਾਨ ਰਾਜਾ ਹੋ ਸਕਦਾ, ਪਰ ਤੇਰੇ ਤੋਂ ਵੱਡਾ ਸਾਡਾ ਇਹ ਪਾਵਨ ਧਰਮ ਸਥਾਨ ਹੈ, ਇਸ ਕਰਕੇ ਸਭ ਤੋਂ ਪਹਿਲਾਂ ਤੂੰ ਘੇਰਾ ਚੁੱਕ। ਰਣਜੀਤ ਸਿੰਘ ਨੇ ਉਸੇ ਵੇਲੇ ਹੁਕਮ ਮੰਨਦਿਆਂ ਘੇਰਾ ਚੁੱਕ ਦਿੱਤਾ ਤੇ ਫਿਰ ਦੂਜੀ ਮਿਸਲ ਦੇ ਜਰਨੈਲਾਂ ਨੂੰ ਕਹਿੰਦੇ ਨੇ ਕਿ ਜੇਕਰ ਅਸੀਂ ਸਰਕਾਰੇ ਖਾਲਸਾ ਨੂੰ ਵੱਡੇ ਰੂਪ ਚ ਦੁਨੀਆਂ ਦੇ ਉੱਪਰ ਕਾਇਮ ਕਰਨਾ ਚਾਹੁੰਦੇ ਹਾਂ ਤੇ ਸਾਡਾ ਫਰਜ਼ ਬਣਦਾ ਕਿ ਦੁਸ਼ਮਣੀ ਭੁਲਾ ਕੇ ਰਣਜੀਤ ਸਿੰਘ ਦਾ ਸਾਥ ਦੇਈਏ, ਤੇ ਭੰਗੀ ਮਿਸਲ ਦੇ ਸਰਦਾਰਾਂ ਨੇ ਬਾਹਰ ਨਿਕਲ ਕੇ ਰਣਜੀਤ ਸਿੰਘ ਦੀ ਅਧੀਨਗੀ ਸਵੀਕਾਰ ਕਰ ਲਈ। ਇਹ ਅਕਾਲੀ ਫੂਲਾ ਸਿੰਘ ਦੀ ਸਿਆਣਪ ਸੀ, ਨਹੀਂ ਤੇ ਦੁਨੀਆਂ ਦੇ ਵਿੱਚ ਇਹ ਉਹ ਜੰਗ ਹੋਣੀ ਸੀ ਜਿਸ ਜੰਗ ਨੇ ਪੰਥ ਨੂੰ ਬਦਨਾਮ ਕਰ ਦੇਣਾ ਸੀ ਕਿ ਧਾਰਮਿਕ ਸ਼ਹਿਰ ਦੇ ਉੱਪਰ ਕਬਜ਼ੇ ਦੇ ਵਾਸਤੇ ਸਿੱਖਾਂ ਦੇ ਦੋ ਜਥਿਆਂ ਦੇ ਵਿੱਚ ਲਹੂ ਡੋਲ ਵੀ ਜੰਗ ਹੋਇਆ, ਕਿਉਂਕਿ ਜੰਗ ਦੀ ਤਿਆਰੀ ਤਾਂ ਹੋ ਚੁੱਕੀ ਸੀ। ਇਹ ਅਕਾਲੀ ਫੂਲਾ ਸਿੰਘ ਦੀ ਸਿਆਣਪ ਸੀ, ਦੋਹਾਂ ਧਿਰਾਂ ਨੂੰ ਮੈਦਾਨੇ ਜੰਗ ਦੇ ਵਿੱਚੋਂ ਆਈਆਂ ਹੋਈਆਂ ਫੌਜਾਂ, ਬੀੜੀਆਂ ਹੋਈਆਂ ਤੋਪਾਂ ਤੇ ਘੋੜਿਆਂ ਤੇ ਚੜੇ ਸਵਾਰ ਉਹ ਵਿਚਕਾਰ ਜਾ ਕੇ ਖਲੋਂਦਾ ਹੈ ਕੌਮ ਦਾ ਜਥੇਦਾਰ ਤੇ ਕਹਿੰਦਾ ਹੈ ਕਿ ਮੈਂ ਲੜਨ ਨਹੀਂ ਦੇਣਾ। ਦੋਹਾਂ ਧਿਰਾਂ ਦੀ ਵਾਪਸੀ ਹੋਈ ਤੇ ਹੁਣ ਅਕਾਲੀ ਫੂਲਾ ਸਿੰਘ ਦੀ ਜਿਹੜੀ ਖੂਬੀ ਹੈ ਉਹ ਰਣਜੀਤ ਸਿੰਘ ਦੀ ਅੱਖੀ ਚੜ ਚੁੱਕੀ ਹੈ। ਕੁਝ ਦਿਨਾਂ ਬਾਅਦ ਲਾਹੌਰ ਦਰਬਾਰ ਦੇ ਵਿੱਚ ਖਬਰ ਪਹੁੰਚੀ ਕਿ ਕਸੂਰ ਦਾ ਜਿਹੜਾ ਹਾਕਮ ਕੁਤਬਦੀਨ ਹੈ ਉਸਨੇ ਬਗਾਵਤ ਕਰ ਦਿੱਤੀ ਹੈ। ਉਸ ਦੀ ਬਗਾਵਤ ਨੂੰ ਰੋਕਣ ਦੇ ਵਾਸਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਫਕੀਰ ਅਜ਼ੀਜ਼ੂਦੀਨ ਨੂੰ ਭੇਜਿਆ ਕਿ ਜਾ ਕੇ ਉਸਨੂੰ ਸਮਝਾਇਆ ਜਾਵੇ, ਖਾਲਸਾ ਰਾਜ ਦੇ ਖਿਲਾਫ ਬਗਾਵਤ ਨਾ ਕਰੇ। ਮੈਂ ਇੱਕ ਗੱਲ ਦੱਸਾਂ ਇਤਿਹਾਸ ਦੇ ਵਿੱਚ, ਕਸੂਰ ਨੂੰ ਜਿੱਤਣਾ ਕੋਈ ਸੌਖੀ ਗੱਲ ਨਹੀਂ।
ਜਦੋਂ ਸਿੱਖਾਂ ਨੇ ਸਾਰੇ ਪੰਜਾਬ ਦਾ ਇਲਾਕਾ ਮਿਸਲਾਂ ਦੇ ਵਿੱਚ ਜਿੱਤ ਕੇ ਵੰਡ ਲਿਆ ਸੀ ਨਾ, ਕਸੂਰ ਉਦੋਂ ਵੀ ਉਸਮਾਨ ਖਾਨ ਦੇ ਕੋਲ ਸੀ ਤੇ ਕਸੂਰ ਨੂੰ ਸਿੱਖਾਂ ਨੇ ਉਦੋਂ ਫਤਿਹ ਕੀਤਾ ਸੀ ਜਿਸ ਵੇਲੇ ਹਰੀ ਸਿੰਘ ਭੰਗੀ ਤੇ ਸਰਦਾਰ ਚੜ੍ਹ ਸਿੰਘ ਦੇ ਕੋਲ ਕਸੂਰ ਦਾ ਇੱਕ ਬ੍ਰਾਹਮਣ ਆਇਆ ਸੀ ਕਿ ਮੇਰੀ ਬੇਟੀ ਨੂੰ ਉਸਮਾਨ ਖਾਨ ਚੁੱਕ ਕੇ ਲੈ ਗਿਆ, ਨਹੀਂ ਤੇ ਸਿੱਖ ਚਾਹੁੰਦੇ ਸੀ ਕਿ ਕਸੂਰ ਦੇ ਉੱਪਰ ਹਮਲਾ ਕਰਕੇ ਆਪਣਾ ਨੁਕਸਾਨ ਨਾ ਕਰਵਾਇਆ ਜਾਵੇ। ਕਸੂਰ ਸ਼ਹਿਰ ਦੇ ਵਿੱਚ 12 ਕਿਲੇ ਸੀ, 12 ਕਿਲੇ ਬੜੇ ਮਜ਼ਬੂਤ, ਕਿਲੇਦਾਰ ਕਿਲੇ ਚੋਂ ਬਾਹਰ ਨਹੀਂ ਸੀ ਨਿਕਲਦੇ, ਸਿੱਖਾਂ ਦੇ ਉੱਪਰ ਕੋਈ ਹਮਲਾ ਨਹੀਂ ਸੀ ਕਰਦੇ ਤੇ ਸਿੱਖ ਅੰਦਰ ਦਾਖਲ ਹੋ ਕੇ ਆਪਣਾ ਨੁਕਸਾਨ ਨਹੀਂ ਸੀ ਕਰਾਉਣਾ ਚਾਹੁੰਦੇ। ਪਰ ਇਤਿਹਾਸ ਗਵਾਹ ਹੈ ਕਿ ਜੇਕਰ ਇੱਕ ਗੈਰ ਸਿੱਖ ਪਰਿਵਾਰ ਦੀ ਬਾਹਮਣ ਪਰਿਵਾਰ ਦੀ ਬੱਚੀ ਨੂੰ ਸਮਾਨ ਖਾਨ ਚੁੱਕ ਕੇ ਲੈ ਗਿਆ, ਦਰਬਾਰ ਸਾਹਿਬ ਬੈਠਾ ਖਾਲਸਾ ਲੰਗਰ ਛਕਣ ਲੱਗਾ ਸੀ ਜਦੋਂ ਬ੍ਰਾਹਮਣ ਨੇ ਆ ਕੇ ਫਰਿਆਦ ਕੀਤੀ ਕਹਿੰਦਾ ਮੇਰੀ ਬੇਟੀ ਨੂੰ ਚੁੱਕ ਕੇ ਲੈ ਗਿਆ ਉਸਮਾਨ ਖਾਨ। ਸਾਰਿਆਂ ਦੇ ਅੱਗੇ ਹੱਥ ਜੋੜੇ ਨੇ, ਮਿੰਨਤਾਂ ਕੀਤੀਆਂ ਨੇ, ਬੇਨਤੀਆਂ ਕੀਤੀਆਂ ਨੇ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਖਾਲਸੇ ਤੋਂ ਬਿਨਾਂ ਮੇਰਾ ਕੋਈ ਵਾਲੀ ਨਹੀਂ। ਤੇ ਖਾਲਸਾ ਉਸੇ ਵੇਲੇ ਉੱਠ ਕੇ ਤਿਆਰ ਹੋਇਆ ਤੇ ਸਰਦਾਰ ਮਿਤ ਸਿੰਘ ਕਹਿੰਦੇ ਨੇ, ਕਹਿੰਦੇ ਪ੍ਰਸ਼ਾਦਾ ਛਕ ਲਈਏ, ਤੇ ਸਰਦਾਰ ਹਰੀ ਸਿੰਘ ਭੰਗੀ ਕਹਿੰਦੇ ਨੇ ਨਹੀਂ, ਹੁਣ ਪ੍ਰਸ਼ਾਦਾ ਵੀ ਕਸੂਰ ਫਤਿਹ ਕਰਕੇ ਛਕਾਂਗੇ। ਉਸੇ ਵੇਲੇ ਚਾਲੇ ਪਾਏ ਗਏ, ਇੱਕ ਗੈਰ ਸਿੱਖ ਪਰਿਵਾਰ ਦੀ ਬੱਚੀ ਇੱਜ਼ਤ ਜਾਨ ਮਾਲ ਆਬਰੂ ਬਚਾਉਣ ਦੇ ਵਾਸਤੇ 50 ਤੋਂ ਵੱਧ ਸਿੱਖ ਸ਼ਹੀਦ ਹੁੰਦੇ। ਕਸੂਰ ਨੂੰ ਦੂਜੀ ਵਾਰ ਫਤਿਹ ਕੀਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਫਕੀਰ ਅਜੀਜ਼ੂਦੀਨ ਜਾ ਕੇ ਕੁਤਬਦੀਨ ਨੂੰ ਕਹਿੰਦਾ, ਕੁਤਬਦੀਨ ਸਰਕਾਰੇ ਖਾਲਸਾ ਦੇ ਸਾਹਮਣੇ ਬਗਾਵਤ ਨਾ ਕਰ। ਇਹਨਾਂ ਤੇ ਉਦੋਂ ਕਸੂਰ ਫਤਿਹ ਕਰ ਲਿਆ ਸੀ ਜਦੋਂ ਇਹਨਾਂ ਕੋਲ ਰਾਜ ਹੀ ਨਹੀਂ ਸੀ, ਹੁਣ ਤਾਂ ਫਿਰ ਰਣਜੀਤ ਸਿੰਘ ਰਾਜ ਦਾ ਮਾਲਕ ਹੈ, ਤੇਰੇ ਕੋਲ ਟਿਕਿਆ ਨਹੀਂ ਜਾਣਾ। ਪਰ ਬੜਾ ਅਹੰਕਾਰ ਸੀ, ਕਹਿੰਦਾ ਅਜੀਜ਼ੂਦੀਨ ਮੁਸਲਮਾਨ ਹੋ ਕੇ ਕਾਫਰਾਂ ਦਾ ਨੌਕਰ ਬਣਿਆ ਫਿਰਦਾ, ਮੁਸਲਮਾਨ ਹੈ ਤੇ ਮੇਰੇ ਨਾਲ ਖਲੋ। ਬੇਇੱਜ਼ਤੀ ਕਰਕੇ ਅਜੀਜ਼ੂਦੀਨ ਨੂੰ ਉੱਥੋਂ ਕੱਢ ਦਿੱਤਾ। ਅਜੀਜ਼ੂਦੀਨ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਆ ਕੇ ਦੱਸਿਆ ਕਿ ਕੁਤਬਦੀਨ ਨੇ ਬੇਇੱਜ਼ਤ ਕਰਕੇ ਮੈਨੂੰ ਕਸੂਰ ਦੇ ਕਿਲੇ ਚੋਂ ਕੱਢਿਆ। ਫਿਰ ਕਸੂਰ ਦਾ ਕਿਲਾ, ਉਹਦੀ ਜਿੱਤ ਦੇ ਵਾਸਤੇ ਲੋੜ ਸੀ ਅਕਾਲੀ ਫੂਲਾ ਸਿੰਘ ਦੀ। ਲਾਹੌਰ ਤੋਂ ਉਸੇ ਵੇਲੇ ਕਾਸਦ ਨੂੰ ਭੇਜਿਆ ਦਰਬਾਰ ਸਾਹਿਬ ਤੇ ਅਕਾਲੀ ਫੂਲਾ ਸਿੰਘ ਹੁਣਾਂ ਨੂੰ ਕਿਹਾ ਕਿ ਤੁਸੀਂ ਹੁਣ ਆਪਣੇ ਜਥੇ ਦੇ ਅਕਾਲੀ ਸਿੰਘ ਲੈ ਕੇ ਜਿਹੜੇ ਆ ਸਾਡੇ ਨਾਲ ਕਸੂਰ ਵੱਲ ਚਾਲੇ ਪਾ ਦਿਓ। ਮਹਾਰਾਜਾ ਸ਼ੇਰ ਸਿੰਘ ਗਿਆ, ਉਹਦੇ ਤੋਂ ਇਲਾਵਾ ਹਰੀ ਸਿੰਘ ਲਲੂਆ ਗਿਆ, ਨਿਧਾਨ ਸਿੰਘ ਪੰਜ ਹੱਥਾ ਗਿਆ, ਦੇਸਾ ਸਿੰਘ ਮਜੀਠੀਆ ਗਿਆ, ਸ਼ਾਮ ਸਿੰਘ ਅਟਾਰੀ ਵਾਲੇ ਦਾ ਬਾਪ ਨਿਹਾਲ ਸਿੰਘ ਅਟਾਰੀ ਵਾਲਾ ਗਿਆ, ਦੀਵਾਨ ਮੋਹਕਮ ਚੰਦ ਗਿਆ। ਇਹਨਾਂ ਨੇ ਜਾ ਕੇ ਕਸੂਰ ਦੇ ਉਸ ਕਿਲੇ ਨੂੰ ਘੇਰਾ ਪਾ ਲਿਆ। ਬੜੀ ਬਗੈ ਗੱਚ ਲੜਾਈ ਹੋਈ, ਪਠਾਨ ਵੀ ਬਹਾਦਰੀ ਦੇ ਨਾਲ ਲੜੇ, ਸ਼ਹਾਦਤਾਂ ਹੋਈਆਂ, ਪਰ ਜਿਹੜਾ ਮੁੱਖ ਕਿਲਾ ਸੀ ਉਹਦੇ ਅੰਦਰ ਸਿੱਖ ਦਾਖਲ ਨਾ ਹੋ ਸਕੇ। ਤੇ ਇਹ ਪਹਿਲੀ ਵਾਰ ਆਪਣੀ ਜੰਗੀ ਮਹਾਰਤ ਨੂੰ ਅਕਾਲੀ ਫੂਲਾ ਸਿੰਘ ਨੇ ਇਸ ਵੇਲੇ ਵਿਖਾਇਆ ਜਦੋਂ ਤੋਪ ਦੇ ਗੋਲੇ ਦੇ ਨਾਲ ਉਸ ਕਸੂਰ ਦੇ ਕਿਲੇ ਦੀ ਫਸੀਲ ਤੋੜੀ ਗਈ ਤੇ ਅਕਾਲੀ ਸਿੰਘਾਂ ਦਾ ਸਭ ਤੋਂ ਪਹਿਲਾ ਜਥਾ ਅੰਦਰ ਸ਼ਾਮਲ ਹੋਇਆ ਤੇ ਕੁਤਬਦੀਨ ਨੂੰ ਜਿਉਂਦੇ ਨੂੰ ਗ੍ਰਿਫਤਾਰ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਮਸ਼ਕਾਂ ਬੰਨ ਕੇ ਪੇਸ਼ ਕਰ ਦਿੱਤਾ। ਔਰ ਉਹਦੇ ਤੋਂ ਬਾਅਦ ਚਾਹੇ ਕਸੂਰ ਦਾ ਕਿਲਾ, ਬਹਾਵਲਪੁਰ ਦਾ ਕਿਲਾ, ਸਿੰਧ ਦਾ ਕਿਲਾ, ਮੁਲਤਾਨ ਦਾ ਕਿਲਾ, ਸ਼੍ਰੀਨਗਰ ਦਾ ਕਿਲਾ ਸ਼ੇਰਗੜੀ, ਉਹਦੇ ਤੋਂ ਬਾਅਦ ਪਸ਼ਾਵਰ ਦਾ ਕਿਲਾ, ਜਿੰਨੇ ਵੀ ਕਿਲੇ ਨੇ, ਪੱਖਰ ਦਾ ਕਿਲਾ, ਉਸ ਤੋਂ ਬਾਅਦ ਖਾਨਗੜ੍ਹ, ਅਹਿਮਦਗੜ੍ਹ, ਮੁਜ਼ੱਫਰਗੜ੍ਹ, ਇਹ ਜਿੰਨੇ ਵੀ ਕਿਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਿੱਤੇ ਨੇ, ਇਹਨਾਂ ਸਾਰੇ ਕਿਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਦਾਖਲ ਹੋਣ ਵਾਲਾ ਜਥਾ ਅਕਾਲੀ ਫੂਲਾ ਸਿੰਘ ਦਾ ਹੋਇਆ ਕਰਦਾ ਸੀ। ਇਤਿਹਾਸ ਨੂੰ ਪੜ੍ਹ ਕੇ ਵੇਖ ਲਓ, ਤੁਸੀਂ ਮੁਸਲਮਾਨਾਂ ਦੇ ਲਿਖੇ ਇਤਿਹਾਸ ਨੂੰ ਪੜ੍ਹ ਕੇ ਵੇਖ ਲਓ, ਅੰਗਰੇਜ਼ਾਂ ਦੇ ਲਿਖੇ ਨੂੰ ਪੜ੍ਹ ਕੇ ਵੇਖ ਲਓ, ਜਾਂ ਫਿਰ ਆਪਣੇ ਇਤਿਹਾਸਕਾਰਾਂ ਨੂੰ ਪੜ੍ਹ ਕੇ ਵੇਖ ਲਓ। ਕਸੂਰ ਦੀ ਫਤਿਹ ਹੋਈ ਤੇ ਕਸੂਰ ਦੀ ਜਿੱਤ ਤੋਂ ਬਾਅਦ ਅਕਾਲੀ ਫੂਲਾ ਸਿੰਘ ਫਿਰ ਅੰਮ੍ਰਿਤਸਰ ਆ ਗਿਆ ਤੇ ਉਹਨਾਂ ਦਿਨਾਂ ਦੇ ਵਿੱਚ ਨੈਪੋਲੀਅਨ ਨੇ ਤਕਰੀਬਨ ਬਹੁਤ ਸਾਰੇ ਯੂਰਪ ਦੇ ਹਿੱਸੇ ਦੇ ਉੱਪਰ ਕਬਜ਼ਾ ਕਰ ਲਿਆ ਸੀ। ਨੈਪੋਲੀਅਨ ਨੇ ਜਦੋਂ ਉਸ ਇਲਾਕੇ ਤੇ ਕਬਜ਼ਾ ਕੀਤਾ ਨਾ, ਵੇਖੋ ਅੱਜ ਦੇ ਜਿਹੜੇ ਆਪਣੇ ਆਪ ਨੂੰ ਬਹੁਤੇ ਪੜ੍ਹੇ ਲਿਖੇ ਸਮਝਦੇ ਨੇ ਨਾ, ਉਹ ਸਮਝਦੇ ਨੇ ਕਿ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਤੇ ਅਨਪੜ੍ਹ ਜਿਹਾ ਰਾਜਾ ਸੀ, ਸ਼ਾਇਦ ਰਣਜੀਤ ਸਿੰਘ ਨੂੰ ਕੋਈ ਗਿਆਨ ਹੀ ਨਹੀਂ ਸੀ, ਇਵੇਂ ਦੀਆਂ ਗੱਲਾਂ ਕਰਦੇ। ਉਹਨਾਂ ਨੂੰ ਨਹੀਂ ਪਤਾ ਕਿ ਜਿਹੜਾ ਸਾਡਾ ਇੱਕ ਅੰਗਰੇਜ਼ ਵਿਦਵਾਨ ਹੈ, ਉਸਨੇ ਸਿੱਖਾਂ ਦੀ ਰਣਜੀਤ ਸਿੰਘ ਦੇ ਸਮੇਂ ਦੀ ਸਿੱਖਿਆ ਪ੍ਰਣਾਲੀ ਦੇ ਉੱਪਰ ਇੱਕ ਕਿਤਾਬ ਲਿਖੀ ਹੈ, ਮਿਸਟਰ ਲਾਈਟਨਰ, ਉਸਨੇ ਇੰਡੋਜੀਨਸ ਐਗਰੀਕਲਚਰ ਆਫ ਪੰਜਾਬ ਇੱਕ ਕਿਤਾਬ ਬੜੀ ਵੱਡੀ ਲਿਖੀ ਹੈ। ਕਹਿੰਦਾ ਜਿਹੜਾ ਸਿੱਖਾਂ ਦਾ ਵਿਦਿਅਕ ਪ੍ਰਬੰਧ ਸੀ ਨਾ ਧਰਮਸ਼ਾਲਾ ਦਾ ਵਿੱਚ ਗੁਰਦੁਆਰਿਆਂ ਦੇ ਵਿੱਚ, ਕਹਿੰਦਾ ਉਵੇਂ ਦਾ ਪ੍ਰਬੰਧ ਅੱਜ ਵੀ ਸਿਰਜਿਆ ਨਹੀਂ ਜਾ ਸਕਦਾ।
ਬੈਰਨ ਹੁਗਲ ਇੱਕ ਅੰਗਰੇਜ਼ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਆਇਆ। ਉਹ ਆਪਣੇ ਆਪ ਨੂੰ ਬੜਾ ਵੱਡਾ ਜਰਨਲਿਸਟ ਸਮਝਦਾ ਹੈ, ਸਫ਼ਰਨਾਮੇ ਲਿਖੇ ਨੇ ਉਸਨੇ, ਬੜੀਆਂ ਖੋਜਾਂ ਕੀਤੀਆਂ, ਉਹ ਬੜਾ ਸਿਆਣਾ ਸਮਝਦਾ ਆਪਣੇ ਆਪ ਨੂੰ। ਤੇ ਕਹਿੰਦਾ ਜਦੋਂ ਮੈਂ ਬੜੇ ਸਾਦੇ ਜਿਹੇ ਕੱਪੜੇ ਪਹਿਨੀ, ਪਤਲੇ ਜਿਹੇ ਸਰੀਰ ਤੇ, ਕੁਰਸੀ ਦੇ ਉੱਪਰ ਲੱਤਾਂ ਰੱਖ ਕੇ ਬੈਠੇ ਸਿੱਖਾਂ ਦੇ ਰਾਜੇ ਨੂੰ ਵੇਖਿਆ ਨਾ, ਤੇ ਮੈਂ ਸੋਚਿਆ ਵੀ ਇਹ ਕੀ ਹੋ ਸਕਦਾ। ਪਰ ਕਹਿੰਦਾ ਜਦੋਂ ਮੈਂ ਉਹਦੇ ਸਾਹਮਣੇ ਬੈਠਾ ਤੇ ਜਿਹੜਾ ਕਹਿੰਦਾ ਮੈਨੂੰ ਰਣਜੀਤ ਸਿੰਘ ਨੇ ਸਵਾਲ ਪੁੱਛਿਆ ਨਾ, ਕਹਿੰਦਾ ਮੈਂ ਸੋਚਿਆ ਇਹਦੇ ਤੋਂ ਸਿਆਣਾ ਹੀ ਨਹੀਂ ਕੋਈ ਹੋ ਸਕਦਾ। ਕਹਿੰਦਾ ਰਣਜੀਤ ਸਿੰਘ ਨੇ ਮੈਨੂੰ ਸਵਾਲ ਪਤਾ ਕੀ ਕੀਤਾ, ਕਹਿੰਦਾ ਜੇ ਨੈਪੋਲੀਅਨ ਨੇ ਰੂਸ ਦੇ ਨਾਲ ਸੰਧੀ ਕਰ ਲਈ ਤੇ ਨੈਪੋਲੀਅਨ ਜਿਹੜਾ ਉਹ ਯੂਰਪ ਚ ਹੀ ਰਹੇਗਾ ਕਿ ਉਹ ਹਿੰਦੁਸਤਾਨ ਵੱਲ ਨੂੰ ਵੀ ਹਮਲਾ ਕਰਨ ਆ ਸਕਦਾ। ਕਹਿੰਦਾ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਵੇਖਣ ਨੂੰ ਸਾਦਾ ਜਿਹਾ ਲੱਗਣ ਵਾਲਾ ਰਾਜਾ ਸਾਰੀ ਦੁਨੀਆਂ ਦੀ ਰਾਜਨੀਤੀ ਦੀ ਜਾਣਕਾਰੀ ਰੱਖਣ ਦਿਆ। ਇਹ ਗੱਲ ਬੈਰਨ ਹੁਗਲ ਲਿਖਦਾ। ਹੁਣ ਜਦੋਂ ਨੈਪੋਲੀਅਨ ਨੇ ਉਸ ਇਲਾਕੇ ਦੇ ਉੱਪਰ ਕਬਜ਼ਾ ਕਰ ਲਿਆ, ਰੂਸ ਦੇ ਨਾਲ ਉਹਦੀ ਗੱਲਬਾਤ ਜਾਰੀ ਹੈਗੀ, ਉਸ ਤੋਂ ਬਾਅਦ ਤੁਰਕੀ ਤੇ ਇਰਾਨ ਨੇ ਉਹਨੂੰ ਆਪਣਾ ਸਾਥ ਦੇਣ ਦਾ ਫੈਸਲਾ ਕਰ ਲਿਆ, ਤੇ ਫਿਰ ਨੈਪੋਲੀਅਨ ਦਾ ਇਰਾਦਾ ਸੀ ਕਿ ਇਸ ਇਲਾਕੇ ਵੱਲ ਵਧਿਆ ਜਾਵੇ। ਤੇ ਹੁਣ ਇੱਕ ਪਾਸੇ ਨੈਪੋਲੀਅਨ ਤੇ ਇੱਕ ਪਾਸੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਦੋ ਹੀ ਐਸੇ ਦੁਨੀਆਂ ਦੇ ਰਾਜੇ ਜਿਨ੍ਹਾਂ ਨੇ ਕਿਸੇ ਵੀ ਉਸ ਵੇਲੇ ਦੇ ਵੱਡੇ ਵਰਲਡ ਬੈਂਕਰ ਦੇ ਕੋਲੋਂ ਕੋਈ ਕਰਜ਼ ਨਹੀਂ ਸੀ ਲਿਆ, ਜਿਨ੍ਹਾਂ ਦੀ ਆਰਥਿਕ ਹਾਲਤ ਬਹੁਤ ਚੰਗੀ ਸੀ। ਔਰ ਇਹੀ ਕਾਰਨ ਸੀ ਅੰਗਰੇਜ਼ ਉੱਥੇ ਨੈਪੋਲੀਅਨ ਨੂੰ ਖਤਮ ਕਰਨਾ ਚਾਹੁੰਦੇ ਸੀ, ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਖਤਮ ਕਰਨਾ ਚਾਹੁੰਦੇ ਸੀ। ਉਹਨੂੰ ਵੀ ਜ਼ਹਿਰ ਦੇ ਕੇ ਖਤਮ ਕੀਤਾ ਗਿਆ, ਇਸ ਨੂੰ ਵੀ ਡਾਕਟਰ ਜੌਨ ਹੈਨਰੀ ਦੇ ਰਾਹੀਂ ਜ਼ਹਿਰ ਦੇ ਕੇ ਖਤਮ ਕੀਤਾ ਗਿਆ, ਔਰ ਸਿੱਖਾਂ ਦੇ ਵਿੱਚ ਭਰਮ ਫੈਲਾ ਦਿੱਤਾ ਗਿਆ ਜੀ ਮਹਾਰਾਜਾ ਰਣਜੀਤ ਸਿੰਘ ਤੇ ਸ਼ਰਾਬ ਬਹੁਤ ਪੀਂਦਾ ਸੀ। ਰਣਜੀਤ ਸਿੰਘ ਨੂੰ ਦਵਾਈ ਦੇ ਵਿੱਚ ਜ਼ਹਿਰ ਦੇਣ ਵਾਲਾ ਜਿਹੜਾ ਡਾਕਟਰ ਹੈ ਉਹ ਹੈ ਜੌਨ ਹੈਨਰੀ, ਤੇ ਜੌਨ ਹੈਨਰੀ ਦਾ ਜਿਹੜਾ ਉਸਤਾਦ ਹੈ ਉਹ ਹੈ ਮਿਸਟਰ ਸੈਮੂਅਲ ਹੈਨੀਮਨ, ਤੇ ਜਿਹੜਾ ਸੈਮੂਅਲ ਹੈਨੀਮਨ ਹੈ ਉਹ ਮਿਸਟਰ ਜਿਹੜੇ ਰੋਥਚਾਈਲਡ ਫੈਮਿਲੀ ਹੈ ਉਹਨਾਂ ਦਾ ਫੈਮਿਲੀ ਡਾਕਟਰ ਹੈ, ਤੇ ਇਹ ਜਿਹੜਾ ਪਰਿਵਾਰ ਹੈ ਇਹ ਈਸਟ ਇੰਡੀਆ ਕੰਪਨੀ ਦਾ ਮਾਲਕ ਸੀ। ਰਣਜੀਤ ਸਿੰਘ ਨੂੰ ਇੰਜ ਹੀ ਮਰਵਾਇਆ ਗਿਆ, ਨੈਪੋਲੀਅਨ ਨੂੰ ਵੀ ਇੰਜ ਹੀ ਮਰਵਾਇਆ ਗਿਆ। ਜਦੋਂ ਨੈਪੋਲੀਅਨ ਨੇ ਉਸ ਇਲਾਕੇ ਦੇ ਉੱਪਰ ਤਾਕਤ ਹਾਸਲ ਕਰ ਲਈ, ਅੰਗਰੇਜ਼ਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਇੱਕ ਤਾਕਤ ਤਾਂ ਹੱਥਾਂ 'ਚ ਕਰਨੀ ਪੈਣੀ, ਨੈਪੋਲੀਅਨ ਤੇ ਸਾਡੇ ਤੋਂ ਬਾਹਰ ਹੈ, ਰਣਜੀਤ ਸਿੰਘ ਨਾਲ ਸਾਂਝ ਪਾ ਲਈਏ। ਮਿਸਟਰ ਮੈਟਕਾਫ ਪੰਜਾਬ ਆਇਆ, ਆ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ। ਉਹਨੇ ਤਿੰਨ ਗੱਲਾਂ ਰੱਖੀਆਂ ਕਿ ਅਸੀਂ ਦੋਵੇਂ ਧਿਰਾਂ ਅੰਗਰੇਜ਼ ਤੇ ਰਣਜੀਤ ਸਿੰਘ ਅਸੀਂ ਸਰਹੱਦਾਂ ਦੇ ਉੱਪਰ ਇੱਕ ਦੂਜੇ ਦੇ ਇਲਾਕੇ ਦੇ ਉੱਪਰ ਕੋਈ ਕਬਜ਼ਾ ਨਹੀਂ ਕਰਾਂਗੇ। ਦੂਸਰੀ ਗੱਲ, ਜੇਕਰ ਨੈਪੋਲੀਅਨ ਇਸ ਇਲਾਕੇ ਦੇ ਵਿੱਚ ਆਵੇ ਤੇ ਤੁਸੀਂ ਸਾਡਾ ਸਾਥ ਦਵੋਗੇ। ਤੀਸਰੀ ਗੱਲ, ਜੇਕਰ ਕਾਬਲ ਵੱਲ ਨੂੰ ਅਸੀਂ ਵਧਣਾ ਹੋਵੇ ਤੇ ਤੁਸੀਂ ਸਾਡੇ ਰਸਤੇ 'ਚ ਰੁਕਾਵਟ ਪੈਦਾ ਨਹੀਂ ਕਰੋਗੇ। ਖੈਰ, ਇਹਨਾਂ ਗੱਲਾਂ ਦੇ ਉੱਪਰ ਬੜੀ ਲੰਬੀ ਚਰਚਾ ਹੋਈ, ਪਰ ਉਸ ਸਮੇਂ ਇੱਕ ਘਟਨਾ ਵਾਪਰੀ। ਘਟਨਾ ਇਹ ਵਾਪਰੀ ਕਿ ਮਿਸਟਰ ਮੈਟਕਾਫ ਦੇ ਨਾਲ ਇੱਕ ਮੁਸਲਮਾਨਾਂ ਦੀ ਫੌਜੀ ਰੈਜੀਮੈਂਟ ਆਈ ਹੋਈ ਸੀ। ਉਹ ਸਾਰੇ ਸ਼ੀਆ ਮੁਸਲਮਾਨ ਸਨ। ਉਹ ਅੰਮ੍ਰਿਤਸਰ ਠਹਿਰੇ ਹੋਏ ਸੀ ਤੇ ਅਕਾਲੀ ਫੂਲਾ ਸਿੰਘ ਵੀ ਅੰਮ੍ਰਿਤਸਰ ਸਨ। ਸ਼ਾਮ ਦਾ ਦੀਵਾਨ ਲੱਗਾ ਸੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਵਿਹੜੇ ਦੇ ਵਿੱਚ, ਤੇ ਉਸ ਵੇਲੇ ਕੁਦਰਤਨ ਉਹਨਾਂ ਸ਼ੀਆ ਮੁਸਲਮਾਨਾਂ ਨੇ ਆਪਣਾ ਤਾਜ਼ੀਆ ਕੱਢਣਾ, ਮੁਹਰਮ ਦਾ ਜਲੂਸ ਕੱਢਣਾ ਸ਼ੁਰੂ ਕਰਤਾ। ਉਹਨਾਂ ਨੇ ਉੱਚੀ ਉੱਚੀ ਜਾ ਅਲੀ ਦੇ ਅੱਲਾਹੂ ਅਕਬਰ ਦੇ ਨਾਅਰੇ ਲਾਉਣੇ ਸ਼ੁਰੂ ਕੀਤੇ। ਅਕਾਲੀ ਫੂਲਾ ਸਿੰਘ ਨੇ ਆਪਣੇ ਤਿੰਨ ਸਿੰਘਾਂ ਨੂੰ ਭੇਜਿਆ ਜਥੇਦਿਆਂ ਨੂੰ ਕਿ ਤੁਸੀਂ ਆਪਣਾ ਤਿਉਹਾਰ ਮਨਾਓ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਆਪਣੇ ਖੁਦਾ ਦੀ ਇਬਾਦਤ ਕਰੋ, ਬੰਦਗੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਦਰਬਾਰ ਸਾਹਿਬ ਦੀ ਹਦੂਦ ਵਾਲੇ ਪਾਸੇ ਆ ਕੇ ਇੱਥੇ ਤੁਸੀਂ ਇਹ ਵਾਲੇ ਨਾਰੇ ਨਾ ਲਾਓ, ਕਿਉਂਕਿ ਅੰਦਰ ਗੁਰਬਾਣੀ ਕੀਰਤਨ ਚੱਲ ਰਿਹਾ। ਉਹਨਾਂ ਦੇ ਮਨ ਦੇ ਵਿੱਚ ਹੰਕਾਰ ਕਿ ਅਸੀਂ ਤੇ ਦੁਨੀਆਂ ਦੇ ਉੱਪਰ ਰਾਜ ਕਰਨ ਵਾਲਾ ਜਿਹੜਾ ਅੰਗਰੇਜ਼ ਹੈ ਉਹਦੇ ਸਫੀਰ ਮਿਸਟਰ ਮੈਟਕਾਫ ਦੇ ਨਾਲ ਆਏ ਹਾਂ, ਸਾਨੂੰ ਰੋਕਣ ਵਾਲਾ ਕੌਣ। ਉਹ ਤਿੰਨ ਸਿੱਖਾਂ ਦੇ ਗੱਲ ਪੈ ਗਏ ਔਰ ਇਸ ਹੱਥੋਂ ਪਾਈ ਦੇ ਵਿੱਚ ਇੱਕ ਸਿੱਖ ਦੀ ਦਸਤਾਰ ਲੈ ਗਈ। ਜਦੋਂ ਇਸ ਗੱਲ ਦੀ ਖਬਰ ਅਕਾਲੀ ਫੂਲਾ ਸਿੰਘ ਨੂੰ ਪਹੁੰਚੀ ਕਿ ਸਿੱਖ ਦੀ ਦਸਤਾਰ ਲੈ ਗਈ ਹੈ, ਇੱਧਰ ਦਸਤਾਰ ਲੈ ਗਈ ਤੇ ਉੱਧਰੋਂ ਫਿਰ ਸ਼ਮਸ਼ੀਰ ਬੇਮਿਆਨ ਹੋ ਗਈ। ਅਕਾਲੀ ਫੂਲਾ ਸਿੰਘ ਫਿਰ ਆਪਣੇ ਨਾਲ ਦੇ ਸਾਥੀਆਂ ਨੂੰ ਲੈ ਕੇ ਆਇਆ, ਇੱਥੇ ਫਿਰ ਸੱਥਰ ਵਿਛਾ ਦਿੱਤੇ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਕਾਨੂੰਨ ਬਣ ਗਿਆ ਕਿ ਦਰਬਾਰ ਸਾਹਿਬ ਦੇ ਨੇੜਿਓਂ ਦੀ ਮੁਹਰਮ ਜਾਂ ਤਾਜ਼ੀਏ ਦਾ ਜਲੂਸ ਨਹੀਂ ਲੰਘ ਸਕਦਾ ਕਦੀ। ਜਦੋਂ ਕੁਝ ਸਿਪਾਹੀ ਮਾਰੇ ਗਏ ਤੇ ਉਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ, ਮੈਟਕਾਫ ਰਣਜੀਤ ਸਿੰਘ ਦੇ ਕੋਲ ਆਇਆ ਕਿ ਤੁਹਾਡੇ ਅਕਾਲੀ ਫੂਲਾ ਸਿੰਘ ਨਾਮ ਦੇ ਜਰਨੈਲ ਨੇ ਸਾਡੇ ਜਿਹੜੇ ਨੇ ਉਹ ਕਈ ਸਿਪਾਹੀ ਮਾਰ ਦਿੱਤੇ ਨੇ। ਤੇ ਰਣਜੀਤ ਸਿੰਘ ਨੇ ਪਤਾ ਕੀ ਗੱਲ ਕਹੀ, ਕਹਿੰਦਾ ਮੈਟਕਾਫ ਹੋ ਸਕਦਾ
तू ये गुनाह जां तेरे सिपाहियां ने गुनाह किसी होर दे सामने कीता हुंदा तां शायद कोई माफ कर दिंदा, पर कहिंदा कि जिहड़ा अकाली फूला सिंह है ना उहदे सामने किते सिख दी दस्तार लै जावे ते उह माफ कर दे तां कदी हो ही नहीं सकदा। अकाली फूला सिंह इस गल नूं बर्दाश्त नहीं कर सकदा। मैटकाफ नूं समझा के ਇਹ ਦੱਸ ਕੇ ਕਿ ਅਕਾਲੀ ਫੂਲਾ ਸਿੰਘ ਦੀ ਸਾਡੇ ਜਥੇ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਸਾਡੇ ਉਸ ਸਮਾਜ ਦੇ ਵਿੱਚ ਅਹਿਮੀਅਤ ਕੀ ਹੈ, ਉਸ ਨੂੰ ਸਾਰੀ ਗੱਲ ਦਰਸਾ ਕੇ ਬੈਟਕਾਫ ਨੂੰ ਤੋਰ ਦਿੱਤਾ। ਉਹਦੇ ਤੋਂ ਬਾਅਦ ਅਕਾਲੀ ਫੂਲਾ ਸਿੰਘ ਦਮਦਮਾ ਸਾਹਿਬ ਗਏ। ਦਮਦਮਾ ਸਾਹਿਬ ਜਦੋਂ ਉੱਥੇ ਸੀਗੇ ਤਾਂ ਪੰਜਾਬ ਦੀ ਜ਼ਮੀਨ ਨੂੰ ਪਿਆਰ ਕਿੰਨਾ ਕਰਦੇ ਸੀ। ਇੱਕ ਅੰਗਰੇਜ਼ ਜਿਸ ਦਾ ਨਾਮ ਮਿਸਟਰ ਪੀ ਵਾਈਟ ਆਉਂਦਾ ਹੈ, ਉਹ ਕਿਸੇ ਰੂਪ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਨਾਲ ਜਾਂ ਜਿਹੜਾ ਸਾਡਾ ਜਮ੍ਹਾਂਬੰਦੀ ਦਾ ਜਾਂ ਪਟਵਾਰ ਮਹਿਕਮਾ ਹੁੰਦਾ ਇਹਦਾ ਕੋਈ ਵੱਡਾ ਆਫੀਸਰ ਸੀ। ਸੋ ਉਹਦੇ ਅਧੀਨ ਕਾਫੀ ਸਾਰੇ ਜਿਹੜੇ ਸੀਗੇ ਉਹ ਮਹਿਕਮੇ ਸੀ ਤੇ ਉਹ ਉਸ ਸਮੇਂ ਇੱਕ ਜ਼ਮੀਨ ਦੀ ਜਿਹੜੀ ਆ ਨਿਸ਼ਾਨਦੇਹੀ ਕਰਵਾ ਰਿਹਾ ਸੀ ਤੇ ਅਕਾਲੀ ਜੀ ਨੂੰ ਕਿਸੇ ਨੇ ਆ ਕੇ ਕਹਿ ਦਿੱਤਾ ਕਿ ਸਿੱਖਾਂ ਦੀ ਸਰਹੱਦ ਦੇ ਵਿੱਚ ਦਖਲ ਦੇ ਰਿਹਾ। ਵੈਸੇ ਉਹ ਦਖਲ ਦੇ ਨਹੀਂ ਸੀ ਰਿਹਾ, ਅਕਾਲੀ ਫੂਲਾ ਸਿੰਘ ਨੂੰ ਆ ਕੇ ਕਿਸੇ ਨੇ ਕਹਿ ਦਿੱਤਾ ਕਿ ਖਾਲਸਾ ਰਾਜ ਦੀ ਹੱਦ ਹੈ ਤੇ ਉਹ ਆਪਣੀਆਂ ਨਿਸ਼ਾਨੀਆਂ ਲਾਉਂਦਾ ਫਿਰਦਾ। ਉਹਦੇ ਨਾਲ ਵੀ ਬੜੀ ਫੌਜ ਸੀ। ਅਕਾਲੀ ਫੂਲਾ ਸਿੰਘ ਨੇ ਉਸੇ ਵੇਲੇ ਜਥੇ ਦੇ ਸਿੰਘ ਲਏ ਤੇ ਜਾ ਕੇ ਉਹਦੇ ਤੇ ਹਮਲਾ ਕਰ ਦਿੱਤਾ। ਉਹ ਵਿਚਾਰਾ ਅੱਗੇ ਅੱਗੇ ਭੱਜ ਗਿਆ ਡਰਦਾ ਮਾਰਾ। ਉਸ ਨੇ ਜਾ ਕੇ ਚੌਥੇ ਪਿੰਡ ਚ ਆਪਣਾ ਤੰਬੂ ਕੱਢਿਆ। ਜਦੋਂ ਨਾਭੇ ਦੇ ਰਾਜੇ ਜਸਵੰਤ ਸਿੰਘ ਨੂੰ ਪਤਾ ਲੱਗਾ ਤੇ ਉਹਨਾਂ ਨੇ ਆਪਣਾ ਭਤੀਜਾ ਕੰਵਰ ਰਣ ਸਿੰਘ ਭੇਜਿਆ ਕਿ ਅਕਾਲੀ ਜੀ ਨੂੰ ਸਮਝਾ ਕੇ ਠੰਡਾ ਕਰੋ ਕਿ ਉਹ ਸਾਡੇ ਇਲਾਕੇ ਚ ਕਬਜ਼ਾ ਕਰਨ ਦੇ ਵਾਸਤੇ ਹੱਦਬੰਦੀ ਕਰਨੀ ਹੈ, ਉਹ ਜ਼ਮੀਨ ਦੀ ਮਿਣਤੀ ਕਰਨ ਵਾਸਤੇ ਬੁਲਾਇਆ ਸੀ। ਫਿਰ ਅਕਾਲੀ ਜੀ ਜਿਹੜੇ ਨੇ ਉਹ ਥੋੜੇ ਜੇ ਸ਼ਾਂਤ ਹੋਏ, ਨਹੀਂ ਤੇ ਉਹ ਕਹਿੰਦੇ ਸੀ ਕਿ ਪੰਜਾਬ ਦੀ ਜ਼ਮੀਨ ਦੇ ਉੱਪਰ ਅੰਗਰੇਜ਼ ਦਾ ਪੈਰ ਨਹੀਂ ਪਾ ਸਕਦਾ। ਇਸ ਤਰ੍ਹਾਂ ਦੇ ਨਾਲ ਉਹ ਇਸ ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੀ ਜ਼ਮੀਨ ਨੂੰ ਪਿਆਰ ਕਰਦੇ ਸੀ। ਸੋ ਅੰਗਰੇਜ਼ ਇਸ ਗੱਲ ਤੋਂ ਔਖੇ ਬਹੁਤ ਸੀ ਕਿ ਅਕਾਲੀ ਫੂਲਾ ਸਿੰਘ ਪਹਿਲਾਂ ਸਾਡਾ ਮੈਟਕਾਫ ਦੇ ਨਾਲ ਆਇਆ ਸਿਪਾਹੀਆਂ ਦਾ ਜਥਾ ਉਹਦੇ ਤੇ ਹਮਲਾ ਕਰ ਦਿੱਤਾ, ਹੁਣ ਸਾਡਾ ਜਿਹੜਾ ਇੱਕ ਜ਼ਮੀਨੀ ਜਮ੍ਹਾਂਬੰਦੀ ਨਾਲ ਮਹਿਕਮੇ ਦਾ ਸੰਬੰਧਿਤ ਜਿਹੜਾ ਅਫਸਰ ਹੈ ਉਹ ਭਜਾ ਭਜਾ ਕੇ ਇਹਨਾਂ ਨੇ ਸ਼ਹਿਰ ਚੋਂ ਬਾਹਰ ਕੱਢ ਦਿੱਤਾ। ਤੇ ਤੀਜੀ ਇੱਕ ਗੱਲ ਹੋਰ ਹੋ ਗਈ ਕਿ ਜਿਹੜਾ ਜੀਂਦ ਦਾ ਉਸਲੇ ਦਾ ਰਾਜਾ ਸੀ ਕੰਵਰ ਪ੍ਰਤਾਪ ਸਿੰਘ, ਉਹਦੀ ਅੰਗਰੇਜ਼ਾਂ ਦੇ ਨਾਲ ਵਿਗੜ ਗਈ। ਅੰਗਰੇਜ਼ਾਂ ਦੇ ਨਾਲ ਜਦੋਂ ਵਿਗੜ ਗਈ ਤੇ ਉਸ ਵੇਲੇ ਉਸ ਨੇ ਅਕਾਲੀ ਜੀ ਦੇ ਕੋਲ ਆਨੰਦਪੁਰ ਸਾਹਿਬ ਆ ਕੇ ਪਨਾਹ ਲੈ ਲਈ। ਇਹ ਤਿੰਨ ਕਾਰਨ ਇਕੱਠੇ ਹੋ ਗਏ। ਤੇ ਅਕਾਲੀ ਫੂਲਾ ਸਿੰਘ ਆਨੰਦਪੁਰ ਸਾਹਿਬ ਕਿਉਂ ਗਏ? ਹੁਣ ਇਹਦੇ ਵਿੱਚ ਇੱਕ ਗੱਲ ਬੜੀ ਵੇਖਣ ਵਾਲੀ ਗੱਲ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਸਿੱਖ ਵਿਰੋਧੀ ਇਤਿਹਾਸਕਾਰ ਨੇ ਉਹ ਇਹ ਲਿਖਦੇ ਨੇ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਬਗਾਵਤ ਕੀਤੀ ਤੇ ਇਸ ਕਰਕੇ ਉਹ ਆਨੰਦਪੁਰ ਸਾਹਿਬ ਚਲੇ ਗਏ। ਨਹੀਂ, ਇਹ ਤੇ ਪਿੱਛੇ ਕਾਰਨ ਹੋ ਰਿਹਾ। ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਨੇ ਇੱਕ ਵਾਰੀ ਮਿਲ ਕੇ ਇਹ ਗੱਲ ਕਹੀ ਸੀ, ਰਣਜੀਤ ਸਿੰਘ ਤਿੰਨ ਚੀਜ਼ਾਂ ਤੇਰੇ ਰਾਜ ਨੂੰ ਲੈ ਕੇ ਬਹਿ ਜਾਣਗੀਆਂ, ਇੱਕ ਤਾਂ ਡੋਗਰਿਆਂ ਦੀ ਦਖਲਅੰਦਾਜ਼ੀ, ਦੂਸਰੀ ਗੱਲ ਕਿ ਮਿਸ਼ਰ ਗੰਗਾ ਰਾਮ ਦਾ ਜਿੰਨੇ ਵੀ ਪਰਿਵਾਰ ਤੇ ਰਿਸ਼ਤੇਦਾਰ ਤੂੰ ਆਪਣੇ ਰਾਜ ਦੇ ਵਿੱਚ ਦਰਬਾਰੀ ਰੱਖ ਰਿਹਾ ਇਹ ਵੀ ਤੇਰਾ ਨੁਕਸਾਨ ਕਰਨਗੇ, ਤੇ ਤੀਸਰੀ ਗੱਲ ਇਹਨਾਂ ਡੋਗਰਿਆਂ ਦੇ ਕਹਿਣ ਦੇ ਉੱਪਰ ਤੂੰ ਆਪਣੇ ਪੁੱਤਰ ਸ਼ੇਰ ਸਿੰਘ ਤੇ ਖੜਕ ਸਿੰਘ ਤੋਂ ਦੂਰ ਹੁੰਦਾ ਜਾ ਰਿਹਾ, ਇਹ ਤੇਰੇ ਰਾਜ ਦੇ ਵਿਨਾਸ਼ ਦਾ ਕਾਰਨ ਬਣ ਗਿਆ। ਔਰ ਇਹ ਤਿੰਨੇ ਚੀਜ਼ਾਂ ਰਣਜੀਤ ਸਿੰਘ ਦੇ ਰਾਜ ਦੇ ਵਿਨਾਸ਼ ਦਾ ਕਾਰਨ ਬਣੀਆਂ, ਜਿਹੜੀਆਂ ਗੱਲਾਂ ਅਕਾਲੀ ਫੂਲਾ ਸਿੰਘ ਕਹਿੰਦੇ ਸੀ ਜਦੋਂ ਰਣਜੀਤ ਸਿੰਘ ਨੇ ਡੋਗਰਿਆਂ ਨੂੰ ਦਖਲ ਅੰਦਾਜ਼ੀ ਕਰਨ ਤੋਂ ਨਾ ਵਰਜਿਆ ਤੇ ਅਕਾਲੀ ਫੂਲਾ ਸਿੰਘ ਕਹਿੰਦੇ ਫਿਰ ਤੇਰੀ ਮਰਜ਼ੀ ਹੈ, ਤੂੰ ਜੋ ਕਰਨਾ ਕਰਦਾ ਰਹੇ, ਮੈਂ ਆਨੰਦਪੁਰ ਸਾਹਿਬ ਚੱਲੇ। ਇਸ ਗੱਲ ਤੋਂ ਅਕਾਲੀ ਫੂਲਾ ਸਿੰਘ ਆਨੰਦਪੁਰ ਸਾਹਿਬ ਚਲੇ ਗਏ। ਹੁਣ ਡੋਗਰੇ ਵੀ ਅਕਾਲੀ ਫੂਲਾ ਸਿੰਘ ਦੇ ਖਿਲਾਫ, ਇੱਕ ਗੱਲ ਖਿਆਲ ਰੱਖਿਓ, ਬੇਸ਼ੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇਹ ਵੱਡੇ ਜਰਨੈਲ ਸੀ ਜਿਨ੍ਹਾਂ ਦੇ ਵਿੱਚ ਹਰੀ ਸਿੰਘ ਲਲੂਆ, ਨਿਹਾਲ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ, ਸ਼ਾਮ ਸਿੰਘ ਅਟਾਰੀ, ਇਹ ਜਿੰਨੇ ਵੀ ਵੱਡੇ ਜਰਨੈਲ ਨੇ, ਸਰਦਾਰ ਆਪਣੇ ਨਿਹਾਲ ਸਿੰਘ ਜੀ, ਉਹਦੇ ਤੋਂ ਬਾਅਦ ਨਿਧਾਨ ਸਿੰਘ ਪੰਜ ਹੱਥਾਂ, ਇਹ ਕਰਨਲ ਮਹਾਂ ਸਿੰਘ, ਇਹ ਜਿੰਨੇ ਵੀ ਰਣਜੀਤ ਸਿੰਘ ਦੇ ਵੱਡੇ ਜਰਨੈਲ ਸੀ ਨਾ, ਇਹਨਾਂ ਦੇ ਤਿੰਨ ਵੈਰੀ ਕਪੱਕੇ ਸੀ, ਇੱਕ ਡੋਗਰੇ, ਇੱਕ ਅੰਗਰੇਜ਼ ਤੇ ਇੱਕ ਮੁਸਲਮਾਨ। ਇਹਨਾਂ ਦੇ ਤਿੰਨੇ ਵੈਰੀ ਉਸ ਰਾਜ ਦੇ ਵਿੱਚ ਸੀ। ਸੋ ਅਕਾਲੀ ਫੂਲਾ ਸਿੰਘ ਨੇ ਜਦੋਂ ਇਹ ਗੱਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਸਮਝਾਈਆਂ, ਨਾ ਮੰਨਿਆ, ਅਕਾਲੀ ਜੀ ਆਨੰਦਪੁਰ ਸਾਹਿਬ ਚਲੇ ਗਏ। ਹੁਣ ਡੋਗਰੇ ਵੀ ਅਕਾਲੀ ਜੀ ਦੇ ਖਿਲਾਫ, ਅੰਗਰੇਜ਼ ਵੀ ਖਿਲਾਫ, ਤੇ ਹੁਣ ਤੇ ਬਹਾਨਾ ਮਿਲ ਗਿਆ ਨਾ ਕਿ ਅੰਗਰੇਜ਼ਾਂ ਦੇ ਨਾਲ ਲੜਾ ਕੇ ਜਾਂ ਬਾਗੀ ਹੋ ਕੇ ਹੁਣ ਜੀਂਦ ਦਾ ਜਿਹੜਾ ਰਾਜਾ ਹੈ ਉਹ ਕੰਵਰ ਪ੍ਰਤਾਪ ਸਿੰਘ ਅਕਾਲੀ ਫੂਲਾ ਸਿੰਘ ਦੇ ਕੋਲ ਆਇਆ ਤੇ ਉਹਨਾਂ ਨੇ ਪਨਾਹ ਦੇ ਦਿੱਤੀ ਹੈ, ਹਮਲਾ ਕਰਨ ਦਾ ਬਹਾਨਾ ਮਿਲ ਗਿਆ।
ਜਦੋਂ ਹਮਲਾ ਕਰਨ ਦਾ ਬਹਾਨਾ ਮਿਲਿਆ ਤੇ ਉਹਨਾਂ ਨੇ ਚਿੱਠੀ ਪਾਈ ਅੰਗਰੇਜ਼ਾਂ ਨੇ ਦਰਬਾਰ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕਿ ਤੁਹਾਡੇ ਅਕਾਲੀ ਫੂਲਾ ਸਿੰਘ ਨੇ ਸਾਡੀ ਹਕੂਮਤ ਦੇ ਬਾਗੀ ਨੂੰ ਪਨਾਹ ਦਿੱਤੀ ਹੈ ਤੇ ਤੁਸੀਂ ਅਕਾਲੀ ਫੂਲਾ ਸਿੰਘ ਨੂੰ ਤੇ ਸਾਡੇ ਬਾਗੀ ਨੂੰ ਸਾਡੇ ਹਵਾਲੇ ਕਰੋ। ਇਤਿਹਾਸਕ ਸਰੋਤ ਦੱਸਦੇ ਨੇ ਕਿ ਚਿੱਠੀ ਰਣਜੀਤ ਸਿੰਘ ਤੱਕ ਨਹੀਂ ਸੀ ਪਹੁੰਚੀ ਤੇ ਰਣਜੀਤ ਸਿੰਘ ਨੂੰ ਜਿਸ ਰੂਪ ਚ ਚਿੱਠੀ ਪੇਸ਼ ਕੀਤੀ ਗਈ ਉਹ ਇਸ ਤਰ੍ਹਾਂ ਪੇਸ਼ ਕੀਤੀ ਗਈ ਕਿ ਅਕਾਲੀ ਫੂਲਾ ਸਿੰਘ ਨੇ ਬਗਾਵਤ ਕਰ ਦਿੱਤੀ ਹੈ। ਅਕਾਲੀ ਫੂਲਾ ਸਿੰਘ ਨੇ ਉਸੇ ਵੇਲੇ ਫਲੌਰ ਕਿਲੇ ਦੇ ਜਿਹੜਾ ਕਿਲੇਦਾਰ ਸੀ ਖਾਲਸਾ ਸਰਕਾਰ ਦੇ ਵੱਲੋਂ, ਉਹਦਾ ਨਾਮ ਸੀ ਮੋਤੀ ਰਾਮ, ਉਸ ਨੂੰ ਕਿਹਾ ਕਿ ਤੁਸੀਂ ਜਾ ਕੇ ਆਨੰਦਪੁਰ ਸਾਹਿਬ ਅਕਾਲੀ ਜੀ ਨੂੰ ਜਾ ਕੇ ਇੱਥੇ ਲਿਆਓ। ਉਸ ਨੂੰ ਬਹਾਨਾ ਮਿਲ ਗਿਆ ਅਕਾਲੀ ਜੀ ਦੇ ਉੱਪਰ ਹਮਲਾ ਕਰਨ ਦਾ। ਆਨੰਦਪੁਰ ਸਾਹਿਬ ਬਾਹਰ ਮਾਖੋਵਾਲ ਪਿੰਡ ਦੇ ਮੈਦਾਨ ਦੇ ਵਿੱਚ ਇਹ ਆਪਣੀ ਫੌਜ ਲੈ ਕੇ ਗਿਆ। ਉਧਰੋਂ ਅੰਗਰੇਜ਼ਾਂ ਨੇ ਕੁਝ ਰਿਆਸਤਾਂ ਦੀ ਮਦਦ ਕੀਤੀ, ਮਲੇਰਕੋਟਲੇ ਵਾਲੇ ਵੀ ਆਪਣੀ ਫੌਜ ਲੈ ਕੇ ਪਹੁੰਚ ਗਏ ਤੇ ਨਾਭੇ ਵਾਲੇ ਵੀ ਪਹੁੰਚ ਗਏ। ਇਹਨਾਂ ਫੌਜੀਆਂ ਨੂੰ ਇਹ ਨਹੀਂ ਸੀ ਪਤਾ ਕਿ ਲੜਨ ਕਿਹਦੇ ਨਾਲ ਜਾ ਰਹੇ। ਇਤਿਹਾਸਕ ਪ੍ਰਮਾਣ ਨੇ ਇਸ ਗੱਲ ਦੇ, ਇੱਕ ਪਾਸੇ ਅਕਾਲੀ ਫੂਲਾ ਸਿੰਘ ਦੀ ਫੌਜ ਖੜੀ ਹੈ, ਇੱਕ ਪਾਸੇ ਫਲੌਰ ਦੇ ਕਿਲੇ ਦਾ ਕਿਲੇਦਾਰ ਫੌਜ ਲੈ ਕੇ ਖੜਾ ਹੈ, ਮਲੇਰਕੋਟਲੇ ਵਾਲੇ ਖੜੇ ਨੇ, ਨਾਭੇ ਵਾਲੇ ਖੜੇ ਨੇ, ਉਧਰੋਂ ਡੋਗਰਿਆਂ ਦੇ ਬੰਦੇ ਖੜੇ ਨੇ। ਤੇ ਜਦੋਂ ਘੋੜੇ ਤੇ ਚੜਿਆ ਲੜਨ ਦੇ ਵਾਸਤੇ ਅਕਾਲੀ ਫੂਲਾ ਸਿੰਘ ਆਇਆ ਤੇ ਸਾਰੀਆਂ ਫੌਜਾਂ ਨੇ ਹਥਿਆਰ ਰੱਖ ਕੇ ਮੱਥਾ ਟੇਕ ਦਿੱਤਾ, ਕਹਿੰਦੇ ਇਹਦੇ ਨਾਲ ਨਹੀਂ ਲੜ ਸਕਦੇ। ਜਿੰਨੇ ਵੀ ਫੌਜੀ ਸੀ ਸਾਰਿਆਂ ਨੇ ਅਕਾਲੀ ਫੂਲਾ ਸਿੰਘ ਦੇ ਖਿਲਾਫ ਲੜਨ ਤੋਂ ਇਨਕਾਰ ਕਰ ਦਿੱਤਾ। ਸ਼ੇਰੇ ਪੰਜਾਬ ਨੂੰ ਜਦੋਂ ਇਹ ਖਬਰ ਪਹੁੰਚੀ ਤੇ ਸ਼ੇਰੇ ਪੰਜਾਬ ਨੇ ਫਿਰ ਬਾਬਾ ਸਾਹਿਬ ਸਿੰਘ ਬੇਦੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਖਾਨਦਾਨ ਦੇ ਵਿੱਚੋਂ, ਬਾਬਾ ਸਾਹਿਬ ਸਿੰਘ ਬੇਦੀ ਨੂੰ ਚਿੱਠੀ ਲਿਖੀ ਕਿ ਕਿਸੇ ਤਰੀਕੇ ਦੇ ਨਾਲ ਅਕਾਲੀ ਫੂਲਾ ਸਿੰਘ ਨੂੰ ਮਨਾ ਕੇ ਦੁਬਾਰਾ ਅੰਮ੍ਰਿਤਸਰ ਲੈ ਕੇ ਆਓ। ਬਾਬਾ ਸਾਹਿਬ ਸਿੰਘ ਬੇਦੀ ਅਕਾਲੀ ਫੂਲਾ ਸਿੰਘ ਹੁਣਾਂ ਦੇ ਕੋਲ ਗਏ, ਜਾ ਕੇ ਬੇਨਤੀ ਕੀਤੀ ਕਿ ਤੁਸੀਂ ਹੁਣ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਸਾਥ ਦਿਓ, ਤੁਹਾਡੇ ਤੋਂ ਬਿਨਾਂ ਜਿਹੜੀਆਂ ਅਗਲੀਆਂ ਜਿੱਤਾਂ ਨੇ ਉਹ ਸੰਭਵ ਨਹੀਂ ਤੇ ਨਾ ਅਗਲੇ ਇਲਾਕੇ ਜਿੱਤੇ ਜਾ ਸਕਦੇ, ਤੁਹਾਨੂੰ ਸਾਥ ਦੇਣਾ ਪੈਣਾ। ਹੁਣ ਅਕਾਲੀ ਜੀ ਬਾਬਾ ਸਾਹਿਬ ਸਿੰਘ ਹੁਣਾਂ ਦੀ ਬੇਨਤੀ ਮੰਨ ਕੇ ਅੰਮ੍ਰਿਤਸਰ ਆ ਗਏ। ਜਦੋਂ ਰਣਜੀਤ ਸਿੰਘ ਨੂੰ ਇਹ ਖਬਰ ਮਿਲੀ ਤੇ ਰਣਜੀਤ ਸਿੰਘ ਉਸੇ ਵੇਲੇ ਇਹਨਾਂ ਦੇ ਮਿਲਣ ਦੇ ਵਾਸਤੇ ਅੰਮ੍ਰਿਤਸਰ ਪਹੁੰਚ ਗਿਆ ਤੇ ਨਾਲ ਹੀ ਰਣਜੀਤ ਸਿੰਘ ਨੇ ਇਹ ਗੱਲ ਕਹਿ ਦਿੱਤੀ ਕਿ ਅਕਾਲੀ ਜੀ ਜਿਹੜੇ ਅਗਲੇ ਇਲਾਕੇ ਜਿੱਤਣੇ ਨੇ, ਜਿਹੜੀਆਂ ਅਗਲੀਆਂ ਜੰਗਾਂ ਲੜਨੀਆਂ ਨੇ, ਉਹ ਤੁਹਾਡੇ ਤੋਂ ਬਿਨਾਂ ਸੰਭਵ ਨਹੀਂ। ਉਸ ਤੋਂ ਬਾਅਦ ਅਗਲੀ ਜੰਗ ਭੱਖਰ ਦੀ ਜਿੱਤੀ ਗਈ, ਸਿੰਧ ਦੇ ਇਲਾਕੇ ਨੂੰ ਜਿੱਤਿਆ ਗਿਆ, ਉੱਚ ਦੇ ਇਲਾਕੇ ਨੂੰ ਜਿੱਤਿਆ ਗਿਆ, ਬਹਾਵਲਪੁਰ ਦੇ ਇਲਾਕੇ ਨੂੰ ਜਿੱਤਿਆ ਗਿਆ। ਇਹ ਜਿੰਨੇ ਵੀ ਇਲਾਕੇ ਤੇ ਕਿਲੇ ਜਿੱਤੇ ਗਏ, ਇਹਨਾਂ ਸਾਰੇ ਕਿਲਿਆਂ ਨੂੰ ਜਿੱਤਣ ਦੇ ਵਿੱਚ ਅਕਾਲੀ ਫੂਲਾ ਸਿੰਘ ਨੇ ਮੋਹਰੀ ਭੂਮਿਕਾ ਨਿਭਾਈ, ਬਹੁਤ ਵੱਡੀ ਭੂਮਿਕਾ ਨਿਭਾਈ ਉਸ ਸਮੇਂ। ਸਭ ਤੋਂ ਅਹਿਮ ਗੱਲ ਹੈ, ਇੱਕ ਤਾਂ ਉਹ ਜੰਗ ਨੁਸ਼ਹਿਰੇ ਦੀ ਜੰਗ ਜਿਹੜੀ ਅਕੋੜੇ ਦੇ ਮੈਦਾਨ ਦੇ ਵਿੱਚ ਹੋਈ, ਜਿੱਥੇ ਅਕਾਲੀ ਫੂਲਾ ਸਿੰਘ ਦੀ ਸ਼ਹਾਦਤ ਹੋਈ, ਪਰ ਉਹਦੇ ਤੋਂ ਪਹਿਲਾਂ ਉਹਨਾਂ ਦੀ ਜ਼ਿੰਦਗੀ ਦੀ ਇੱਕ ਬਹੁਤ ਅਹਿਮ ਜੰਗ, ਮੁਲਤਾਨ ਦੀ ਜੰਗ, ਸ਼ੇਰਗੜੀ ਦੀ ਜੰਗ, ਤੇ ਉਹ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਵਾਲੀ ਜੰਗ, ਇਹਨਾਂ ਤਿੰਨਾਂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਵਕਤ ਮੈਂ ਪ੍ਰਬੰਧਕਾਂ ਨੂੰ ਪਹਿਲਾਂ ਕਹਿ ਦੇਵਾਂ ਜੀ, ਮੈਂ ਆਪਣਾ ਵਿਸ਼ਾ ਪੂਰਾ ਕਰਨਾ 5-10 ਮਿੰਟ ਹੋ ਸਕਦਾ ਉੱਪਰ ਹੋ ਜਾਣਾ, ਕਿਉਂਕਿ ਇਹਨਾਂ ਤਿੰਨਾਂ ਜੰਗਾਂ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ। ਮੁਲਤਾਨ ਦਾ ਹਾਕਮ ਮੁਜ਼ੱਫਰ ਖਾਨ, ਇਸਨੇ ਮੁਲਤਾਨ ਸ਼ਹਿਰ ਦੇ ਵਿੱਚ ਇੱਕ ਬੜਾ ਮਜ਼ਬੂਤ ਕਿਲਾ ਤਿਆਰ ਕਰਵਾਇਆ ਸੀ, ਕਿਤੇ ਅਜੇ ਵੀ ਤੁਹਾਨੂੰ ਪਾਕਿਸਤਾਨ ਜਾ ਕੇ ਉਸਨੂੰ ਵੇਖਣ ਦਾ ਮੌਕਾ ਮਿਲੇ ਤੇ ਅੱਜ ਵੀ ਉਹ ਕਿਲਾ ਬਹੁਤ ਮਜ਼ਬੂਤ ਹੈ। ਮੈਨੂੰ ਵੇਖਣ ਦਾ ਮੌਕਾ ਮਿਲਿਆ ਤੇ ਮੈਂ ਹੈਰਾਨ ਹੈ ਕਿ ਸਿੱਖਾਂ ਨੇ ਉਸਦੀ ਫਸੀਲ ਨੂੰ ਕਿਵੇਂ ਤੋੜਿਆ ਹੋਵੇਗਾ। ਫਿਰ ਮੁਲਤਾਨ ਸ਼ਹਿਰ ਦੇ ਬਾਹਰ ਵਾਰ ਉਸਨੇ ਇੱਕ ਪੂਰੀ ਚਾਰ ਦੀਵਾਰੀ ਕੀਤੀ ਗਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਤਿੰਨ ਵਾਰੀ ਮੁਲਤਾਨ ਗਿਆ, ਆਪਣੀਆਂ ਫੌਜਾਂ ਭੇਜੀਆਂ, ਉਹ ਤਿੰਨੇ ਵਾਰੀ ਪਹਿਲਾਂ ਅਧੀਨਗੀ ਮੰਨ ਲੈਂਦਾ ਸੀ ਕਿ ਮੈਂ ਤੁਹਾਨੂੰ ਨਜ਼ਰਾਨੇ ਭੇਟ ਕਰਿਆ ਕਰਾਂਗਾ, ਮੈਂ ਤੁਹਾਨੂੰ ਸ਼ਮਾਹੀ ਦੇ ਤੌਰ ਤੇ ਜੋ ਵੀ ਇੱਥੋਂ ਦਾ ਟੈਕਸ ਤੇ ਮਾਮਲਾ ਅਦਾ ਕਰਾਂਗਾ। ਰਣਜੀਤ ਸਿੰਘ ਦੇ ਜਰਨੈਲ ਜਾਂ ਰਣਜੀਤ ਸਿੰਘ ਵਾਪਸ ਆ ਜਾਂਦਾ ਸੀ ਉਹ ਮੁੱਕਰ ਜਾਂਦਾ ਸੀ। ਤਿੰਨ ਵਾਰੀ ਜਦੋਂ ਇਸ ਤਰ੍ਹਾਂ ਹੋਇਆ ਤੇ ਚੌਥੀ ਵਾਰੀ ਫਿਰ ਰਣਜੀਤ ਸਿੰਘ ਨੇ ਕਿਹਾ ਕਿ ਜਿੰਨਾ ਚਿਰ ਤੱਕ ਹੁਣ ਇਸਨੂੰ ਗ੍ਰਿਫ਼ਤਾਰ ਕਰਕੇ ਮੁਸ਼ਕਾਂ ਬੰਨ ਕੇ ਦਰਬਾਰੇ ਖਾਲਸਾ 'ਚ ਪੇਸ਼ ਨਾ ਕੀਤਾ ਜਾਵੇ ਉਹਨਾਂ ਚਿਰ ਘੇਰਾ ਨਹੀਂ ਚੁੱਕਣਾ, ਤੇ ਘੇਰਾ ਪਾਉਣ ਦੇ ਵਾਸਤੇ ਭੇਜ ਦਿੱਤੇ ਉਹ ਜਿਨ੍ਹਾਂ ਦੇ ਬਾਰੇ ਸ਼ੁਰੂ 'ਚ ਅਕਾਲੀ ਫੂਲਾ ਸਿੰਘ ਕਹਿੰਦਾ ਹੁੰਦਾ ਸੀ ਕਿ ਤੇਰੇ ਰਾਜ ਨੂੰ ਲੈ ਕੇ ਬਹਿ ਜਾਣਗੇ। ਭਵਾਨੀ ਦਾਸ ਨੂੰ ਭੇਜਿਆ ਗਿਆ, ਗੰਗਾ ਰਾਮ ਨੂੰ ਭੇਜਿਆ ਗਿਆ, ਮੋਤੀ ਰਾਮ ਨੂੰ ਭੇਜਿਆ ਗਿਆ, ਇਹਨਾਂ ਨੂੰ ਕਿਲੇ ਦਾ ਘੇਰਾ ਪਾਉਣ ਦਾ ਜਿਹੜਾ ਸੀ ਜ਼ਿੰਮਾ ਦੇ ਦਿੱਤਾ ਗਿਆ। ਇਹਨਾਂ ਨੇ ਕੁਝ ਸਮਾਂ ਤਾਂ ਘੇਰਾ ਪਾਈ ਰੱਖਿਆ ਤੇ ਉਹਦੇ ਤੋਂ ਬਾਅਦ ਭਵਾਨੀ ਦਾਸ ਨੇ ਉਸੇ ਰਾਜੇ ਕੋਲ, ਦੁਸ਼ਮਣ ਦੇ ਕੋਲੋਂ 1 ਲੱਖ ਰੁਪਈਆ ਲੈ ਕੇ ਇਹ ਕਹਿ ਕੇ ਘੇਰਾ ਚੁਕਾ ਦਿੱਤਾ ਕਿ ਉੱਥੇ ਬਿਮਾਰੀ ਫੌਲ ਗਈ ਹੈ, ਸਾਡੀ ਫੌਜ ਮਰ ਰਹੀ ਹੈ।
ਰਣਜੀਤ ਸਿੰਘ ਨੂੰ ਪਤਾ ਲੱਗਾ ਉਸਨੇ ਬੇਇੱਜ਼ਤੀ ਤਾਂ ਬਹੁਤ ਕੀਤੀ ਪਰ ਨਾਲ ਹੀ ਇਹ ਗੱਲ ਕਹਿ ਦਿੱਤੀ ਕਿ ਹੁਣ ਇਹ ਕਿਲ੍ਹਾ ਖਾਲਸਾ ਹੀ ਫਤਿਹ ਕਰੇਗਾ। ਸੋ ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕਰਨ ਦੇ ਵਾਸਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਪੁੱਤਰ ਖੜਕ ਸਿੰਘ, ਉਹਦੇ ਤੋਂ ਇਲਾਵਾ ਸਰਦਾਰ ਹਰੀ ਸਿੰਘ ਨਲੂਆ, ਨਿਧਾਨ ਸਿੰਘ ਪੰਜ ਹੱਥਾਂ, ਕਰਨਲ ਮੀਆਂ ਸਿੰਘ, ਦੀਵਾਨ ਮੋਹਕਮ ਚੰਦ, ਇਹ ਸਾਰੇ ਜਿਹੜੇ ਸੀਗੇ ਇਹ ਜਰਨੈਲ ਭੇਜ ਦਿੱਤੇ, ਕਿਲ੍ਹੇ ਨੂੰ ਘੇਰਾ ਪਾ ਲਿਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਪਹਿਲਾ ਜਿਹੜਾ ਘੇਰਾ ਸੀ ਉਹ ਵੀ ਲੰਬਾ ਸਮਾਂ ਰਿਹਾ ਤੇ ਇਸ ਘੇਰੇ ਪਏ ਨੂੰ ਵੀ ਤਕਰੀਬਨ 3 ਮਹੀਨੇ ਹੋ ਗਏ ਸੀ। ਬਹੁਤ ਸਾਰੇ ਸਿੱਖਾਂ ਦੀਆਂ ਸ਼ਹਾਦਤਾਂ ਹੋ ਚੁੱਕੀਆਂ ਸੀ ਪਰ ਕਿਸੇ ਪਾਸਿਓਂ ਵੀ ਅਜੇ ਸ਼ਹਿਰ ਦੇ ਵਿੱਚ ਦਾਖਲ ਨਹੀਂ ਸੀ ਹੋਇਆ ਜਾ ਰਿਹਾ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਉਹ ਲੜੇ ਵੀ ਬਹਾਦਰੀ ਦੇ ਨਾਲ, ਪਠਾਨ ਜਿਹੜੇ ਸੀ ਤੇ ਉਹਨਾਂ ਦੀ ਕਿਲ੍ਹੇ ਬੰਦੀ ਵੀ ਬੜੀ ਮਜ਼ਬੂਤ ਸੀ। ਇੱਕ ਦਿਨ ਤੇ ਉਹ ਸਮਾਂ ਆਇਆ ਜਦੋਂ ਰਣਜੀਤ ਸਿੰਘ ਤੱਕ ਇਹ ਵੀ ਖਬਰ ਪਹੁੰਚੀ ਕਿ ਹਰੀ ਸਿੰਘ ਨਲੂਆ ਵੀ ਜ਼ਖਮੀ ਹੋ ਗਏ ਨੇ। ਜਦੋਂ ਇਹ ਖਬਰ ਪਹੁੰਚੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਰਦਾਸ ਕਰਨ ਦੇ ਵਾਸਤੇ ਉਸੇ ਵੇਲੇ ਦਰਬਾਰ ਸਾਹਿਬ ਆਇਆ। ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚੋਂ ਅਰਦਾਸ ਕਰਕੇ ਜਾ ਰਿਹਾ ਤੇ ਅਕਾਲੀ ਫੂਲਾ ਸਿੰਘ ਸਾਹਮਣੇ ਤੁਰੇ ਆ ਰਹੇ ਨੇ ਤੇ ਇਹਦਾ ਚਿਹਰਾ ਵੇਖ ਕੇ ਜਿਸ ਤਰ੍ਹਾਂ ਕਹਿੰਦੇ ਹੁੰਦੇ ਸੀ ਨਾ ਉਹ ਇਹਨੂੰ ਕੋਈ ਜਿਸ ਤਰ੍ਹਾਂ ਆਮ ਲੋਕ ਬਾਦਸ਼ਾਹ ਕਹਿੰਦੇ ਸੀ ਇਸ ਤਰ੍ਹਾਂ ਨਹੀਂ ਸੀ ਕਹਿੰਦੇ, ਉਹ ਬੜੀ ਸਿੱਧੀ ਭਾਸ਼ਾ 'ਚ ਬੋਲਿਆ ਕਰਦੇ ਸੀ। ਕਹਿੰਦੇ ਡੋਗਰਿਆਂ ਦਾ ਪਾਲਕਾ, ਇਹ ਸ਼ਬਦ ਸਰਦਾਰ ਪ੍ਰੇਮ ਸਿੰਘ ਨੇ ਵਰਤੇ ਨੇ ਡੋਗਰਿਆਂ ਨੂੰ ਪਾਲਣ ਵਾਲਿਆ, ਉਹ ਡੋਗਰਿਆਂ ਦਾ ਪਾਲਕਾ, ਕੀ ਗੱਲ ਹੋ ਗਈ, ਚਿਹੜਾ ਬੜਾ ਉਤਰਿਆ। ਕਹਿੰਦਾ ਜਥੇਦਾਰ ਜੀ ਕੀ ਦੱਸਾਂ, ਮੁਲਤਾਨ ਦੇ ਕਿਲ੍ਹੇ ਨੂੰ ਘੇਰਾ ਪਾਇਆ ਇੰਨਾ ਲੰਬਾ ਸਮਾਂ ਹੋ ਗਿਆ, 300-400 ਸਿੰਘ ਸ਼ਹਾਦਤਾਂ ਪ੍ਰਾਪਤ ਕਰ ਗਿਆ, ਅਜੇ ਤੱਕ ਜਿੱਤ ਨਹੀਂ ਹੋ ਰਹੀ। ਤੇ ਉਹ ਕਹਿੰਦੇ ਨੇ, ਕਹਿੰਦੇ ਡੋਗਰਿਆਂ ਦਾ ਪਾਲਕਾ, ਇਹ ਗੱਲ ਪਹਿਲਾਂ ਦੱਸਣੀ ਸੀ, ਹੁਣ 300-400 ਮਰਾ ਕੇ ਫੇਰ ਦੱਸਣਾ ਹੈ, ਤੈਨੂੰ ਨੀ ਪਤਾ ਵੀ ਇਹ ਕਿਲ੍ਹਾ ਤੇ ਅਕਾਲੀਆਂ ਹੀ ਫਤਿਹ ਕਰਨਾ, ਅਕਾਲੀਆਂ ਤੋਂ ਬਿਨਾਂ ਇਹ ਕਿਲ੍ਹਾ ਫਤਿਹ ਨਹੀਂ ਹੋਣਾ। ਤੇ ਕਹਿੰਦਾ ਜਥੇਦਾਰ ਜੀ ਚਲੋ ਫਿਰ। ਕਹਿੰਦੇ ਸਾਡੇ ਵਾਲੀ ਤੋਪ ਕਿੱਥੇ ਆ, ਇਹ ਉਹੀ ਤੋਪ ਹੈ ਜਿਹਦੀ ਮੈਂ ਆਰੰਭ ਚ ਗੱਲ ਕੀਤੀ ਸੀ, ਭੰਗੀਆਂ ਵਾਲੀ ਤੋਪ। ਉਹ ਕਹਿੰਦਾ ਜੀ ਤੁਹਾਡੇ ਜਥੇ ਦੇ ਵਿੱਚ ਹੈ, ਕਹਿੰਦੇ ਜੀ ਲੈ ਕੇ ਪਹੁੰਚੋ। ਅਕਾਲੀ ਫੂਲਾ ਸਿੰਘ ਆਪਣੇ 3000 ਸਾਥੀਆਂ ਦਾ ਜਥਾ, ਜਿਹਦੇ ਚੋਂ 1800 ਪੈਦਲ, 1200 ਘੋੜ ਸਵਾਰ ਤੇ ਆਪਣੇ ਜਥੇ ਦੀਆਂ ਤੋਪਾਂ ਨੂੰ ਲੈ ਕੇ ਮੁਲਤਾਨ ਪਹੁੰਚੇ। ਮੁਲਤਾਨ ਦੇ ਪਹਿਲੇ ਕਿਲ੍ਹੇ ਦੇ ਉੱਪਰ ਵੀ ਗਹਿ ਗੱਚ ਲੜਾਈ ਹੋਈ, ਉਹ ਕਿਲ੍ਹਾ ਜਿੱਤਿਆ ਗਿਆ। ਔਰ ਹੈਰਾਨਗੀ ਦੀ ਗੱਲ ਇਹ ਹੈ ਕਿ ਜਦੋਂ ਮੁਲਤਾਨ ਪਹੁੰਚੇ ਤੇ ਅੱਗੋਂ ਖੜਕ ਸਿੰਘ ਇਹਨਾਂ ਦਾ ਸਵਾਗਤ ਕਰਨ ਵਾਸਤੇ ਆ ਕੇ ਅਕਾਲੀ ਜੀ ਆਪਣਾ ਜਥਾ ਲੈ ਕੇ ਆ ਗਏ ਨੇ ਤੇ ਉਹਨਾਂ ਨੂੰ ਦੱਸਣ ਲੱਗਾ। ਕਹਿੰਦਾ ਅਕਾਲੀ ਜੀ ਤੁਸੀਂ ਅੰਮ੍ਰਿਤਸਰ ਤੋਂ ਮੁਲਤਾਨ ਆਏ ਹੋ, ਘੋੜ ਸਵਾਰੀ ਕਰਕੇ ਆਏ ਹੋ, ਥੱਕੇ ਹੋਵੋਗੇ ਤੇ ਮੈਂ ਤੁਹਾਨੂੰ ਕੱਲ੍ਹ ਸਮਝਾਵਾਂਗੇ। ਕਹਿੰਦੇ ਸਮਝਾਉਣ ਦੀ ਗੱਲ ਛੱਡ, ਹਮਲਾ ਹੀ ਅੱਜ ਕਰਨਾ, ਹੁਣੇ ਹਮਲਾ ਕਰਨਾ। ਉਸੇ ਵੇਲੇ ਇੱਥੋਂ ਜਾ ਕੇ ਉਸੇ ਵੇਲੇ ਹਮਲਾ ਕੀਤਾ, ਗਹਿ ਗੱਚ ਲੜਾਈ ਹੋਈ। ਉਸ ਲੜਾਈ ਦੇ ਵਿੱਚ ਪਹਿਲਾ ਕਿਲ੍ਹਾ ਸਿੱਖਾਂ ਦੇ ਹੱਥ ਆਇਆ ਖਾਨਗੜ੍ਹ, ਦੂਸਰਾ ਕਿਲ੍ਹਾ ਹੱਥ ਆਇਆ ਉਸ ਕਿਲ੍ਹੇ ਦੇ ਜਿਹੜਾ ਕਿਲ੍ਹੇਦਾਰ ਸੀਗਾ ਜਹਾਂਦਾਰ ਖਾਨ, ਉਹਨੇ ਵੀ ਆਪਣੇ ਹਥਿਆਰ ਸੁੱਟ ਦਿੱਤੇ। ਤੀਜਾ ਅਹਿਮਦ ਖਾਨ ਸੀ ਅਹਿਮਦਗੜ੍ਹ, ਉਹਨੇ ਵੀ ਆਪਣੇ ਹਥਿਆਰ ਸੁੱਟ ਦਿੱਤੇ ਤੇ ਮੁਲਤਾਨ ਸ਼ਹਿਰ ਦੀ ਜਿਹੜੀ ਫਸੀਲ ਸੀ ਹੁਣ ਉਹਦੇ ਬਾਹਰ ਤੋਪਾਂ ਦੇ ਗੋਲੇ ਚੱਲਣੇ ਸ਼ੁਰੂ ਹੋ ਗਏ। ਮੁਲਤਾਨ ਸ਼ਹਿਰ ਦੀ ਫਸੀਲ ਜਿਹੜੀ ਹੈ ਉਹਦੇ ਬਾਰੇ ਪਹਿਲਾਂ ਇਹ ਸੋਚਿਆ ਗਿਆ, ਤੁਸੀਂ ਹੈਰਾਨ ਹੋਵੋਗੇ ਕਿ 5 ਦਿਨ ਲਗਾਤਾਰ ਦੋਵੇਂ ਪਾਸੇ ਤੋਂ ਤੋਪਾਂ ਅੱਗ ਵਰਾਉਂਦੀਆਂ ਰਹੀਆਂ ਤੇ ਕਿੰਨੀ ਮਜ਼ਬੂਤ ਫਸੀਲ ਹੋਵੇਗੀ, ਉਹਦਾ ਕੋਈ ਨੁਕਸਾਨ ਨਾ ਹੋ ਸਕਿਆ। ਇੱਥੋਂ ਤੱਕ ਕਿ ਇੱਕ ਵਾਰੀ ਜਦੋਂ ਇਹ ਸੋਚਿਆ ਕਿ ਫਸੀਲ ਦੇ ਥੱਲੇ ਸੁਰੰਗ ਪੁੱਟ ਕੇ ਬਰੂਦ ਲਾ ਕੇ ਕਦ ਨੂੰ ਉਡਾ ਦਿੱਤਾ ਜਾਵੇ, ਮਾੜੀ ਕਿਸਮਤ ਰਾਤ ਨੂੰ ਬਰਸਾਤ ਹੋ ਗਈ, ਜਿਹੜੀਆਂ ਸੁਰੰਗਾਂ ਪੁੱਟੀਆਂ ਸੀ ਉਹਨਾਂ 'ਚ ਪਾਣੀ ਭਰ ਗਿਆ, ਨਾ ਉਹ ਸਕੀਮ ਵੀ ਸਿਰੇ ਚੜ੍ਹ ਸਕੀ। ਅਖੀਰ ਕੁਦਰਤ ਨੇ ਤੋਪਾਂ ਦੇ ਕੁਛ ਗੋਲੇ ਚਲਾਏ ਗਏ ਤੇ ਇੱਕ ਥਾਂ ਦੇ ਉੱਪਰ ਪਾੜ ਪੈ ਗਿਆ। ਉਹ ਜਦੋਂ ਪਾੜ ਪੈ ਗਿਆ ਤੇ ਉਹਦੇ ਅੰਦਰੋਂ ਫਿਰ ਅਕਾਲੀ ਫੌਜਾਂ ਜਿਹੜੀਆਂ ਸੀਗੀਆਂ ਉਹ ਮੁਲਤਾਨ ਸ਼ਹਿਰ 'ਚ ਦਾਖਲ ਹੋਈਆਂ, ਸ਼ਹਿਰ ਦੇ ਦਰਵਾਜ਼ੇ ਖੋਲ੍ਹੇ ਗਏ ਤੇ ਸਾਰੀ ਸਿੱਖ ਫੌਜ ਜਿਹੜੀ ਸੀਗੀ ਉਹ ਸ਼ਹਿਰ ਦੇ ਵਿੱਚ ਦਾਖਲ ਹੋਈ। ਪਰ ਅਗਲੀ ਜੰਗ ਸੀ ਉਹ ਸ਼ਹਿਰ ਦੇ ਅੰਦਰ, ਜਿਹੜਾ ਮੁਜ਼ੱਫਰ ਖਾਨ ਦਾ ਕਿਲ੍ਹਾ ਸਭ ਤੋਂ ਵੱਧ ਮਜ਼ਬੂਤ ਕਿਲ੍ਹੇ ਬੰਦੀ। ਔਰ ਉਸ ਦਿਨ ਸਵੇਰੇ ਮੁਜ਼ੱਫਰ ਖਾਨ ਆਪਣੇ ਪੀਰ ਦੀ ਮਜ਼ਾਰ ਦੇ ਉੱਪਰ ਆਪਣੇ ਸਿਰ ਦੇ ਉੱਪਰ ਖਫਨ ਬਣ ਕੇ ਗਿਆ ਸੀ, ਹਰਿਆ ਚੋਲਾ ਪਾ ਕੇ। ਕਹਿੰਦਾ ਸੀ ਕਿ ਅੱਜ ਮੈਂ ਆਪਣੀ ਕੌਮ ਦੇ ਵਾਸਤੇ, ਅੱਜ ਮੈਂ ਆਪਣੇ ਦੀਨ ਦੇ ਵਾਸਤੇ, ਅੱਜ ਮੈਂ ਆਪਣੇ ਇਮਾਨ ਦੇ ਵਾਸਤੇ ਸ਼ਹਾਦਤ ਪ੍ਰਾਪਤ ਕਰਨੀ ਹੈ, ਮੈਂ ਪੰਜਾਬ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅੱਗੇ ਝੁਕਣਾ ਨਹੀਂ। ਉਹਦੇ ਪਠਾਣਾ ਨੇ, ਉਹਦੇ ਸਾਥੀਆਂ ਨੇ ਆਪਣੀ ਜਗ੍ਹਾ ਦੇ ਉੱਪਰ ਜੂਝਣ ਦਾ ਫੈਸਲਾ ਕੀਤਾ, ਇੱਧਰੋਂ ਸਿੱਖਾਂ ਨੇ ਆਪਣਾ ਅਰਦਾਸਾ ਸੋਧਿਆ। ਅਕਾਲੀ ਫੂਲਾ ਸਿੰਘ ਨੇ ਉਸ ਵੇਲੇ ਆਪਣੇ ਮੀਤ ਜਥੇਦਾਰ ਸਰਦਾਰ ਸਾਧੂ ਸਿੰਘ ਨੂੰ ਕਿਹਾ ਕਿ ਤੁਸੀਂ ਇੱਕ ਜਗ੍ਹਾ ਦੇ ਉੱਪਰ ਤੋਪਾਂ ਦੇ ਗੋਲੇ ਮਾਰ ਕੇ
एक जगह दे उपर पहाड़ पा दिओ, अंदर जाके मैदाने जंग दे विच जूझना ते किले दे उपर काबज होना है मेरा काम। हुण इस घटना दा जिक्र एक मुसलमान इतिहासकार जंगनामा मुल्तान उर्दू दी किताब है उहदे च करदा है, ते उस लेखक दा नाम है सैयद अहमद जलानी। सैयद अहमद जलानी लिखता है, कहिंदा है कि मैं मुजफ्फर खान दा सूहिया सी ते मैं सिखां दे भेस दे विच फिर रहा सी। कहिंदा सिखां दीआं तोपां आईआं ते इन्हां दे आतिशबार ने तोपची ने कहा कि इक्को जगह दे उपर इक्को शिश दे उपर इक्को निशाने दे उपर लगातार गोले वरसाउणे ने ते किले दी जिहड़ी दीवार है उहदे च छेक करना। कहिंदा इक गोला चलिया इन्हां दे जकारियां दे नाल मुल्तान गूंज उठिया, दूजा गोला चलिया, तीसरा गोला चलिया, चार गोले चले। कहिंदा उहदे तों बाद जिहड़ी तोप चलनी बंद हो गई जिहड़ी उस निशाने ते बीड़ी होई सी। कहिंदा सिखां दे विच ਭੱਜ ਦੌੜ ਮੱਚ ਗਈ, ਕੁਸਰ ਮੁਸਰ ਹੋਣ ਲੱਗੀ। ਕਹਿੰਦਾ ਮੈਂ ਕੋਲ ਗਿਆ, ਮੈਂ ਜਾ ਕੇ ਇੱਕ ਸਿੱਖ ਨੂੰ ਪੁੱਛਿਆ ਕੀ ਗੱਲ ਹੋ ਗਈ ਹੈ, ਤੁਹਾਡੇ ਵਿੱਚ ਇੰਨੀ ਭੱਜ ਦੌੜ ਕਿਉਂ ਮੱਚੀ ਹੈ। ਕਹਿੰਦੇ ਕਿ ਜਿਸ ਤੋਪ ਦੇ ਉੱਪਰ ਸਾਨੂੰ ਬੜੀ ਆਸ ਸੀ ਕਿ ਜਿਸ ਤੋਪ ਦੇ ਗੋਲੇ ਦੇ ਨਾਲ ਅਸੀਂ ਇਸ ਫਸੀਲ ਦੇ ਵਿੱਚ ਕਿਲੇ ਦੀ ਦੀਵਾਰ ਦੇ ਵਿੱਚ ਪਾੜ ਪਾ ਦੇਣਾ, ਉਸ ਤੋਪ ਦਾ ਖੱਬਾ ਪਹੀਆ ਟੁੱਟ ਗਿਆ ਤੇ ਤੋਪ ਹੁਣ ਜਿਹੜੀ ਉਹ ਜ਼ਮੀਨ ਤੇ ਡਿੱਗ ਪਈ ਹੈ, ਇੱਕਦਮ ਪਹੀਏ ਦੀ ਮੁਰੰਮਤ ਨਹੀਂ ਕੀਤੀ ਜਾ ਸਕਦੀ, ਤੇ ਜੇ ਕਿਤੇ ਮੁਰੰਮਤ ਕਰਨ ਦੇ ਵਿੱਚ ਵਕਤ ਲੱਗ ਗਿਆ ਤਾਂ ਜਿੰਨਾ ਕਿਲੇ ਨੂੰ ਪਾੜ ਪਾਇਆ ਉਹ ਵੀ ਮੁਜ਼ੱਫਰ ਖਾਨ ਦੇ ਫੌਜੀਆਂ ਨੇ ਬੋਰੀਆਂ ਦੇ ਨਾਲ, ਰੇਤ ਦੀਆਂ ਬੋਰੀਆਂ ਦੇ ਨਾਲ ਫਿਰ ਭਰ ਦੇਣਾ ਤੇ ਸਾਡੀ ਸਾਰੀ ਮਿਹਨਤ ਅਜਾਈ ਚਲੀ ਜਾਣੀ, ਤੇ ਘੇਰੇ ਪਏ ਨੂੰ ਵੀ 4 ਮਹੀਨੇ ਹੋ ਗਏ ਨੇ। ਕਹਿੰਦਾ ਫਿਰ ਕਹਿੰਦਾ ਸਾਡਾ ਆਤਿਸ਼ਬਾਰ ਕਹਿੰਦਾ ਹੈ ਕਿ ਗੋਲਾ ਤਾਂ ਚੱਲ ਸਕਦਾ ਕਿ ਇੱਕ ਸਿੱਖ ਆਪਣਾ ਮੋਢਾ ਰੱਖੇ ਤੋਪ ਦੇ ਪਹੀਏ ਦੀ ਜਗ੍ਹਾ ਦੇ ਉੱਪਰ, ਤੇ ਜਦੋਂ ਤੋਪ ਦੇ ਵਿੱਚੋਂ ਗੋਲਾ ਚੱਲੇਗਾ ਨਾ ਉਹਦੀ ਰੀਕੋਇਲਿੰਗ ਦੇ ਨਾਲ ਉਹਦਾ ਜਿਹੜਾ ਝਟਕਾ ਲੱਗਦਾ ਹੈ ਉਹ ਜਿਹੜਾ ਮੋਢਾ ਰੱਖੇਗਾ ਨਾ ਉਹ ਰੂਹ ਵਾਂਗੂ ਤੁੰਬੇ ਤੁੰਬੇ ਹੋ ਕੇ ਉੱਡ ਜਾਏਗਾ, ਤੇ ਜਿੰਨੇ ਗੋਲੇ ਚਲਾਉਣੇ ਨੇ ਮੈਨੂੰ ਓਨੇ ਸਰੀਰਾਂ ਦੀ ਲੋੜ ਆ। ਤੇ ਕਹਿੰਦਾ ਮੈਂ ਮਨ ਦੇ ਵਿੱਚ ਹੱਸਿਆ ਕਿ ਸ਼ਹੀਦੀ ਦੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਸ਼ਹੀਦ ਹੋਣਾ ਬੜਾ ਔਖਾ। ਹੁਣ ਇਹਨਾਂ ਦਾ ਤੋਪਚੀ ਕਹਿੰਦਾ ਹੋਣਾ ਕਿ ਮੋਢੇ ਦੇਣੇ ਨੇ, ਇੱਕ ਘੁਸਰ ਮੁਸਰ ਤਾਂ ਹੋ ਰਹੀ ਹੈ ਕਿ ਹੁਣ ਕੋਈ ਮੋਢਾ ਦੇਣ ਨੂੰ ਤਿਆਰ ਨਹੀਂ ਹੁੰਦਾ ਹੋਣਾ। ਪਰ ਕਹਿੰਦਾ ਜਦੋਂ ਮੈਂ ਤੁਰਦਾ ਤੁਰਦਾ ਕੋਲ ਗਿਆ ਡਿੱਗੀ ਹੋਈ ਤੋਪ ਦੇ, ਤੇ ਕਹਿੰਦਾ ਨਜ਼ਾਰਾ ਹੀ ਹੋਰ ਸੀ। ਕਹਿੰਦਾ ਉੱਥੇ ਲੜਾਈ ਇਸ ਗੱਲ ਤੋਂ ਹੋ ਰਹੀ ਸੀ, ਕੋਈ ਕਹਿ ਰਿਹਾ ਸੀ ਪਹਿਲਾਂ ਮੋਢਾ ਮੈਂ ਦੇਣਾ, ਦੂਜਾ ਕਹਿ ਰਿਹਾ ਸੀ ਪਹਿਲਾਂ ਮੋਢਾ ਮੈਂ ਦੇਣਾ। ਕਹਿੰਦਾ ਇੱਕ ਦੂਜੇ ਨੂੰ ਧੂ ਰਹੇ ਸਨ, ਖਿੱਚ ਰਹੇ ਸਨ, ਪਹਿਲਾਂ ਮੈਂ ਮੋਢਾ ਦੇਣਾ, ਦੂਜਾ ਮੈਂ ਮੋਢਾ ਦੇਣਾ। ਕਹਿੰਦਾ ਇੰਨੇ ਚਿਰ ਨੂੰ ਇਹਨਾਂ ਦੇ ਜਥੇਦਾਰ ਦਾ ਹੱਥ ਖੜਾ ਹੋਇਆ, ਕਹਿੰਦਾ ਚੁੱਪ ਕਰ ਜਾਓ। ਕਹਿੰਦਾ ਸਾਰੇ ਸ਼ਾਂਤ ਹੋ ਗਏ। ਕਹਿੰਦਾ ਤੁਹਾਡਾ ਜਥੇਦਾਰ ਕੌਣ ਹੈ? ਕਹਿੰਦਾ ਖਾਲਸਾ ਜੀ ਤੁਸੀਂ। ਫਿਰ ਕਹਿੰਦਾ ਪਹਿਲਾਂ ਮੋਢਾ ਮੈਂ ਦੇਣਾ, ਬਾਕੀ ਮੇਰੇ ਪਿੱਛੇ ਆ ਜਾਓ। ਇਹ ਹੁੰਦੇ ਕੌਮ ਦੇ ਲੀਡਰ, ਇਹ ਹੁੰਦੇ ਕੌਮ ਦੇ ਆਗੂ। ਕਹਿੰਦਾ ਮੈਂ ਵੇਖਿਆ ਇੱਕ ਜਥੇਦਾਰ ਦਾ ਸਰੀਰ ਉੱਡਿਆ, ਦੋ ਉੱਡੇ, ਤਿੰਨ ਉੱਡੇ, ਕਹਿੰਦੇ 13 ਸਿੱਖ ਮੇਰੇ ਸਾਹਮਣੇ ਉਸ ਤੋਪ ਦੇ ਗੋਲੇ ਦੇ ਨਾਲ ਉੱਡ ਗਿਆ, ਕਿਲੇ ਦੀ ਕੰਧ ਦੇ ਵਿੱਚ ਪਾੜ ਪੈ ਗਿਆ। ਅੰਦਰ ਅਕਾਲੀ ਫੂਲਾ ਸਿੰਘ ਆਪਣੇ ਜਥੇ ਦੇ ਨਾਲ ਦਾਖਲ ਹੋਇਆ, ਉਹਦੇ ਨਾਲ ਸਰਦਾਰ ਸ਼ਾਮ ਸਿੰਘ ਅਟਾਰੀ ਦਾਖਲ ਹੋਇਆ, ਉਹਦੇ ਨਾਲ ਕਰਨਲ ਮਹਾਂ ਸਿੰਘ ਸ਼ਾਮਲ ਹੋਇਆ ਤੇ ਸ਼ਹਿਜਾਦਾ ਖੜਕ ਸਿੰਘ ਦਾਖਲ ਹੋਇਆ। ਕਿਲੇ ਦੇ ਅੰਦਰ ਗਹਿ ਗੱਚ ਲੜਾਈ ਹੋਣੀ ਜਿਹੜੀ ਸੀ ਸ਼ੁਰੂ ਹੋ ਗਈ। ਇਸ ਲੜਾਈ ਦੇ ਵਿੱਚ ਲੜਦਿਆਂ ਲੜਦਿਆਂ ਅਕਾਲੀ ਫੂਲਾ ਸਿੰਘ ਮੁਜ਼ੱਫਰ ਖਾਨ ਦੇ ਬਿਲਕੁਲ ਨੇੜੇ ਚਲੇ ਗਏ, ਇਹਨਾਂ ਦੇ ਹੱਥ ਦੇ ਉੱਪਰ ਇੱਕ ਗਹਿਰਾ ਵਾਰ ਲੱਗਾ। ਪਰ ਇਹਨਾਂ ਨੇ ਅੱਗੋਂ ਐਸਾ ਵਾਰ ਕੀਤਾ ਕਿ ਮੁਜ਼ੱਫਰ ਖਾਨ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ। ਮੁਜ਼ੱਫਰ ਖਾਨ ਜ਼ਮੀਨ ਤੇ ਡਿੱਗ ਪਿਆ ਤੇ ਉਹਦਾ ਪੁੱਤਰ ਸ਼ਾਹ ਨਵਾਜ਼ ਖਾਨ ਉਹ ਵੀ ਬੜੀ ਬਹਾਦਰੀ ਦੇ ਨਾਲ ਲੜਦਾ ਅੱਗੇ ਆ ਰਿਹਾ ਸੀ। ਉਹਨੇ ਜਦੋਂ ਅਕਾਲੀ ਫੂਲਾ ਸਿੰਘ ਦੇ ਉੱਪਰ ਵਾਰ ਕਰਨ ਦਾ ਯਤਨ ਕੀਤਾ ਤੇ ਪਿੱਛੇ ਖੜੇ ਸ਼ਾਮ ਸਿੰਘ ਅਟਾਰੀ ਨੇ ਉਹਦੇ ਤੇ ਵਾਰ ਕੀਤਾ ਤੇ ਸ਼ਾਹ ਨਵਾਜ਼ ਖਾਨ ਦਾ ਸਿਰ ਵੀ ਜ਼ਮੀਨ ਤੇ ਸੁੱਟ ਦਿੱਤਾ। ਮੁਜ਼ੱਫਰ ਖਾਨ ਮਾਰਿਆ ਗਿਆ, ਸ਼ਾਹ ਨਵਾਜ਼ ਮਾਰਿਆ ਗਿਆ, ਔਰ ਇਸ ਜੰਗ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਕਾਲੀ ਫੂਲਾ ਸਿੰਘ ਨੇ ਤਲਵਾਰ ਕਿਵੇਂ ਦੀ ਚਲਾਈ ਹੋਵੇਗੀ, ਪਤਾ ਕਿਵੇਂ ਦੀ? ਉਹ ਤਲਵਾਰ ਇਵੇਂ ਦੀ ਚਲਾਈ ਕਿ ਬਾਬਾ ਪ੍ਰੇਮ ਸਿੰਘ ਆਪਣੀ ਕਿਤਾਬ ਦੇ ਵਿੱਚ ਉਸ ਸਮੇਂ ਦੇ ਸਰਕਾਰੀ ਸਬੂਤਾਂ ਦੇ ਹਵਾਲੇ ਨਾਲ ਲਿਖਦੇ ਨੇ ਕਿ ਸਾਰਾ ਦਿਨ ਤਲਵਾਰ ਚਲਾਉਂਦਿਆਂ ਚਲਾਉਂਦਿਆਂ ਅਕਾਲੀ ਫੂਲਾ ਸਿੰਘ ਦਾ ਹੱਥ ਇੰਨਾ ਸੁੱਜ ਗਿਆ ਕਿ ਸਾਰਾ ਦਿਨ ਗਰਮ ਪਾਣੀ ਦੀ ਟਕੋਰ ਕਰਨ ਤੋਂ ਬਾਅਦ ਕਿਰਪਾਨ ਦੇ ਮੁੱਠੇ ਦੇ ਵਿੱਚੋਂ ਹੱਥ ਕੱਢਿਆ ਗਿਆ। ਕਹਿੰਦਾ ਇੰਨੀ ਤਲਵਾਰ ਵਾਹੀ ਅਕਾਲੀ ਫੂਲਾ ਸਿੰਘ ਨੇ। ਮੁਲਤਾਨ ਦੀ ਫਤਿਹ ਹੋਈ ਤੇ ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਦੇ ਆਪ ਮਾਰਿਆ ਗਿਆ, ਉਹਦਾ ਪੁੱਤਰ ਮਾਰਿਆ ਗਿਆ, ਉਹਦੇ ਜਰਨੈਲ ਮਾਰੇ ਗਏ, ਉਹਦੇ ਦੋ ਪੁੱਤਰ ਜ਼ੁਲਫਕਾਰ ਖਾਨ ਤੇ ਸਰਬਲੰਦ ਖਾਨ,
ਉਹ ਦੋ ਸਿੱਖਾਂ ਦੇ ਹੱਥ ਆ ਗਏ। ਅਕਾਲੀ ਫੂਲਾ ਸਿੰਘ ਨੇ ਜਿਉਂਦੇ ਗ੍ਰਿਫਤਾਰ ਕਰਕੇ ਖੜਕ ਸਿੰਘ ਨੂੰ ਦੇ ਦਿੱਤੇ। ਖੜਕ ਸਿੰਘ ਨੇ ਦੋਵੇਂ ਲਾਹੌਰ ਦਰਬਾਰ ਭੇਜ ਦਿੱਤੇ ਤੇ ਨਾਲ ਇੱਕ ਚਿੱਠੀ ਲਿਖ ਕੇ ਭੇਜੀ ਕਿ ਇਸ ਜਿੱਤ ਦਾ ਸਿਹਰਾ ਅਕਾਲੀ ਫੂਲਾ ਸਿੰਘ ਦੇ ਸਿਰ ਜਾਂਦਾ ਹੈ। ਜਿਸ ਵੇਲੇ ਲਾਹੌਰ ਸ਼ਹਿਰ ਦੇ ਵਿੱਚ ਪਤਾ ਲੱਗਾ ਕਿ ਸਿੱਖਾਂ ਦੇ ਉਸ ਸਮੇਂ ਦੇ ਸਭ ਤੋਂ ਵੱਡੇ ਦੁਸ਼ਮਣ ਮੁਜ਼ੱਫਰ ਖਾਨ ਦੇ ਪੁੱਤਰ ਬੰਦੀ ਬਣਾ ਕੇ ਲਿਆਂਦੇ ਨੇ ਤੇ ਮੁਜ਼ੱਫਰ ਖਾਨ ਵੀ ਮਾਰਿਆ ਗਿਆ, ਸ਼ਾਹਨਵਾਜ਼ ਵੀ ਮਾਰਿਆ ਗਿਆ, ਸਰਫਰਾਜ਼ ਤੇ ਜ਼ੁਲਫ ਖਾਨ ਅੱਜ ਰਣਜੀਤ ਸਿੰਘ ਦੇ ਦਰਬਾਰ ਚ ਪੇਸ਼ ਕੀਤੇ ਜਾਣੇ ਨੇ, ਸਾਰਾ ਸ਼ਹਿਰ ਇਕੱਠਾ ਹੋ ਗਿਆ ਇਹ ਵੇਖਣ ਦੇ ਵਾਸਤੇ ਕਿ ਜਿਨ੍ਹਾਂ ਦੇ ਬਾਪ ਨੇ 400 ਸਿੱਖ ਨੂੰ ਪਹਿਲਾਂ ਕਤਲ ਕੀਤਾ ਤੇ ਮੁਲਤਾਨ ਦੀ ਜੰਗ ਦੇ ਵਿੱਚ 12,000 ਉਹਨਾਂ ਦੇ ਜਿਹੜੇ ਸੀਗੇ ਸਿਪਾਹੀ ਹਲਾਕ ਹੋਏ ਤੇ ਤਕਰੀਬਨ 2,000 ਤੋਂ ਵੱਧ ਸਿੰਘ ਸ਼ਹਾਦਤਾਂ ਪ੍ਰਾਪਤ ਕਰ ਗਏ ਸੀ। ਅਕਾਲੀ ਫੂਲਾ ਸਿੰਘ ਦੇ ਅਕਾਲੀ ਜਥੇ ਦੇ 38 ਸਿੰਘ ਉਸ ਦਿਨ ਇੱਕ ਦਿਨ ਚ ਸ਼ਹੀਦ ਹੋਏ ਸੀ। ਕਿ ਇੰਨੀ ਜ਼ਿਆਦਾ ਨੁਕਸਾਨ ਹੋਣ ਤੋਂ ਬਾਅਦ ਦੁਸ਼ਮਣ ਦੇ ਜਿਹੜੇ ਪੁੱਤਰ ਨੇ ਉਹ ਰਣਜੀਤ ਸਿੰਘ ਦੇ ਦਰਬਾਰ ਚ ਪੇਸ਼ ਕੀਤੇ ਜਾਣੇ, ਰਣਜੀਤ ਸਿੰਘ ਪਤਾ ਨੀ ਕਿਵੇਂ ਦੀ ਸਜ਼ਾ ਦੇਵੇਗਾ। ਸਾਰੇ ਲੋਕ ਇਕੱਠੇ ਹੋਏ, ਰਣਜੀਤ ਸਿੰਘ ਤਖ਼ਤ ਤੇ ਬੈਠਾ, ਉਹਦੇ ਦੋਹਾਂ ਪੁੱਤਰਾਂ ਨੂੰ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪੇਸ਼ ਕੀਤਾ ਗਿਆ ਦਰਬਾਰ ਦੇ ਵਿੱਚ। ਰਣਜੀਤ ਸਿੰਘ ਤਖ਼ਤ ਤੋਂ ਉੱਠਿਆ, ਜਾ ਕੇ ਦੋਵਾਂ ਨੂੰ ਗੱਲ ਨਾਲ ਲਾ ਕੇ ਕਹਿੰਦਾ, ਦੁਸ਼ਮਣੀ ਉਨਾ ਚਿਰ ਤੱਕ ਸੀ ਜਿੰਨਾ ਚਿਰ ਤੁਸੀਂ ਮੈਦਾਨੇ ਜੰਗ ਚ ਤੇਗ ਲੈ ਕੇ ਜੂਝਦੇ ਸੀ। ਦਰਬਾਰ ਦੇ ਵਿੱਚ ਆ ਗਏ ਹੋ, ਇਸ ਇਲਾਕੇ ਚ ਤੁਹਾਨੂੰ ਜਗੀਰ ਦੇ ਦਿੱਤੀ ਗਈ ਹੈ ਸਤਲੁਜ ਤੋਂ ਪਾਰ, ਜਾ ਕੇ ਆਪਣੇ ਪਰਿਵਾਰ ਪਾਲੋ, ਤੁਹਾਡੇ ਤੋਂ ਕੋਈ ਦੁਸ਼ਮਣੀ ਨਹੀਂ। ਇਵੇਂ ਦੱਸੀ ਰਣਜੀਤ ਸਿੰਘ, ਇਵੇਂ ਦੱਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਕਾਬਲ, ਉਹੀ ਕਾਬਲ ਜਿੱਥੋਂ ਕਦੀ ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ ਤੇ ਸਾਡੇ ਪੰਜਾਬ ਦੇ ਲੋਕਾਂ ਨੇ ਇੱਕ ਕਹਾਵਤ ਬਣਾ ਲਈ ਸੀ ਕਿ ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹੇ ਦਾ, ਸਭ ਕੁਝ ਲੁੱਟ ਕੇ ਲੈ ਜਾਂਦਾ ਸੀ। ਉਸੇ ਅਹਿਮਦ ਸ਼ਾਹ ਅਬਦਾਲੀ ਦਾ ਪੁੱਤਰਾ ਸ਼ਾਹ ਜ਼ਮਾਨ ਆਇਆ, ਲਾਹੌਰ ਦੇ ਸੰਮਣ ਬੁਰਜ ਦੇ ਵਿੱਚ ਬੈਠਾ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਦੇ ਜੀਵਨ ਨੂੰ ਪੜ੍ਹਨ ਦਾ ਯਤਨ ਤਾਂ ਕਰੀਏ। 10 ਸਾਲ ਦਾ ਸੀ ਜਦੋਂ ਆਪਣੇ ਬਾਪ ਦੇ ਨਾਲ ਪਹਿਲੀ ਵਾਰ ਮੈਦਾਨੇ ਜੰਗ ਦੇ ਵਿੱਚ ਲੜਨ ਦੇ ਵਾਸਤੇ ਚਲਾ ਗਿਆ ਸੀ। 12 ਸਾਲ ਦਾ ਸੀ ਜਦੋਂ ਜੰਗ ਦੇ ਵਿੱਚ ਬਾਪ ਬਿਮਾਰ ਹੋ ਗਿਆ ਤੇ ਜੰਗ ਦੀ ਅਗਵਾਈ ਕੀਤੀ ਸੀ। ਆ ਸਾਡੇ ਬੱਚੇ 20 ਸਾਲ ਦੇ ਹੋ ਜਾਂਦੇ ਨੇ, ਬਲੇਡ ਦੇ ਨਾਲ ਪੈਨਸਲ ਘੜਦੀ ਨਹੀਂ ਆਉਂਦੀ। ਉਹ 14.5 ਸਾਲ ਦਾ ਸੀ ਜਦੋਂ ਰਾਮਨਗਰ ਦੇ ਜੰਗਲ ਦੇ ਵਿੱਚ ਉਹਨੇ ਆਪਣੇ ਦੁਸ਼ਮਣ ਹਸ਼ਮਤ ਖਾਨ ਚੱਠੇ ਦਾ ਸਿਰ ਵੱਢ ਕੇ ਨੇਜੇ ਤੇ ਟਾਂਗੇ ਲਿਆਂਦਾ ਸੀ ਮਹਾਰਾਜਾ ਰਣਜੀਤ ਸਿੰਘ। ਤੇ ਉਹ 18 ਸਾਲ ਦਾ ਸੀ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਆਇਆ ਤੇ ਆਪਣੇ 20-25 ਚੋਣਵੇਂ ਸਾਥੀਆਂ ਨੂੰ ਲੈ ਕੇ ਲਾਹੌਰ ਦੇ ਸੰਮਣ ਬੁਰਜ ਦੇ ਥੱਲੇ ਹੋ ਕੇ ਦਾਗ ਕੇ ਆਪਣੀਆਂ ਤੋੜੇਦਾਰ ਬੰਦੂਕਾਂ ਤੇ ਉਹਨੇ ਉੱਚੀ ਆਵਾਜ਼ ਚ ਕਿਹਾ ਸੀ, ਉਹ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਿਆ, ਜੇ ਜ਼ੁਰਤਿਆ ਤੇ ਬਾਹਰ ਨਿਕਲ ਤੈਨੂੰ ਚੜ੍ਹ ਸਿੰਘ ਦਾ ਪੋਤਰਾ ਰਣਜੀਤ ਸਿੰਘ ਵੰਗਾਰਦਾ। ਉਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਸ਼ਾਹ ਜ਼ਮਾਨ ਜਿਉਂ ਇੱਥੋਂ ਵਾਪਸ ਗਿਆ, ਦੁਬਾਰਾ ਪੰਜਾਬ ਵੱਲ ਮੂੰਹ ਨਾ ਕੀਤਾ, ਉੱਥੇ ਗਿਆ ਕਾਬਲ। ਜਹਾਨ ਸ਼ਾਹ ਤੇ ਸ਼ਾਹ ਜ਼ਮਾਨ ਭਰਾਵਾਂ ਚ ਆਪਸ ਚ ਜੰਗ ਹੋਈ, ਇਹਨਾਂ ਦਾ ਸਾਰਾ ਰਾਜ ਦਾ ਖਲਾਰਾ ਪੈ ਗਿਆ। ਇਸੇ ਖਲਾਰੇ ਦੇ ਵਿੱਚੋਂ 3 ਭਰਾ ਫਤਿਹ ਖਾਨ, ਜ਼ਬਾਰ ਖਾਨ ਤੇ ਅਜ਼ੀਮ ਖਾਨ, ਅਜ਼ੀਮ ਖਾਨ ਕਾਬਲ ਦਾ ਗਵਰਨਰ ਸੀ, ਫਤਿਹ ਖਾਨ ਨੂੰ ਮਰਵਾ ਦਿੱਤਾ ਗਿਆ, ਜ਼ਬਾਰ ਖਾਨ ਨੂੰ ਕਸ਼ਮੀਰ ਦਾ ਗਵਰਨਰ ਬਣਾ ਦਿੱਤਾ ਗਿਆ। ਤੇ ਉਸ ਸਮੇਂ ਅਹਿਮਦ ਸ਼ਾਹ ਅਬਦਾਲੀ ਦੇ ਖਾਨਦਾਨ ਦੇ ਤੋਂ ਸ਼ਾਹ ਸੁਜਾ ਜਿਹੜਾ ਸੀਗਾ ਉਹ ਦੌੜ ਕੇ ਇਸ ਇਲਾਕੇ ਵੱਲ ਆ ਗਿਆ ਤੇ ਸ਼ਾਹ ਸੁਜਾ ਦੀ ਪਤਨੀ ਵਫਾ ਬੇਗਮ ਜਿਹੜੀ ਸੀ, ਉਹੀ ਅਹਿਮਦ ਸ਼ਾਹ ਅਬਦਾਲੀ ਜਿਹੜਾ ਕਹਿੰਦਾ ਸੀ ਕਿ ਸਿੱਖਾਂ ਵਰਗੀ ਕੌਮ ਨੂੰ ਖਤਮ ਕਰ ਦੇਣਾ ਹੈ ਕਿ ਲੋਕ ਕਿਆ ਕਰਨਗੇ ਕੋਈ ਸਿੱਖ ਹੁੰਦੇ ਸੀ, ਉਹਦੇ ਪਰਿਵਾਰ ਦੀ ਨੂੰਹ ਤੇ ਬੇਟੀ ਜਿਹੜੀ ਆ ਲਾਹੌਰ ਦਰਬਾਰ ਤੇ ਸ਼ਰਨ ਲੈਣ ਵਾਸਤੇ ਆਈਆਂ ਨੇ ਵਫਾ ਬੇਗਮ। ਤੇ ਵਫਾ ਬੇਗਮ ਫਕੀਰ ਅਜੀਜ਼ੂਦੀਨ ਨੂੰ ਮਿਲੀ ਤੇ ਉਹਦੇ ਰਾਹੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਚ ਬੇਨਤੀ ਕਰਦੀ ਆ, ਮੇਰੇ ਪਤੀ ਸ਼ਾਹ ਸੁਜਾ ਦੀ ਜਾਨ ਜਿਹੜੀ ਹੈ ਉਹ ਜਵਾਰ ਖਾਨ ਦੇ ਕੋਲੋਂ ਬਚਾ ਰਿਹਾ, ਮੈਂ ਤੁਹਾਨੂੰ ਕੋਹੇ ਨੂਰ ਹੀਰਾ ਦੇ ਦੇਵਾਂਗੇ। ਉਹੀ ਕੋਹੀ ਨੂਰ ਹੀਰਾ ਜਿਹੜਾ ਸ਼ੇਰੇ ਪੰਜਾਬ ਦੇ ਪੁੱਤਰ ਦਲੀਪ ਸਿੰਘ ਦੇ ਕੋਲੋਂ ਲੈ ਕੇ ਅੱਜ ਗੋਰਿਆਂ ਨੇ ਇੰਗਲੈਂਡ ਦੇ ਵਿੱਚ ਟੁਕੜੇ ਟੁਕੜੇ ਕਰਕੇ ਰੱਖਿਆ ਹੋਇਆ, ਜਿਹੜਾ ਅੱਜ ਇੰਗਲੈਂਡ ਦੀ ਮਹਾਰਾਣੀ ਦੇ ਤਾਜ ਦੇ ਵਿੱਚ ਹੈ, ਉਹੀ ਹੀਰਾ ਵਫਾ ਬੇਗਮ ਦੇ ਕੋਲ ਸੀ। ਤੇ ਵਫਾ ਬੇਗਮ ਕਹਿੰਦੀ ਹੈ ਕਿ ਹੀਰਾ ਤੁਹਾਡੂ ਭੇਟਾ ਕਰ ਦੇਵਾਂਗੀ, ਬਸ਼ਰਤੇ ਮੇਰੇ ਪਤੀ ਦੀ ਜਾਨ ਬਚਾ ਲਓ। ਅਕਾਲੀ ਫੂਲਾ ਸਿੰਘ, ਦੀਵਾਨ ਮੋਕਮ ਚੰਦ, ਖੜਕ ਸਿੰਘ, ਨੌ ਨਿਹਾਲ ਸਿੰਘ, ਸ਼ਾਮ ਸਿੰਘ ਅਟਾਰੀ, ਕਰਨਲ ਮੀਹਾ ਸਿੰਘ, ਹਰੀ ਸਿੰਘ ਨਲੂਆ, ਇਹ ਸਾਰੇ ਜਰਨੈਲਾਂ ਨੇ 3 ਪਾਸਿਆਂ ਤੋਂ ਭਿੰਬਰ ਤੋਂ ਇਲਾਵਾ ਖਾਨਗੜੀ ਤੇ ਟੰਗਾ ਮੁਲਾ ਇਹਨਾਂ ਵਾਲੇ ਪਾਸਿਓਂ ਇਹਨਾਂ ਨੇ ਸ਼੍ਰੀਨਗਰ ਦੇ ਉੱਪਰ ਹਮਲਾ ਕੀਤਾ
ਸ਼ੇਰਗੜੀ ਜਿਹੜੀ ਸੀ ਉਸ ਕਿਲੇ ਦੀ ਫਸੀਲ ਨੂੰ ਵੀ ਤੋੜਿਆ ਗਿਆ। ਅੰਦਰ ਅਕਾਲੀ ਫੁੱਲਾ ਸਿੰਘ ਦਾਖਲ ਹੋਏ, ਉੱਥੇ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ। ਇਤਿਹਾਸਕਾਰ ਕਹਿੰਦੇ ਨੇ ਕਿ 1200 ਤੋਂ ਵੱਧ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਜਿਹੜਾ ਜੰਮੂ ਕਸ਼ਮੀਰ ਦਾ ਇਲਾਕਾ ਸੀ ਉਹ ਵੀ ਸਿੱਖਾਂ ਦੇ ਹੱਥ ਦੇ ਵਿੱਚ ਆ ਗਿਆ ਤੇ ਸ਼ਾਹ ਸੁਜਾ ਨੂੰ ਉੱਥੋਂ ਰਿਹਾ ਕਰਕੇ ਲਾਹੌਰ ਉਸਦੀ ਪਤਨੀ ਦੇ ਹਵਾਲੇ ਕੀਤਾ ਗਿਆ ਤੇ ਉਸਦੀ ਪਤਨੀ ਨੇ ਫਿਰ ਕੋਹੇ ਨੂਰ ਹੀਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ। ਸੋ ਇਹ ਜੇਕਰ ਕੋਹੇ ਨੂਰ ਹੀਰਾ ਸਿੱਖਾਂ ਦੇ ਕੋਲ ਆਇਆ ਤੇ ਉਸ ਜਿੱਤ ਦੀ ਬਦੌਲਤ ਆਇਆ, ਜਿਹੜੀ ਜਿੱਤ ਦੇ ਵਿੱਚ ਅਕਾਲੀ ਫੂਲਾ ਸਿੰਘ ਦਾ ਬਹੁਤ ਵੱਡਾ ਯੋਗਦਾਨ ਸੀ। ਇਹ ਸਾਰੇ ਜਿਹੜੇ ਇਲਾਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਫਤਿਹ ਕੀਤੇ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਨਿਸ਼ਾਨ ਝੂਲ ਰਿਹਾ ਸੀ ਕਿ ਉਸ ਸਮੇਂ ਪਸ਼ਾਵਰ ਜਦੋਂ ਇੱਕ ਵਾਰੀ ਸਿੱਖਾਂ ਨੇ ਫਤਿਹ ਕੀਤਾ ਜਾ ਚੁੱਕਾ ਸੀ ਤੇ ਹੁਣ ਕਾਬਲ ਦਾ ਗਵਰਨਰ ਅਜ਼ੀਮ ਖਾਨ ਉਹ ਸੋਚਦਾ ਹੈ ਕਿ ਇਹ ਕਿਵੇਂ ਹੋ ਗਿਆ, ਥੋੜੀ ਜਿਹੀ ਗਿਣਤੀ ਦੇ ਵਿੱਚ ਸਿੱਖ, ਇਹਨਾਂ ਦੇ ਅੰਗਰੇਜ਼ ਵੀ ਵੈਰੀ, ਇਹਨਾਂ ਦੇ ਡੋਗਰੇ ਵੀ ਵੈਰੀ, ਅਸੀਂ ਮੁਸਲਮਾਨ ਤੇ ਮੁਸਲਮਾਨਾਂ ਦੀਆਂ 24 ਮੁਖੀਆਂ, ਇਹਨਾਂ ਦੇ ਵਿੱਚੋਂ ਅਲਕੋ ਜੀ ਜਿਹੜੇ ਨੇ ਤੇ ਸੱਦੋ ਜੀ ਉਹ ਅਫਗਾਨਿਸਤਾਨ ਤੋਂ ਥੋੜੇ ਪਾਰ ਵਾਲੇ ਪਾਸੇ ਨੇ, ਬਾਕੀ ਯੂਸਫ ਜੀ, ਬਰਕ ਜੀ, ਮੁਹੰਮਦ ਜੀ, ਸ਼ਫ ਜੀ, ਇਹ ਜਿੰਨੀਆਂ ਵੀ ਪਠਾਣਾ ਦੀਆਂ ਮੁਖੀਆਂ ਨੇ, ਇਸ ਤੋਂ ਇਲਾਵਾ ਜਿਹੜਾ ਖੱਟਕ ਪਰਿਵਾਰ ਹੈ ਪਠਾਣਾ ਦਾ ਇੱਕ ਬੜਾ ਵੱਡਾ ਕਬੀਲਾ ਹੈ, ਇਹ ਸਾਰੇ ਰਣਜੀਤ ਸਿੰਘ ਦੇ ਖਿਲਾਫ। ਉਹਨੇ ਸਾਰਿਆਂ ਨੂੰ ਸੁਨੇਹੇ ਭੇਜੇ, ਸਿੱਖ ਕਿੰਨੇ ਸੀ 9% ਤੇ ਬਾਕੀ ਸਾਰੇ ਦੂਜੇ, ਉਹਦੇ ਬਾਵਜੂਦ ਸਿੱਖ ਰਾਜ ਕਰ ਰਹੇ ਨੇ। ਪਿੱਛੇ ਜੇ ਨਾ ਮਹਾਤਮਾ ਮੂੰਹੋਂ ਨਿਕਲ ਗਿਆ ਮੋਹਨਦਾਸ ਕਰਮਚੰਦ ਗਾਂਧੀ, ਗਾਂਧੀ ਦੇ ਪੁੱਤਰ ਨੇ ਇੱਕ ਕਿਤਾਬ ਲਿਖੀ ਹੈ ਤੇ ਉਹ ਕਿਤਾਬ ਦੇ ਮੁੱਖ ਬੰਦ ਚ ਪਤਾ ਕੀ ਲਿਖਦਾ, ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਕਿ ਹਿੰਦੂ ਤੇ ਮੁਸਲਮਾਨ ਮਰੇ ਸੀ ਕਿ ਇੰਨੀ ਥੋੜੀ ਗਿਣਤੀ ਦੇ ਵਿੱਚ ਰਹਿਣ ਵਾਲੇ ਸਿੱਖ ਜਿਹੜੇ ਸੀ ਉਹ ਪੰਜਾਬ ਦੇ ਉੱਪਰ ਰਾਜ ਕਰ ਗਏ। ਅਜੇ ਵੀ ਉਹਨਾਂ ਨੂੰ ਈਰਖਾ, ਅਜੇ ਵੀ ਨਫ਼ਰਤ ਹੈ। ਉਹ ਕਿਤਾਬ ਨੂੰ ਇੱਥੋਂ ਸ਼ੁਰੂ ਕਰਦਾ, ਕਹਿੰਦਾ ਕਿ ਹਿੰਦੂ ਤੇ ਮੁਸਲਮਾਨ ਮਰੇ ਸੀ, ਇਹਨਾਂ ਦੇ ਕੋਲ ਕੋਈ ਤਾਕਤ ਨਹੀਂ ਸੀ ਕਿ ਇੰਨੀ ਘੱਟ ਸੰਖਿਆ ਵਾਲੇ ਸਿੱਖ ਰਾਜ ਕਰ ਗਏ। ਇਹੀ ਗੱਲ ਉਸ ਸਮੇਂ ਅਜ਼ੀਮ ਖਾਨ ਜਿਹੜਾ ਕਾਬਲ ਦਾ ਹਾਕਮ ਉਹ ਕਹਿੰਦਾ ਮੁਸਲਮਾਨੋ, ਸ਼ੇਰੇ ਪੰਜਾਬ ਦੇ ਕੋਲ ਸਿੱਖਾਂ ਦੀ ਗਿਣਤੀ ਕਿੰਨੀ ਕੁ ਹੈ ਤੇ ਜੇਕਰ ਅਸੀਂ ਸਾਰੇ ਪਠਾਨ ਜਹਾਦ ਦੇ ਨਾਮ ਦੇ ਉੱਪਰ ਇਕੱਠੇ ਹੋ ਜਾਈਏ ਅਸੀਂ ਕਿਉਂ ਨਹੀਂ ਸ਼ੇਰੇ ਪੰਜਾਬ ਨੂੰ ਹਰਾ ਸਕਦੇ। ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਹੋਰ ਘਟਨਾ ਵਾਪਰ ਗਈ, ਉਹਦੇ ਬਾਰੇ ਤੁਸੀਂ ਸੁਣਿਆ ਨਹੀਂ ਹੋਵੇਗਾ। ਸ਼ੇਰੇ ਪੰਜਾਬ ਦੀ ਆਪਣੇ ਇੱਕ ਜਰਨੈਲ ਦੇ ਨਾਲ ਅਣਬਣ ਹੋ ਗਈ, ਉਸਦਾ ਨਾਮ ਸੀ ਸਰਦਾਰ ਜੈ ਸਿੰਘ ਅਟਾਰੀ, ਅਟਾਰੀ ਵਾਲੇ ਪਰਿਵਾਰ ਦੇ ਵਿੱਚ। ਉਹ ਅਣਬਣ ਇੰਨੀ ਜ਼ਿਆਦਾ ਹੋ ਗਈ ਕਿ ਉਹ ਰਣਜੀਤ ਸਿੰਘ ਤੋਂ ਗੁੱਸੇ ਹੋ ਕੇ ਕਾਬਲ ਦੇ ਗਵਰਨਰ ਦੇ ਕੋਲ ਚਲਾ ਗਿਆ। ਕਾਬਲ ਦੇ ਗਵਰਨਰ ਦੇ ਕੋਲ ਜਾ ਕੇ ਉਹਨੇ ਬੜੇ ਬਹਾਦਰੀ ਦੇ ਨਾਲ ਕਾਬਲ ਦੇ ਗਵਰਨਰ ਦੇ ਵਾਸਤੇ ਲੜਾਈਆਂ ਲੜੀਆਂ ਤੇ ਜਿੱਤੀਆਂ ਸੀ। ਸਰਦਾਰ ਆਪਣੇ ਫੌਜੀ ਲੈ ਕੇ ਗਿਆ। ਹੁਣ ਜਦੋਂ ਅਜ਼ੀਮ ਖਾਨ ਨੇ ਇਹ ਗੱਲ ਕਹੀ ਕਿ ਰਣਜੀਤ ਸਿੰਘ ਦੇ ਇਲਾਕਿਆਂ ਤੇ ਕਬਜ਼ਾ ਕਰਨਾ ਹੈ, ਉਹਨੇ ਪਸ਼ਾਵਰ ਤੋਂ ਪਹਿਲਾਂ ਜਹਾਂਗੀਰੇ ਦਾ ਤੇ ਖੈਰਾਬਾਦ ਦਾ ਕਿਲਾ ਇਹਨਾਂ ਵੱਲ ਵਧਣਾ ਸ਼ੁਰੂ ਕੀਤਾ, ਇੱਥੇ ਆ ਕੇ ਉਸਨੇ ਫਿਰ ਜਹਾਦ ਦਾ ਝੰਡਾ ਫੇਰਿਆ। ਕਹਿੰਦਾ ਮੁਸਲਮਾਨੋ, ਰਣਜੀਤ ਸਿੰਘ ਦੇ ਕੋਲ ਕਿੰਨੀ ਕੁ ਗਿਣਤੀ, ਕਿੰਨੇ ਕੁ ਜਰਨੈਲ ਤੇ ਅਸੀਂ ਸਾਰੇ ਪਠਾਨ, ਅਸੀਂ ਸਦੀਆਂ ਤੋਂ ਲੜਨ ਵਾਲੇ ਲੋਕ ਤੇ ਰਾਜ ਰਣਜੀਤ ਸਿੰਘ ਕਰ ਰਿਹਾ। ਕਹਿੰਦਾ ਮੈਂ ਜਹਾਦ ਦੇ ਨਾਮ ਤੇ ਤੁਹਾਨੂੰ ਇਕੱਠਾ ਕਰਦਾ, ਤੁਸੀਂ ਹੈਰਾਨ ਹੋਵੋਗੇ ਕਿ ਪਹਿਲੇ 3 ਦਿਨਾਂ ਦੇ ਵਿੱਚ 25,000 ਨੌਜਵਾਨ ਹਥਿਆਰਬੰਦ ਹੋ ਕੇ ਆ ਗਏ। ਇਹ ਕੋਈ ਥੋੜੀ ਗਿਣਤੀ ਨਹੀਂ, 25,000 ਨੌਜਵਾਨ ਦਾ ਹਥਿਆਰਬੰਦ ਹੋ ਕੇ ਆ ਜਾਣਾ ਕਿ ਅਸੀਂ ਧਰਮ ਦੇ ਵਾਸਤੇ ਲੜਨ ਦੇ ਵਾਸਤੇ ਮਰਨ ਦੇ ਵਾਸਤੇ ਤਿਆਰ ਹੈ। 25,000 ਨੌਜਵਾਨ ਆ ਗਿਆ, ਉਹਦੀ ਆਪਣੀ ਫੌਜ, ਤੇ ਜਦੋਂ ਉਸਨੇ ਨਸ਼ਹਿਰੇ ਦੇ ਕਿਲੇ ਦੇ ਉੱਪਰ ਸੁਨੇਹਾ ਭੇਜਿਆ ਤਾਂ ਕਿਲੇਦਾਰ, ਬੇਸ਼ੱਕ ਰਣਜੀਤ ਸਿੰਘ ਦੇ ਵੱਲੋਂ ਬਿਠਾਇਆ ਗਿਆ ਸੀ ਉੱਥੇ ਜ਼ਾਰ ਮੁਹੰਮਦ ਖਾਨ, ਉਹ ਪਹਿਲਾਂ ਹੀ ਉਹਦੇ ਨਾਲ ਮਿਲਿਆ ਹੋਇਆ ਸੀ, ਉਹਨੇ ਰਣਜੀਤ ਸਿੰਘ ਨੂੰ ਚਿੱਠੀ ਲਿਖ ਦਿੱਤੀ ਕਿ ਮੈਂ ਕਿਲਾ ਖਾਲੀ ਕਰਕੇ ਜਾ ਰਿਹਾ ਕਿਉਂਕਿ ਮੈਂ ਕਾਬਲ ਦੀਆਂ ਫੌਜਾਂ ਦੇ ਖਿਲਾਫ ਲੜ ਨਹੀਂ ਸਕਦਾ। ਉਹ ਵੀ ਨਾਲ ਰਲ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਇਹ ਖਬਰ ਪਹੁੰਚੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸੇ ਵੇਲੇ ਆਪਣੇ ਜਰਨੈਲਾਂ ਦਾ ਇੱਕ ਦਸਤਾ ਪਹਿਲਾਂ ਭੇਜਿਆ ਜਿਹਦੇ ਵਿੱਚ ਕੰਵਰ ਖੜਕ ਸਿੰਘ ਤੇ ਹਰੀ ਸਿੰਘ ਨਲੂਆ, ਇਹ ਜਥਾ ਪਹਿਲਾਂ ਤੋਰ ਦਿੱਤਾ ਗਿਆ। ਜਦੋਂ ਇਹ ਜਥਾ ਗਿਆ ਉਦੋਂ ਤੱਕ ਅਟਕ ਦਰਿਆ ਦਾ ਪੁਲ ਸਲਾਮਤ ਸੀ, ਇਹਨਾਂ ਪੁਲ ਦੇ ਰਾਹੀਂ ਅਟਕ ਦਰਿਆ ਨੂੰ ਪਾਰ ਕੀਤਾ ਤੇ ਅਗਲੇ ਪਾਸੇ ਜਾ ਕੇ ਜਹਾਂਗੀਰਾ ਤੇ ਖੈਰਾਬਾਦ ਦੇ ਸਥਾਵਾਂ ਦੇ ਉੱਪਰ ਬੜੀ ਭਿਆਨਕ ਜੰਗ ਹੋਈ। ਹੁਣ ਉਸ ਜੰਗ ਦੇ ਵਿੱਚ ਘਟਨਾ ਵਾਪਰੀ ਕਿ ਬਹੁਤ ਸਾਰੇ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਆਪਣੇ ਆਪ ਨੂੰ ਬਹਾਦਰ ਦਸਾਉਣ ਦੇ ਵਾਸਤੇ ਇਹ ਜਿਹੜਾ ਖੱਟਕ ਪਰਿਵਾਰ ਦੇ ਜਿਹੜੇ ਪਠਾਨ ਸੀ ਉਹਨਾਂ ਪਠਾਣਾਂ ਦੇ ਨਾਲ ਜਿੱਥੇ ਅਜ਼ੀਮ ਖਾਨ ਦਾ ਪੁੱਤਰ ਜ਼ਮਾਨ ਖਾਨ ਤੇ ਸਮੁੰਦ ਖਾਨ ਤੇ
ਫਿਰੋਜ਼ ਖਾਨ, ਖੱਟਕ ਦਾ ਪੁੱਤਰ ਖਵਾਸ ਖਾਨ, ਇਹ ਸਾਰੇ ਸਿੱਖਾਂ ਦੇ ਖਿਲਾਫ ਬੜੀ ਵੱਡੀ ਫੌਜ ਨਾਲ ਲੜ ਰਹੇ ਸੀ। ਇਹਨਾਂ ਨੇ ਸਿੱਖਾਂ ਦੇ ਸਿਰ ਵੱਢੇ ਤੇ ਨੇਜਿਆਂ ਦੇ ਉੱਪਰ ਟਾਂਕੇ ਕਾਬਲ ਭੇਜ ਦਿੱਤੇ, ਉੱਥੋਂ ਦੇ ਪਠਾਣਾਂ ਨੂੰ ਦੱਸਣ ਦੇ ਵਾਸਤੇ ਕਿ ਅਸੀਂ ਰਣਜੀਤ ਸਿੰਘ ਦੀ ਫੌਜ ਨੂੰ ਕਾਬੂ ਕਰ ਲਿਆ। ਹੁਣ ਉਸੇ ਦਰਬਾਰ ਦੇ ਵਿੱਚ ਬੈਠਾ ਸੀ ਜੈ ਸਿੰਘ ਅਟਾਰੀ, ਜਿਹੜਾ ਰਣਜੀਤ ਸਿੰਘ ਤੋਂ ਗੁੱਸੇ ਹੋ ਕੇ ਗਿਆ ਸੀ। ਉਹ ਮੁਸਲਮਾਨਾਂ ਦੇ ਖਿਲਾਫ ਤੇ ਲੜ ਰਿਹਾ ਸੀ, ਪਰ ਜਦੋਂ ਆਪਣੇ ਭਰਾਵਾਂ ਦੇ ਕੱਟੇ ਸਿਰ ਵੇਖੇ ਤੇ ਮਨ ਦੇ ਅੰਦਰ ਉਸ ਭਾਵਨਾ ਨੇ ਜਨਮ ਲਿਆ ਕਿ ਹੁਣ ਮੈਂ ਆਪਣੇ ਭਰਾਵਾਂ ਨਾਲ ਲੜਨ ਵਾਸਤੇ ਜਾਵਾਂਗਾ। ਉਹ ਉਸੇ ਵੇਲੇ ਆਪਣੇ ਜਥੇ ਨੂੰ ਵੱਖਰਾ ਕਰਕੇ ਖੈਰਾਬਾਦ ਦੇ ਇਲਾਕੇ ਚ ਆ ਗਿਆ। ਇਧਰੋਂ ਅਕਾਲੀ ਫੂਲਾ ਸਿੰਘ, ਰਣਜੀਤ ਸਿੰਘ, ਇਹਨਾਂ ਤੋਂ ਇਲਾਵਾ ਦੇਸਾ ਸਿੰਘ ਮਜੀਠੀਆ, ਇਹਨਾਂ ਤੋਂ ਇਲਾਵਾ ਨਿਹਾਲ ਸਿੰਘ ਹੁਣੀ, ਉਹਨਾਂ ਤੋਂ ਇਲਾਵਾ ਕਪੂਰਥਲੇ ਵਾਲੇ ਫਤਿਹ ਸਿੰਘ, ਇਹ ਸਾਰੇ ਜਿਹੜੇ ਰਾਜੇ ਨੇ, ਬਾਦਸ਼ਾਹ, ਜਰਨੈਲ, ਜਥੇਦਾਰ, ਇਹ ਸਾਰੇ ਉਸ ਇਲਾਕੇ ਨੂੰ ਜਾ ਰਹੇ ਨੇ। ਜਦੋਂ ਅੱਗੇ ਗਏ ਤੇ ਪਠਾਣਾ ਨੇ ਅਟਕ ਦਾ ਜਿਹੜਾ ਪੁਲ ਸੀ ਉਹ ਤੋੜ ਦਿੱਤਾ। ਹੁਣ ਫੌਜਾਂ ਇੱਕ ਪਾਸੇ ਨੇ, ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ ਤੇ ਬਾਕੀ ਜਰਨੈਲ ਇੱਕ ਪਾਸੇ ਨੇ, ਦੂਜੇ ਪਾਸੇ ਦੂਸਰੇ ਪਾਸੇ ਕਰੀਏ ਸ਼ੁਰੂ ਜੀ। ਹਰੀ ਸਿੰਘ ਨਲੂਆ ਤੇ ਉਸ ਦੇ ਨਾਲ ਕੰਵਰ ਖੜਕ ਸਿੰਘ, ਇਹ ਸਾਰੇ ਦਰਿਆ ਅਟਕ ਨੂੰ ਪਾਰ ਕਰਕੇ ਖੈਰਾਬਾਦ ਤੇ ਜਹਾਂਗੀਰੇ ਦੇ ਇਲਾਕੇ ਚ ਪਹੁੰਚ ਚੁੱਕੇ ਨੇ। ਦੂਸਰੇ ਪਾਸੇ ਦਰਿਆ ਦੇ ਉਰਲੇ ਪਾਸੇ ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ, ਦੇਸਾ ਸਿੰਘ ਮਜੀਠੀਆ, ਇਹਨਾਂ ਤੋਂ ਇਲਾਵਾ ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ ਤੇ ਫਤਿਹ ਸਿੰਘ ਆਲੂ ਵਾਲੀਆ, ਇਹ ਸਾਰੇ ਅਟਕ ਦਰਿਆ ਦੇ ਇਸ ਪਾਸੇ ਨੇ। ਉਸ ਸਮੇਂ ਪਠਾਣਾ ਨੇ ਅਟਕ ਦਰਿਆ ਦਾ ਜਿਹੜਾ ਪੁੱਲ ਆ ਉਹ ਤੋੜ ਦਿੱਤਾ ਸੀ। ਅਟਕ ਦਰਿਆ ਦੇ ਕੰਢੇ ਦੇ ਉੱਪਰ ਹੁਣ ਖਾਲਸਾਈ ਫੌਜਾਂ ਵਿਚਾਰ ਕਰ ਰਹੀਆਂ ਨੇ ਕਿ ਉਧਰ ਦੇ ਸੂਹੀਏ ਨੇ ਖਬਰ ਦਿੱਤੀ ਹੈ ਕਿ ਸਿੱਖਾਂ ਦਾ ਕਤਲੇਆਮ ਹੋ ਰਿਹਾ, ਜਿਹੜਾ ਸਿੱਖ ਜਥਾ ਭੇਜਿਆ ਸੀ ਉਹ ਪਠਾਣਾ ਨੇ ਘੇਰ ਲਿਆ, ਬਹੁਤ ਸਾਰੇ ਸਿੱਖ ਜਿਹੜੇ ਨੇ ਉਹ ਸ਼ਹਾਦਤਾਂ ਪ੍ਰਾਪਤ ਕਰ ਗਏ ਨੇ ਤੇ ਹੁਣ ਸਾਡੀ ਫੌਜ ਨੂੰ ਪਾਰ ਜਾਣਾ ਚਾਹੀਦਾ, ਪਰ ਪੁੱਲ ਜਿਹੜਾ ਤੋੜਿਆ ਜਾ ਚੁੱਕਾ ਸੀ। ਉਸ ਪੁੱਲ ਦੇ ਕੋਲ ਖੜ ਕੇ ਅਕਾਲੀ ਫੂਲਾ ਸਿੰਘ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਅਰਦਾਸ ਕੀਤੀ ਤੇ ਸ਼ਬਦ ਵਰਤੇ ਕਿ ਅਟਕ ਉਹਨਾਂ ਨੂੰ ਅਟਕਾ ਸਕਦਾ ਜਿਨ੍ਹਾਂ ਦੇ ਮਨ ਦੇ ਵਿੱਚ ਅਟਕ ਹੈ, ਤੇ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਅਟਕ ਨਹੀਂ, ਜਿਨ੍ਹਾਂ ਨੇ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰ ਦਿੱਤਾ ਉਹਨਾਂ ਨੂੰ ਅਟਕ ਨਹੀਂ ਅਟਕਾ ਸਕਦਾ। ਇਹ ਗੱਲ ਕਹਿਣ ਦੀ ਦੇਰ ਸੀ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਉਹਦੇ ਬਾਕੀ ਜਰਨੈਲਾਂ ਨੇ ਆਪਣੇ ਘੋੜੇ ਅਟਕ ਦਰਿਆ ਦੇ ਵਿੱਚ ਠੇਲ ਦਿੱਤੇ। ਬੇਸ਼ੱਕ ਇਸ ਦੇ ਦੌਰਾਨ ਇੱਕ ਬੜਾ ਚੰਗਾ ਜਰਨੈਲ ਜਿਹੜਾ ਸੀ ਤਾਂ ਮੁਸਲਮਾਨ ਇਮਾਨ ਹਿੰਦੁਸਤਾਨੀ ਉਹ ਰੁੜ ਗਿਆ, ਪਰ ਬਾਕੀ ਸਾਰੀ ਫੌਜ ਨੇ ਜਿਹੜੇ ਸੀਗੇ ਉਹ ਦਰਿਆ ਨੂੰ ਪਾਰ ਕਰਕੇ ਦੂਜੇ ਪਾਸੇ ਪਹੁੰਚ ਗਏ। ਇਹ ਸਾਰੇ ਉੱਥੇ ਪਹੁੰਚੇ ਤੇ ਜਿਹੜਾ ਪਠਾਣਾ ਦਾ ਦਲ ਪਹਿਲਾਂ ਅਕਾਲੀ ਫੂਲਾ ਸਿੰਘ ਹੁਣਾਂ ਦੇ ਦਲ ਨਾਲ ਲੜ ਰਿਹਾ ਸੀ ਉਹ ਤੇ ਚਲਾ ਗਿਆ। ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਖੈਰਾਬਾਦ ਤੇ ਜਹਾਂਗੀਰਾ ਜਿਹੜਾ ਸੀ ਉਹ ਸਿੱਖਾਂ ਦੇ ਹੱਥਾਂ ਦੇ ਵਿੱਚ ਆ ਗਏ, ਤੇ ਇਹਦੇ ਨਾਲ ਇਹ ਖਬਰ ਵੀ ਪਹੁੰਚ ਗਈ ਕਿ ਅਜ਼ੀਮ ਖਾਨ ਜਿਹੜਾ ਉਹ ਬਹੁਤ ਵੱਡੇ ਲਸ਼ਕਰ ਨੂੰ ਲੈ ਕੇ ਨਸ਼ਹਿਰੇ ਵੱਲ ਆ ਰਿਹਾ। ਜਦੋਂ ਇਹ ਖਬਰ ਪਹੁੰਚੀ ਤੇ ਉਸ ਰਾਤ ਸਾਰੇ ਸਿੱਖ ਬੈਠੇ ਨੇ, ਇਹਨਾਂ ਆਪਸ ਵਿੱਚ ਗੁਰਮਤਾ ਕਰਨਾ ਸੀ, ਤੇ ਇਸੇ ਦੌਰਾਨ ਅਕਾਲੀ ਫੂਲਾ ਸਿੰਘ ਦੇ ਸ਼ਮਿਆਨੇ ਦੇ ਵਿੱਚ ਜੈ ਸਿੰਘ ਅਟਾਰੀ ਵਾਲਾ ਆਇਆ, ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਗੁੱਸੇ ਹੋ ਕੇ ਉਹ ਕਾਬਲ ਦੇ ਗਵਰਨਰ ਦੇ ਕੋਲ ਚਲਾ ਗਿਆ ਸੀ। ਜੈ ਸਿੰਘ ਅਟਾਰੀ ਵਾਲਾ ਆ ਕੇ ਅਕਾਲੀ ਫੂਲਾ ਸਿੰਘ ਨੂੰ ਕਹਿੰਦਾ, ਅਕਾਲੀ ਜੀ, ਮੈਨੂੰ ਇੰਨਾ ਪਤਾ ਹੈ ਕਿ ਰਣਜੀਤ ਸਿੰਘ ਦੁਨੀਆਂ ਤੇ ਹਰ ਬੰਦੇ ਦੀ ਮੋੜ ਸਕਦਾ ਹੈ ਪਰ ਤੁਹਾਡੀ ਨਹੀਂ ਮੋੜ ਸਕਦਾ, ਤੇ ਮੈਂ ਬਹੁਤ ਵੱਡਾ ਗੁਨਾਹ ਕੀਤਾ ਹੈ ਕਿ ਮੈਂ ਸ਼ੇਰੇ ਪੰਜਾਬ ਨੂੰ ਛੱਡ ਕੇ ਅਜ਼ੀਮ ਖਾਨ ਦੀ ਨੌਕਰੀ ਚਲਾ ਗਿਆ ਸੀ। ਇਸ ਕਰਕੇ ਜੇਕਰ ਸ਼ੇਰੇ ਪੰਜਾਬ ਦੇ ਕੋਲੋਂ ਮੇਰੇ ਗੁਨਾਹਾਂ ਦੀ ਮਾਫੀ ਦਵਾ ਸਕਦੇ ਹੋ ਤੁਸੀਂ ਦਵਾ ਸਕਦੇ ਹੋ। ਅਕਾਲੀ ਫੂਲਾ ਸਿੰਘ ਨੇ ਗੱਲ ਦੇ ਨਾਲ ਲਾਇਆ ਤੇ ਪਤਾ ਕੀ ਗੱਲ ਕਹੀ, ਕਹਿੰਦਾ, ਸਰਦਾਰ ਜੈ ਸਿੰਘ, ਗੁਨਾਹ ਗੁਰੂ ਦੇ ਅੱਗੇ ਕਬੂਲ ਕਰੀਦੇ ਆ,
ਬੰਦੇ ਦੇ ਅੱਗੇ ਨਹੀਂ, ਤੂੰ ਗੁਰੂ ਦੇ ਅੱਗੇ ਗੁਨਾਹ ਕਬੂਲ ਕਰ, ਰਣਜੀਤ ਸਿੰਘ ਦੇ ਕੋਲ ਤੈਨੂੰ ਮੈਂ ਲੈ ਕੇ ਜਾਣਾ। ਉਸੇ ਸ਼ਾਮ ਹੀ ਰਣਜੀਤ ਸਿੰਘ ਨੂੰ ਜੈ ਸਿੰਘ ਅਟਾਰੀ ਦੇ ਨਾਲ ਮਿਲਾਇਆ ਗਿਆ, ਦੋਹਾਂ ਦੀ ਆਪਸ ਵਿੱਚ ਸੁਲਾਹ ਸਫਾਈ ਅਕਾਲੀ ਫੂਲਾ ਸਿੰਘ ਨੇ ਕਰਾਈ। ਸਵੇਰੇ ਇੱਕ ਚੇਤ 14 ਮਾਰਚ 1823 ਦਿਨ ਚੜਿਆ, ਅੰਮ੍ਰਿਤ ਵੇਲੇ ਗੁਰੂ ਪਾਤਸ਼ਾਹ ਦਾ ਨਿਤਨੇਮ ਕਰਨ ਉਪਰੰਤ ਹੁਕਮਨਾਮਾ ਲੈਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ, ਗੁਰਮਤਾ ਕੀਤਾ ਗਿਆ ਕਿ ਅੱਜ ਜਿਹੜਾ ਸਿੱਧਾ ਹਮਲਾ ਕੀਤਾ ਜਾਵੇਗਾ। ਤੇ ਹਮਲਾ ਅੱਜ ਇਸ ਕਰਕੇ ਕੀਤਾ ਜਾਵੇਗਾ ਕਿ ਜਦੋਂ ਤੱਕ ਅਜ਼ੀਮ ਖਾਨ, ਖਵਾਸ ਖਾਨ, ਫਿਰੋਜ਼ ਖਾਨ, ਜਮਾਨ ਖਾਨ ਤੇ ਸਮੁੰਦ ਖਾਨ ਨੇ ਪਹੁੰਚਣਾ, ਉਹਦੇ ਤੋਂ ਪਹਿਲਾਂ ਅਸੀਂ ਇਸ ਪਿਸ਼ਾਵਰ ਤੇ ਦੁਸ਼ਹਿਰੇ ਦੇ ਇਲਾਕੇ ਨੂੰ ਫਤਿਹ ਕਰ ਲੈਣਾ। ਜਹਾਂਗੀਰਾ ਤੇ ਖੈਰਾਬਾਦ ਪਹਿਲਾਂ ਜਿੱਤੇ ਜਾ ਚੁੱਕੇ ਸੀ, ਇਹ ਕੇਵਲ ਨਸ਼ਹਿਰਾ ਰਹਿੰਦਾ ਸੀ, ਇਹਨੂੰ ਅਸੀਂ ਅੱਜ ਫਤਿਹ ਕਰਨਾ। ਇਹਦੇ ਵਾਸਤੇ ਜਥਿਆਂ ਦੀ ਵੰਡ ਕੀਤੀ ਗਈ। ਲਹਿੰਦਾ ਪਾਸਾ ਸਭ ਤੋਂ ਔਖਾ ਸੀ, ਪਹਾੜੀ ਤੋਪਾ ਸੀ, ਉਹ ਪਹਾੜੀ ਦੇ ਉੱਪਰ ਗੋਲੇ ਵਰਸਾ ਰਹੀਆਂ ਸੀ, ਉਹਦੀ ਜ਼ਿੰਮੇਵਾਰੀ ਅਕਾਲੀ ਫੂਲਾ ਸਿੰਘ ਨੇ ਲਈ। ਜਿਹੜਾ ਚੜ੍ਹਦਾ ਪਾਸਾ ਉਹ ਸਰਦਾਰ ਦੇਸਾ ਸਿੰਘ ਮਜੀਠੀਆ ਤੇ ਸਰਦਾਰ ਫਤਿਹ ਸਿੰਘ ਆਲੂ ਵਾਲੀਆ, ਉਹਨਾਂ ਨੇ ਇਹ ਜ਼ਿੰਮੇਵਾਰੀ ਲਈ। ਤੇ ਵਿਚਕਾਰ ਬਿਲਚੁਗਲ ਜਾ ਕੇ ਦੁਸ਼ਮਣ ਦੀ ਛਾਤੀ ਚ ਸਿੱਧਾ ਵੱਜਣਾ, ਇਹਦੇ ਵਾਸਤੇ ਮਿਸਟਰ ਅਲਾਰਡ, ਹਰੀ ਸਿੰਘ ਲਰੂਆ ਤੇ ਖੜਕ ਸਿੰਘ, ਇਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਵੱਖਰੀ ਫੌਜ ਲੈ ਕੇ ਇੱਕ ਪਹਾੜੀ ਦੇ ਉੱਪਰ ਖੜਾ ਹੈ ਕਿ ਜਿੱਧਰ ਵੀ ਕੋਈ ਪਾਸਾ ਕਮਜ਼ੋਰ ਹੋਵੇਗਾ ਮੈਂ ਉਸ ਪਾਸੇ ਫੌਜ ਲੈ ਕੇ ਪਹੁੰਚਾਂਗਾ। ਜਦੋਂ ਇਹ ਸਾਰੀਆਂ ਤਿਆਰੀਆਂ ਹੋ ਚੁੱਕੀਆਂ, ਵਿਚਕਾਰ ਛੋਟਾ ਜਿਹਾ ਦਰਿਆ ਸੀ ਜਿਹਨੂੰ ਲੰਡਾ ਦਰਿਆ ਕਿਹਾ ਜਾਂਦਾ, ਉਹਨੂੰ ਪਾਰ ਕਰਕੇ ਉਸ ਮੈਦਾਨੇ ਜੰਗ ਚ ਜੂਝਣਾ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਘੋੜੇ ਦੇ ਉੱਪਰ ਸਵਾਰ ਹੋ ਕੇ ਖੜਾ, ਫੌਜਾਂ ਦੇ ਜਥੇ ਜਿਨ੍ਹਾਂ ਲੜਨ ਦੇ ਵਾਸਤੇ ਜਾਣਾ ਹੈ ਉਹ ਸਾਰੇ ਸ਼ੇਰੇ ਪੰਜਾਬ ਨੂੰ ਫਤਿਹ ਬੁਲਾ ਕੇ ਮੈਦਾਨੇ ਜੰਗ ਤੁਰ ਰਹੇ ਨੇ। ਜਦੋਂ ਦੇਸਾ ਸਿੰਘ ਮਜੀਠੀਏ ਦਾ ਜਥਾ ਲੰਘ ਰਿਹਾ ਸੀ ਤੇ ਉਸੇ ਵੇਲੇ ਸੁਹੀਏ ਨੇ ਆ ਕੇ ਖਬਰ ਦਿੱਤੀ, ਖਾਲਸਾ ਜੀ, ਅਜ਼ੀਮ ਖਾਨ ਆਪਣੀਆਂ 4,000 ਤੋਪਾਂ, ਰੈਕਲਿਆਂ, ਜ਼ੰਬੂਰਿਆਂ ਤੇ ਆਪਣੀਆਂ 25,000 ਫੌਜਾਂ ਦੇ ਨਾਲ ਮੈਦਾਨੇ ਜੰਗ ਤੋਂ ਸਿਰਫ 3 ਕੋਹ ਦੂਰ ਰਹਿ ਗਿਆ, ਤੇ ਜੇ ਉਹ ਪਹੁੰਚ ਗਿਆ ਤੇ ਅੱਜ ਸਾਡੇ ਕੋਲ ਲੜਨ ਦੇ ਵਾਸਤੇ ਤੋਪਾਂ ਨਹੀਂ। ਅੱਜ ਅਸੀਂ ਘੋੜ ਸਵਾਰਾਂ ਦੇ ਨਾਲ, ਅੱਜ ਅਸੀਂ ਤਲਵਾਰਾਂ ਦੇ ਨਾਲ, ਬੰਦੂਕਾਂ ਦੇ ਨਾਲ ਤੋਪਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਇਸ ਕਰਕੇ ਜੰਗ ਕੱਲ ਹੋਵੇਗੀ। ਜਦੋਂ ਅਕਾਲੀ ਫੂਲਾ ਸਿੰਘ ਨੇ ਇਹ ਗੱਲ ਸੁਣੀ ਤਾਂ ਉਸੇ ਵੇਲੇ ਰਣਜੀਤ ਸਿੰਘ ਦੇ ਸਾਹਮਣੇ ਆ ਕੇ ਖਲੋ ਗਿਆ। ਕਹਿੰਦਾ, ਰਣਜੀਤ ਸਿੰਘ ਤੂੰ ਰਾਜਾ ਹੈ, ਤੇਰੀ ਨੀਤੀ ਹੋ ਸਕਦੀ ਹੈ, ਤੂੰ ਫੈਸਲੇ ਬਦਲ ਸਕਦਾ ਹੈ, ਪਰ ਮੈਂ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਹਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਹੁਕਮ ਲੈਣ ਤੋਂ ਬਾਅਦ ਜਿਹੜਾ ਗੁਰਮਤਾ ਕੀਤਾ ਗਿਆ ਕਿ ਹਮਲਾ ਅੱਜ ਕੀਤਾ ਜਾਵੇਗਾ, ਉਸ ਗੁਰਮਤਾ ਤੇ ਉਸ ਪ੍ਰਣ ਨੂੰ ਕਾਇਮ ਰੱਖਣ ਦੇ ਵਾਸਤੇ ਬੇਸ਼ੱਕ ਜਿੱਤ ਹੋਵੇ ਨਾ ਹੋਵੇ ਪਰ ਸ਼ਹਾਦਤਾਂ ਦੇ ਕੇ ਗੁਰਮਤੇ ਦੀ ਮਰਿਆਦਾ ਨੂੰ ਕਾਇਮ ਰੱਖਣਾ। ਇਸ ਕਰਕੇ ਅਸੀਂ ਮੈਦਾਨੇ ਜੰਗ ਚ ਜੂਝਣ ਵਾਸਤੇ ਜਾ ਰਹੇ ਹਾਂ, ਤੂੰ ਆਉਣਾ ਜਾਂ ਨਾ ਆਉਣਾ ਤੇਰੀ ਮਰਜ਼ੀ। ਅਕਾਲੀ ਫੂਲਾ ਸਿੰਘ ਨੇ ਆਪਣੇ ਜਥੇ ਦੇ ਨਾਲ ਦਰਿਆ ਪਾਰ ਕੀਤਾ। ਇੱਕ ਪਾਸੇ ਲਹਿੰਦੇ ਪਾਸੇ ਖੜੇ ਨੇ ਫਤਿਹ ਸਿੰਘ ਆਲੂ ਵਾਲੀਆ, ਵਿਚਕਾਰ ਖੜੇ ਨੇ ਹਰੀ ਸਿੰਘ ਲਰੂਆ ਤੇ ਇਸ ਜਥੇ ਨੇ ਦਰਿਆ ਪਾਰ ਕੀਤਾ। 3,000 ਦਾ ਕੋਈ ਜਥਾ, 1200 ਘੋੜਸਵਾਰ, 1800 ਪੈਦਲ ਅਕਾਲੀ ਫੂਲਾ ਸਿੰਘ ਜਥੇ ਦੀ ਆਪ ਕਮਾਂਡ ਕਰ ਰਹੇ ਨੇ ਔਰ ਇਹਨਾਂ ਨੇ ਸਿੱਧੇ ਮੱਥੇ ਜਿਸ ਤਰ੍ਹਾਂ ਜੂਝਦੇ ਹੁੰਦੇ ਸੀ, ਜਿਸ ਤਰ੍ਹਾਂ ਮੈਂ ਪਹਿਲਾਂ ਇਹਨਾਂ ਦੀ ਜੰਗ ਦੀ ਨੀਤੀ ਦੱਸੀ ਹੈ ਕਿ ਸਭ ਤੋਂ ਅਗਲੀ ਪਾਲ 'ਚ ਜਾ ਕੇ ਜੂਝਣਾ, ਉਸੇ ਤਰ੍ਹਾਂ ਦੇ ਨਾਲ ਜੂਝਣਾ ਸ਼ੁਰੂ ਕਰ ਦਿੱਤਾ। ਪਰ ਅੱਜ ਇਹ ਕਿਲ੍ਹਾ ਨਹੀਂ ਸੀ, ਇਹ ਖੁੱਲ੍ਹਾ ਇਲਾਕਾ ਸੀ ਤੇ ਉੱਚੀਆਂ ਪਹਾੜੀਆਂ ਦੇ ਉੱਪਰ ਪਠਾਣਾਂ ਦੀਆਂ, ਬਰਕਜ਼ਈਆਂ ਦੀਆਂ ਤੇ ਖੱਟਕ ਪਰਿਵਾਰ ਦੀਆਂ ਤੋਪਾਂ ਲੱਗੀਆਂ ਹੋਈਆਂ ਸੀ। ਉਹਨਾਂ ਨੇ ਗੋਲੀਆਂ ਵਰਸਾਉਣੀਆਂ ਸ਼ੁਰੂ ਕਰ ਦਿੱਤੀਆਂ, ਸਿੰਘਾਂ ਦੀਆਂ ਸ਼ਹਾਦਤਾਂ ਕਾਫੀ ਹੋਈਆਂ। ਜਦੋਂ ਸ਼ਹਾਦਤਾਂ ਹੁੰਦੀਆਂ ਤੇ ਸਿੰਘਾਂ ਨੂੰ ਡਿੱਗਦੇ ਵੇਖਿਆ ਤੇ ਹੁਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲੋਂ ਬਰਦਾਸ਼ਤ ਨਾ ਹੋਇਆ ਕਿ ਮੇਰਾ ਇੱਕ ਜਥਾ ਮੈਦਾਨੇ ਜੰਗ ਚ ਸ਼ਹੀਦ ਹੋ ਰਿਹਾ ਹੋਵੇ ਤੇ ਮੈਂ ਪਾਰ ਖੜਾ। ਉਹਨੇ ਉਸੇ ਵੇਲੇ ਹਰੀ ਸਿੰਘ ਲਲੂਆ ਨੂੰ ਤੇ ਅਲਾਰਡ ਨੂੰ ਕਹਿ ਦਿੱਤਾ ਕਿ ਜਦੋਂ ਬੰਤੂਰਾ ਤੋਪਾ ਲੈ ਕੇ ਆਵੇਗਾ ਉਦੋਂ ਵੇਖੀ ਜਾਵੇਗੀ, ਪਰ ਹੁਣ ਅਕਾਲੀ ਜੀ ਦੇ ਨਾਲ ਸਾਨੂੰ ਮੈਦਾਨੇ ਜੰਗ ਚ ਜੂਝਣ ਵਾਸਤੇ ਜਾਣਾ ਚਾਹੀਦਾ। ਬਾਕੀ ਜਥੇ ਵੀ ਲੰਡੇ ਦਰਿਆ ਨੂੰ ਪਾਰ ਕਰਕੇ ਅਕਾਲੀ ਫੂਲਾ ਸਿੰਘ ਦੇ ਨਾਲ ਪਹੁੰਚੇ। ਅਕਾਲੀ ਫੂਲਾ ਸਿੰਘ ਨੇ ਉੱਥੇ ਬੜੀ ਗਹਿ ਗੱਚ ਲੜਾਈ ਲੜੀ। ਇਸ ਲੜਾਈ ਦੇ ਵਿੱਚ ਕਹਿੰਦੇ ਨੇ ਕਿ ਸ਼ਾਇਦ ਇਹ ਲੜਾਈ ਨਾ ਜਿੱਤੀ ਜਾਂਦੀ ਜੇ ਮੌਕੇ ਦੇ ਉੱਪਰ ਇੱਕ ਤਕਨੀਕ ਨਾ ਵਰਤੀ ਜਾਂਦੀ। ਅਕਾਲੀ ਫੂਲਾ ਸਿੰਘ ਜਦੋਂ ਦੁਸ਼ਮਣ ਦੀਆਂ ਬਿਲਕੁਲ ਸਾਹਮਣੀਆਂ ਪਲਾਂ 'ਚ ਪਹੁੰਚ ਗਏ ਤੇ ਅਗਲੇ ਪਾਸਿਓਂ ਗੋਲਾਬਾਰੀ ਬੜੀ ਹੋ ਰਹੀ ਸੀ ਤੇ ਅਕਾਲੀ ਫੂਲਾ ਸਿੰਘ ਨੇ ਆਪਣੇ ਜਥੇ ਦੇ ਸਿੰਘਾਂ ਨੂੰ ਕਿਹਾ ਕਿ ਸਾਰੇ ਘੋੜਸਵਾਰ ਸਿੰਘ ਜਿਹੜੇ ਨੇ ਉਹ ਘੋੜਿਆਂ ਤੋਂ ਉਤਰ ਕੇ ਮੈਦਾਨੇ ਜੰਗ 'ਚ ਜੂਝਣਾ ਸ਼ੁਰੂ ਕਰੋ ਤੇ ਘੋੜੇ ਦੁਸ਼ਮਣ ਵੱਲ ਖੁੱਲ੍ਹੇ ਛੱਡ ਦਿਓ। ਦੁਸ਼ਮਣ ਵੱਲ ਘੋੜੇ ਖੁੱਲ੍ਹੇ ਛੱਡ ਦਿੱਤੇ, ਦੁਸ਼ਮਣ 'ਚ ਭੱਜ ਦੌੜ ਮੱਚ ਗਈ।
ਉਧਰੋਂ ਆਪਣੇ ਜਿਹੜੇ ਜਥੇ ਸੀ ਹਰੀ ਸਿੰਘ ਨਲੂਆ ਪਹੁੰਚ ਗਿਆ, ਦੇਸਾ ਸਿੰਘ ਮਜੀਠੀਆ ਪਹੁੰਚ ਗਿਆ, ਉੱਥੇ ਗਹਿ ਗੱਚ ਲੜਾਈ ਸ਼ੁਰੂ ਹੋਣੀ ਸ਼ੁਰੂ ਹੋ ਗਈ। ਔਰ ਇਸੇ ਲੜਾਈ ਦੇ ਦੌਰਾਨ ਕਰਨਲ ਮੀਆਂ ਸਿੰਘ ਅਕਾਲੀ ਫੂਲਾ ਸਿੰਘ ਦੇ ਬਹੁਤ ਨੇੜੇ ਆ ਚੁੱਕਾ ਸੀ ਕਿ ਇੱਕ ਗੋਲੀ ਆ ਕੇ ਅਕਾਲੀ ਫੂਲਾ ਸਿੰਘ ਦੇ ਖੱਬੇ ਗੋਡੇ ਦੇ ਵਿੱਚੋਂ ਲੰਘ ਕੇ ਘੋੜੇ ਦੇ ਵਿੱਚੋਂ ਲੰਘ ਗਈ। ਘੋੜਾ ਜ਼ਮੀਨ ਤੇ ਡਿੱਗ ਪਿਆ, ਅਕਾਲੀ ਫੂਲਾ ਸਿੰਘ ਜ਼ਖਮੀ ਹੋ ਗਏ। ਇਹਨਾਂ ਨੂੰ ਉਸੇ ਵੇਲੇ ਮੈਦਾਨੇ ਜੰਗ ਦੇ ਵਿੱਚ ਲਿਆਂਦੇ ਹੋਏ ਹਾਥੀ ਦੇ ਉੱਪਰ ਬਿਠਾ ਦਿੱਤਾ ਗਿਆ। ਕਿਉਂ? ਇਹਨਾਂ ਨੇ ਕਿਹਾ ਕਿ ਮੈਂ ਜੰਗ ਦੀ ਕਮਾਂਡ ਆਪ ਕਰਨੀ ਹੈ। ਇਹ ਹਾਥੀ ਦੇ ਉੱਪਰ ਬੈਠ ਕੇ ਜੰਗ ਦੀ ਕਮਾਂਡ ਕਰ ਰਹੇ ਨੇ। ਵੱਖ ਵੱਖ ਥਾਵਾਂ ਦੇ ਉੱਪਰ ਸਿੱਖ ਜਿਹੜੇ ਜਥੇ ਨੇ ਉਹ ਲੜ ਰਹੇ ਨੇ। ਉਧਰੋਂ ਪਿਸ਼ਾਵਰ ਤੋਂ ਜਿਹੜੇ ਪਠਾਨ ਜਿਨ੍ਹਾਂ ਨੇ ਪਹਿਲਾਂ ਬਗਾਵਤ ਕੀਤੀ ਸੀ ਉਹ ਵੀ ਮੁਸਲਮਾਨਾਂ ਦਾ ਸਾਥ ਦੇਣ ਵਾਸਤੇ ਆ ਗਏ। ਇਧਰੋਂ ਕਾਬਲ ਦਾ ਅਜ਼ੀਮ ਖਾਨ ਆ ਗਿਆ, ਦੋਸਤ ਮੁਹੰਮਦ ਖਾਨ ਆ ਗਿਆ, ਉਹਦੇ ਤੋਂ ਇਲਾਵਾ ਫਤਿਹ ਖਾਨ ਦਾ ਸਾਰਾ ਪਰਿਵਾਰ ਆ ਗਿਆ ਤੇ ਬੁਲੰਦ ਖਾਨ ਤੇ ਸਮੁੰਦ ਖਾਨ ਜਿਹੜੇ ਦੋ ਭਰਾ ਸੀ ਉਹ ਵੀ ਪਹੁੰਚ ਗਏ। ਇਹ ਸਾਰੀ ਵੱਡੀ ਗਿਣਤੀ ਦੇ ਵਿੱਚ ਫੌਜ ਉੱਥੇ ਪਹੁੰਚ ਚੁੱਕੀ ਹੈ ਤੇ ਉਧਰੋਂ ਸਿੱਖ ਜਥੇ ਜਿਹੜੇ ਨੇ ਉਹ ਮੈਦਾਨੇ ਜੰਗ ਜੂਝ ਰਹੇ ਨੇ। ਅਕਾਲੀ ਫੂਲਾ ਸਿੰਘ ਹਾਥੀ ਦੇ ਉੱਪਰ ਨੇ, ਇੱਕ ਪਠਾਨ ਨੇ ਫਿਰ ਕਰਾਬੀਨ ਦੀਆਂ ਦੂਸਰੀਆਂ ਗੋਲੀਆਂ ਚਲਾਈਆਂ। ਉਹਨਾਂ ਚੋਂ ਤਿੰਨ ਗੋਲੀਆਂ ਜਿਹੜੀਆਂ ਸੀ ਇਹਨਾਂ ਦੇ ਮਹਾਵਤ ਨੂੰ ਲੱਗੀਆਂ, ਜਿਹੜਾ ਹਾਥੀ ਨੂੰ ਮਹਾਵਤ ਹੁੰਦਾ ਹੈ, ਮਹਾਵਤ ਜਿਹੜਾ ਸੀ ਹਾਥੀ ਤੋਂ ਥੱਲੇ ਡਿੱਗ ਪਿਆ। ਇੱਕ ਗੋਲੀ ਜਿਹੜੀ ਸੀ ਅਕਾਲੀ ਫੂਲਾ ਸਿੰਘ ਦੀ ਕਸ਼ਚ ਲੱਗੀ, ਸੰਜੋਅ ਪੈਣੀ ਹੋਣ ਕਰਕੇ ਉਸ ਗੋਲੀ ਨੇ ਜ਼ਿਆਦਾ ਨੁਕਸਾਨ ਨਾ ਕੀਤਾ। ਸਿੰਘ ਮੈਦਾਨੇ ਨੰਗ ਚ ਜੂਝਣ ਦੇ ਵਿੱਚ ਬਹੁਤ ਜ਼ਿਆਦਾ ਹੁਨਰ ਰੱਖਦੇ ਸੀ। ਮਹਾਵਤ ਹਾਥੀ ਤੋਂ ਡਿੱਗਾ ਤੇ ਉਸੇ ਵੇਲੇ ਘੋੜੇ ਤੋਂ ਛਾਲ ਮਾਰ ਕੇ ਇੱਕ ਸਿੱਖ ਜਿਹੜਾ ਸੀ ਹਾਥੀ ਤੇ ਚੜ੍ਹ ਗਿਆ। ਉਹਦੇ ਕੋਲ ਕੁੰਡਾ ਤੇ ਨਹੀਂ ਸੀ, ਉਹਨੇ ਆਪਣੀ ਤਲਵਾਰ ਦੀ ਨੋਕ ਦੇ ਨਾਲ ਹਾਥੀ ਨੂੰ ਅੱਗੇ ਵਧਾਉਣਾ ਜਾਰੀ ਰੱਖਿਆ। ਹੁਣ ਸਾਰੇ ਪਾਸੇ ਤੋਂ ਸਿੱਖਾਂ ਨੇ ਪਠਾਣਾ ਨੂੰ ਘੇਰ ਲਿਆ। ਇਸ ਮੈਦਾਨੇ ਜੰਗ ਦੇ ਵਿੱਚ ਇਹ 14 ਮਾਰਚ ਇੱਕ ਚੇਤ ਦੀ ਸ਼ਾਮ ਤੱਕ 12,000 ਪਠਾਨ ਸਿੱਖਾਂ ਨੇ ਜ਼ਮੀਨ ਤੇ ਸੁੱਟ ਦਿੱਤਾ ਸੀ ਤੇ 3,000 ਸਿੱਖ ਸ਼ਹਾਦਤਾਂ ਪ੍ਰਾਪਤ ਕਰ ਚੁੱਕਾ ਸੀ। ਇਸ ਦੇ ਦੌਰਾਨ ਅਕਾਲੀ ਫੂਲਾ ਸਿੰਘ ਜੰਗ ਦੀ ਅਗਵਾਈ ਕਰ ਰਹੇ ਸੀ। ਇਹ ਤਕਰੀਬਨ ਜੰਗ ਜਿੱਤੀ ਜਾ ਚੁੱਕੀ ਸੀ, ਜਨਰਲ ਵੈਂਤੂਰਾ ਵੀ ਪਹੁੰਚ ਚੁੱਕਿਆ ਸੀ ਔਰ ਜਿਹੜਾ ਅਜ਼ੀਮ ਖਾਨ ਹੈ ਉਹ ਮੈਦਾਨੇ ਜੰਗ ਨੂੰ ਛੱਡ ਕੇ ਭੱਜ ਚੁੱਕਾ ਸੀ। ਭੱਜ ਚੁੱਕੇ ਅਜ਼ੀਮ ਖਾਨ ਦੀਆਂ ਫੌਜਾਂ ਦੇ ਪਿੱਛੇ ਸਿੱਖਾਂ ਨੇ ਅੱਗੇ ਵੱਧ ਕੇ ਮੁਕਾਬਲਾ ਕਰਨ ਦਾ ਯਤਨ ਕੀਤਾ ਤੇ ਇੱਕ ਪਠਾਨ ਨੇ ਇੱਕ ਕੰਦਰ ਦੇ ਵਿੱਚੋਂ ਇੱਕ ਕਰਾਬੀਨ ਦੇ ਫਾਇਰ ਕੀਤੇ ਤੇ ਸਾਰੀਆਂ ਗੋਲੀਆਂ ਅਕਾਲੀ ਫੂਲਾ ਸਿੰਘ ਦੀ ਛਾਤੀ ਜਾ ਕੇ ਲੱਗੀਆਂ। ਖੂਨ ਦੀਆਂ ਫੁਹਾਰਾਂ ਛੁੱਟ ਪਈਆਂ। ਕੱਲ ਦਾ ਦਿਨ 14 ਮਾਰਚ ਇੱਕ ਚੇਤ 1823 ਹਾਥੀ ਨੂੰ ਬਿਠਾਇਆ ਗਿਆ। ਸਰਦਾਰ ਕਰਨਲ ਮੀਆਂ ਸਿੰਘ ਨੇ ਅਕਾਲੀ ਫੂਲਾ ਸਿੰਘ ਨੂੰ ਹੱਥ ਲਾ ਕੇ ਵੇਖਿਆ ਤੇ ਅਕਾਲੀ ਫੂਲਾ ਸਿੰਘ ਸ਼ਹਾਦਤ ਪ੍ਰਾਪਤ ਕਰ ਚੁੱਕੇ ਸਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਤੰਬੂ 'ਚ ਖਬਰ ਪਹੁੰਚਾਈ ਗਈ। ਹਰੀ ਸਿੰਘ ਨਲੂਆ, ਸਰਦਾਰ ਨਿਹਾਲ ਸਿੰਘ ਅਟਾਰੀ, ਦੇਸਾ ਸਿੰਘ ਮਜੀਠੀਆ, ਉਹਦੇ ਤੋਂ ਇਲਾਵਾ ਫਤਿਹ ਸਿੰਘ ਆਲੂਵਾਲੀਆ, ਇਹ ਸਾਰੇ ਜਰਨੈਲ ਜਿਹੜੇ ਨੇ ਉਹ ਅਕਾਲੀ ਫੂਲਾ ਸਿੰਘ ਦੇ ਆਲੇ ਦੁਆਲੇ ਮ੍ਰਿਤਕ ਸਰੀਰ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੇ ਆਲੇ ਦੁਆਲੇ ਖੜੇ ਨੇ ਤੇ ਉਸ ਵੇਲੇ ਰਣਜੀਤ ਸਿੰਘ ਨੇ ਇੱਕ ਗੱਲ ਕਹੀ ਸੀ। ਵਕਤ ਦੀ ਹੁਣ ਮੈਂ ਸਮਾਪਤੀ ਕਰਦਾ, ਮੇਰਾ ਛੋਟਾ ਵੀਰ ਅੰਮ੍ਰਿਤਪਾਲ ਸਿੰਘ ਹੁਣੀ ਆ ਕੇ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ। ਉਸ ਵੇਲੇ ਰਣਜੀਤ ਸਿੰਘ ਨੇ ਇੱਕ ਗੱਲ ਕਹੀ ਸੀ। ਰਣਜੀਤ ਸਿੰਘ ਨੇ ਕਿਹਾ ਬੇਸ਼ੱਕ ਕਿਲ੍ਹਾ ਆ ਗਿਆ ਪਰ ਜਿਹੜਾ ਸ਼ੇਰ ਚਲਾ ਗਿਆ ਇਹਦਾ ਕੋਈ ਮੁੱਲ ਨਹੀਂ। ਅਕਾਲੀ ਫੂਲਾ ਸਿੰਘ ਦੇ ਬਾਰੇ ਨੇ ਕਿਹਾ ਸੀ ਬੇਸ਼ੱਕ ਕਿਲ੍ਹਾ ਜਿੱਤ ਲਿਆ ਪਰ ਜਿਹੜਾ ਸ਼ੇਰ ਚਲਾ ਗਿਆ ਨਾ ਇਹਦੇ ਮੁਕਾਬਲੇ ਕਿਲ੍ਹੇ ਕੋਈ ਅਹਿਮੀਅਤ ਨਹੀਂ ਰੱਖਦੇ। ਸੋ ਇਹ ਸੀ ਕੌਮ ਦਾ ਉਹ ਜਰਨੈਲ ਅਕਾਲੀ ਫੂਲਾ ਸਿੰਘ ਜਿਹਦੇ ਬਾਰੇ ਮੈਂ ਆਰੰਭ 'ਚ ਇਹ ਗੱਲ ਕਹੀ ਸੀ ਕਿ ਜਿੰਨੀਆਂ ਵੀ ਜਿੱਤਾਂ ਕਿਲ੍ਹਿਆਂ ਦੇ ਉੱਪਰ ਪ੍ਰਾਪਤ ਕੀਤੀਆਂ ਨੇ ਉਹ ਚਾਹੇ ਰੋਹਤਾਸ ਦਾ ਕਿਲ੍ਹਾ ਹੋਵੇ, ਉਹ ਸ਼ੇਰਗੜ੍ਹੀ ਹੋਵੇ, ਉਹ ਖਾਨਗੜ੍ਹੀ ਹੋਵੇ, ਉਹ ਮੁਲਤਾਨ ਦਾ ਕਿਲ੍ਹਾ ਹੋਵੇ, ਉਹ ਨਸ਼ਹਿਰੇ ਦਾ ਹੋਵੇ, ਜਾਂ ਫਿਰ ਉਹ ਪਿਸ਼ਾਵਰ ਤੋਂ ਲੈ ਕੇ ਅਟਕ ਤੱਕ ਦੇ ਕਿਲ੍ਹੇ ਹੋਣ, ਉਹਨਾਂ ਸਾਰੇ ਕਿਲ੍ਹਿਆਂ ਦੇ ਉੱਪਰ ਜੇਕਰ ਪਹਿਲਾ ਜਥਾ ਲੈ ਕੇ ਪਹੁੰਚਦੇ ਰਹੇ ਨੇ ਤੇ ਉਹ ਸਰਦਾਰ ਈਸ਼ਰ ਸਿੰਘ ਦਾ ਪੁੱਤਰ ਅਕਾਲੀ ਫੂਲਾ ਸਿੰਘ ਪਹੁੰਚਦਾ ਰਿਹਾ। ਇੰਨਾ ਵੱਡਾ ਯੋਗਦਾਨ ਸੀ ਉਹਨਾਂ ਦਾ ਸਿੱਖ ਇਤਿਹਾਸ ਦੇ ਵਿੱਚ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ, ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।